ठीक है, सो वी आर गोइंग लाइव अभी इन 3, 2, 1। रिदम ऑफ राइम दे आज दे प्रोग्राम दे विच सारियां दा बहुत बहुत स्वागत है जी। आज साडे नाल जुड़े ने जसकरन सिंह जी, जो के तरन तारन दे विच होम गार्ड्स दे विच एज डेप्यूटी कमांडेंट सेवा निभा रहे ने, ते ओदे नाल नाल अपनी मसरूफियत तो समा कढ के लिटरेचर दे नाल पोएट्री दे नाल भी जुड़े हुए ने, ते बहुत अच्छी कविता लिखते ने, ते अज उन्हां दे नाल असी बहुत सारिया गल्लां ते बहुत सारिया कवितावां सांझियां करांगे। तो मैं ज्यादा समा ना लैंदा होया जसकरन जी नूं तुहाडे रूबरू करदा जी। जसकरन जी, हाँ जी, सत श्री अकाल जी सारिआं नूं। तजिंदर जी बहुत बहुत धन्नवाद, ਤੁਸੀਂ ਮੈਨੂੰ ਜਿਹੜਾ ਆਪਣੇ ਮੰਚ ਤੋਂ ਜਿਹੜਾ ਮੌਕਾ ਦਿੱਤਾ ਆ, ਤੇ ਬਹੁਤ ਧੰਨਵਾਦ, ਕਿਉਂਕਿ ਇਹ ਹੁਣ ਕੋਵਿਡ ਕਰਕੇ ਪਰਫੋਰਮ ਦਿੱਤੀ ਸੀ, ਕੋਵਿਡ ਦੇ ਵਿੱਚ ਹੀ ਦਿੱਤੀ ਸੀ, ਤੇ ਹੁਣ ਅੱਜ ਕੱਲ ਜਿਹੜਾ ਆ ਵੈਬੀਨਾਰ ਦੇ ਥਰੂ ਹੀ ਜਿਹੜੀ ਇਸ ਤਰ੍ਹਾਂ ਦਾ ਜਿਹੜਾ ਮੇਲ ਹੋ ਰਿਹਾ, ਸੋ ਵਧੀਆ ਉਪਰਾਲਾ ਹੈ ਤੁਹਾਡਾ, ਬਹੁਤ ਬਹੁਤ ਧੰਨਵਾਦ। थैंक यू जी। तो कवितावां दा दौर शुरू करदे आ जी, पहला कविता तो ही गल शुरू करदे आ ते फिर गलबात अगे वधावांगे। कविता जिहड़ी जदों भी पंजाब दे विच जदों भी किते गल चलेगी, क्योंकि पंजाब ने इतिहास दे विच जिहड़ी आ ओह ਪੰਜਾਬ ਨੇ ਬਹੁਤ ਸੰਘਰਸ਼ ਦੇਖਿਆ, ਤੇ ਕਵਿਤਾ ਨੂੰ ਮੁੜ ਸੁਰਜੀਤ ਜਿਹੜਾ ਕੀਤਾ ਉਹ ਗੁਰੂ ਸਾਹਿਬਾਨ ਦੇ ਟਾਈਮ ਤੋਂ ਦੁਬਾਰਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਫਾਰਮੇਸ਼ਨ ਆ ਉਹ ਸਾਰੀ ਦੀ ਸਾਰੀ ਪੋਇਟਰੀ ਦੇ ਵਿੱਚ ਆ। ਤੇ ਜਦੋਂ ਵਿਦੇਸ਼ੀ ਆਕਰਮਣ ਹੁੰਦੇ ਜਾਂ ਇਸਲਾਮਿਕ ਆਕਰਮਣ ਹੁੰਦੇ ਨੇ, ਤੇ ਉਸ ਟਾਈਮ ਜਿਹੜੀ ਜਿਹੜੀ 11ਵੀਂ 12ਵੀਂ ਸ਼ਤਾਬਦੀ ਆ, ਜਿਹਦੇ ਚ ਬਾਬਾ ਫਰੀਦ ਵਰਗੇ ਜਿਹੜੇ ਬਹੁਤ ਵੱਡੇ ਸੰਤ ਵੀ ਤੇ ਕਵੀ ਦੇ ਰੂਪ ਦੇ ਵਿੱਚ ਵੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਕਵਿਤਾ ਦੇ ਰੂਪ ਦੇ ਵਿੱਚ ਹੀ ਬਾਣੀ ਦਰਜ ਆ, ਤੇ ਉਹ ਇੰਨਾ ਕੁ ਜਿਹੜਾ 11ਵੀਂ ਸ਼ਤਾਬਦੀ ਤੋਂ ਲੈ ਕੇ 15ਵੀਂ ਸ਼ਤਾਬਦੀ ਤੱਕ ਕਵਿਤਾ ਜਿਹੜੀ ਆ ਉਹ ਪੰਜਾਬ ਦੇ ਲਿਟਰੇਚਰ ਚੋਂ ਕਿਤੇ ਇੰਨਾ ਜ਼ਿਆਦਾ ਨਹੀਂ ਲੱਭਦੀ। ਤੇ ਦੁਬਾਰਾ ਮੁੜ ਸੁਰਜੀਤ ਆਉਂਦੀ ਆ ਗੁਰੂ ਨਾਨਕ ਪਾਤਸ਼ਾਹ ਤੋਂ, ਫਿਰ ਉਹ ਉਸ ਤੋਂ ਬਾਅਦ ਜਿਹੜੀ ਭਗਤ ਸਿੰਘ ਦੀ ਜਿਹੜੀ ਬਾਣੀ ਆ ਉਹਨੂੰ ਵੀ ਉਹ ਸੰਕਲਨ ਕਰਦੇ ਨੇ। ਸੋ ਮੈਂ ਇਹੀ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਮੈਂ ਕਵਿਤਾ ਜਿਹੜੀ ਆ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਹੀ ਲਿਖੀ ਸੀ, ਕਿਉਂਕਿ ਪਿਛਲੇ ਸਾਲ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾ ਜਿਹੜਾ ਮਨਾਇਆ ਗਿਆ, ਤੇ ਇਹ ਗੁਰੂ ਨਾਨਕ ਪਾਤਸ਼ਾਹ ਦੇ ਹੀ ਜਿਹੜੇ ਫਲਸਫੇ ਨੂੰ, ਗੁਰੂ ਨਾਨਕ ਪਾਤਸ਼ਾਹ ਦੇ ਫਲਸਫੇ ਨੂੰ ਸਮਰਪਿਤ ਆ। ਤੇ ਆਪ ਜੀ ਦੀ ਇਜਾਜ਼ਤ ਚਾਹਾਂਗਾ ਤੇ ਇਹਨੂੰ ਮੈਂ ਜਿਹੜਾ ਆਪ ਜੀ ਉਮੀਦਾਂ ਦਾ ਸਾਗਰ ਉਛਾਲੇ ਖਾ ਰਿਹਾ ਹੈ, ਬਾਣੀ ਦਾ ਅੰਮ੍ਰਿਤ ਸਹਿਜ ਸਮੋ ਰਿਹਾ ਹੈ, ਇਹ ਅਦਭੁਤ ਕੋਤਕ ਜੋ ਰਚਾ ਜਾ ਰਿਹਾ ਹੈ, ਨਾਨਕ ਦਾ ਫਲਸਫਾ ਬੜਾ ਮਿੱਠੜਾ ਹੈ, ਪਤਾ ਨਹੀਂ ਮੈਨੂੰ ਕਿੱਧਰ ਲੈ ਜਾ ਰਿਹਾ ਹੈ, ਪਤਾ ਨਹੀਂ ਮੈਨੂੰ ਕਿੱਧਰ ਲੈ ਜਾ ਰਿਹਾ ਹੈ। ਕਦੇ ਚਾਨਣ ਦਿਖਾਉਂਦਾ ਤੇ ਕਦੇ ਘੁੱਪ ਹਨੇਰਾ, ਕਦੇ ਕਾਲੀ ਰਾਤ ਹੁੰਦੀ ਹੈ ਤੇ ਕਦੇ ਰੋਸ਼ਨ ਸਵੇਰਾ, ਖੁਦਾ ਦਾ ਕ੍ਰਿਸ਼ਮਾ ਹੈ ਜੋ ਵਰਤ ਆ ਰਿਹਾ ਹੈ, ਨਾਨਕ ਦਾ ਫਲਸਫਾ ਬੜਾ ਮਿੱਠੜਾ ਹੈ, ਪਤਾ ਨਹੀਂ ਮੈਨੂੰ ਕਿੱਧਰ ਲੈ ਜਾ ਰਿਹਾ ਹੈ। ਕਦੇ ਤੂੰ ਆਕਾਸ਼ ਪਰਬਤ ਜ਼ਮੀਨਾਂ ਰਚ ਰਿਹਾ ਹੈ, ਕਦੇ ਤੂੰ ਆਕਾਸ਼ ਪਰਬਤ ਜ਼ਮੀਨਾਂ ਰਚ ਰਿਹਾ ਹੈ, ਕਦੇ ਹਵਾਵਾਂ ਦਰਖਤਾਂ ਤੇ ਪੰਛੀਆਂ ਚੋਂ ਨੱਚ ਰਿਹਾ ਹੈ, ਰਚਨਹਾਰਾ ਕੁੱਝ ਨਾ ਕੁੱਝ ਰਚੀ ਜਾ ਰਿਹਾ ਹੈ, ਨਾਨਕ ਦਾ ਫਲਸਫਾ ਬੜਾ ਮਿੱਠੜਾ ਹੈ, ਪਤਾ ਨਹੀਂ ਮੈਨੂੰ ਕਿੱਧਰ ਲੈ ਜਾ ਰਿਹਾ ਹੈ। ਕਿਸੇ ਨੂੰ ਤੂੰ ਬਖਸ਼ੇ ਦਰਿੰਦਗੀ, ਕਿਸੇ ਨੂੰ ਤੂੰ ਬੰਦਗੀ, ਕਿਸੇ ਨੂੰ ਤੂੰ ਬਖਸ਼ੇ ਦਰਿੰਦਗੀ, ਕਿਸੇ ਨੂੰ ਤੂੰ ਬੰਦਗੀ, ਕਿਸੇ ਗੁਨਾਹਾਂ ਦੀ ਮੌਤ ਤੇ ਇਬਾਦਤ ਦੀ ਜ਼ਿੰਦਗੀ, ਤੂੰ ਸਭਨਾ ਦੇ ਕਰਮਾਂ ਨੂੰ ਲਿਖੀ ਜਾ ਰਿਹਾ ਹੈ,
नानक दा फलसफा बड़ा मिठड़ा है, पता नहीं मैनू किधर ले जा रहा है, पता नहीं मैनू किधर ले जा रहा है। बहुत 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 वधिया जी, बहुत गुरु नानक दी बाणी ते गुरु नानक शख्सियत दे तौर दे विच बहुत महत्वपूर्ण स्थान रखते हैं साडे सभ्याचार दे विच ते धार्मिक खेत्र दे विच भी। सारे धर्मां दे विच जो धर्म ते समाज दे विच उन्होंने बदलाव लियाण दी एक उम्मीद शुरू की कि बदलाव लियांदा जा सकता है, उन्होंने मुढ़ बन्निया है ते फर्ज साडा है कि अगे असी उस उन्होंने पूरे प्रोजेक्ट नूं अगे लैके चलीए। तो ताही उन्हां दा 550 साल जन्म शताब्दी मनाई सार्थक हो सकती है, नहीं तो सिर्फ गल्ला ही रह जाणगी। बिल्कुल तजिंदर जी, जिहड़ी पंजाब दे विच जो जिस तरीके मनाया वो ते ठीक है, मैं उन्हूं क्रिटिसाइज नहीं करदा, पर गुरु नानक दी जिहड़ी आपां हुण गल कीती आ ते उहदे चों जिहड़ी नानक दे फलसफे दी जिहड़ी होंद आ ਉਹ ਅੱਜ ਪਿੰਡਾਂ ਦੇ ਵਿੱਚ ਜਾਂ ਕਿਉਂਕਿ ਨਾਨਕ ਦਾ ਜਿਹੜਾ ਪੂਰੀ ਥਿਊਰੀ ਦੇ ਵਿੱਚੋਂ, ਨਾਨਕ ਦੀ ਪੂਰੀ ਬਾਣੀ ਦੇ ਵਿੱਚੋਂ, ਆਈਡੀਓਲੋਜੀ ਦੇ ਵਿੱਚੋਂ ਇਹੀ ਨਿਕਲਦਾ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਤੇ ਹੁਣ ਜਿਹੜਾ ਜਦੋਂ ਇਹ ਪੰਜਾਬ ਦੇ ਸੱਭਿਆਚਾਰ ਚੋਂ ਜਾਂ ਪੰਜਾਬ ਦੀ ਰਾਜਨੀਤੀ ਜਾਂ ਪੰਜਾਬ ਦੇ ਵਾਤਾਵਰਨ ਦੇ ਵਿੱਚ ਜਾਂ ਪੰਜਾਬ ਦੀ ਕਿਸੇ ਵੀ ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ, ਆਰਥਿਕ ਪੱਖੋਂ, ਕਿਸੇ ਵੀ ਚੀਜ਼ ਚੋਂ, ਕਿਉਂਕਿ ਕਿਰਤ ਦਾ ਡਾਇਰੈਕਟ ਆਰਥਿਕਤਾ ਦੇ ਨਾਲ ਵੀ ਰਿਲੇਸ਼ਨ ਹੈਗਾ। ਗੁਰੂ ਨਾਨਕ ਜਿਹੜੀ ਇੱਕ ਬੜੇ ਜਿਹਨੂੰ ਕਹਿੰਦੇ ਆ ਕਿ ਇੱਕ ਪੂਰੇ ਕੁੱਜੇ ਚ ਸਮੁੰਦਰ ਬੰਨ ਦਿੰਦੇ ਨੇ, ਤੇ ਜੇ ਉਸ ਸਲੋਗਨ ਨੂੰ ਪ੍ਰੈਕਟੀਕਲੀ ਜੇ ਅਸੀਂ ਫੀਲਡ ਦੇ ਵਿੱਚ ਜ਼ਮੀਨ ਉੱਤੇ ਦੇਖੀਏ ਤੇ ਅੱਜ ਪੰਜਾਬ ਦੇ ਜੇ ਉਹ ਹਾਲਾਤ ਨੇ ਇਹ ਨਾ ਹੁੰਦੇ। ਸੋ ਨਾਨਕ ਦੇ ਫਲਸਫੇ ਨੂੰ ਸਹੀ ਤਰੀਕੇ ਨਾਲ ਦੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਆਨੰਦ ਮਾਣਨਾ ਚਾਹੁੰਦੇ ਹਾਂ, ਤੇ ਫਿਰ ਨਾਨਕ ਦੀ ਬਾਣੀ ਨੂੰ ਜਿਹੜਾ ਆਪਣੇ ਜੀਵਨ ਚੋਂ ਵੀ ਉਤਾਰਨਾ ਪਏਗਾ ਤੇ ਨਾਨਕ ਦੇ ਫਲਸਫੇ ਨੂੰ ਜਿਹੜਾ ਆ ਉਹ ਹਰ ਪੱਖੋਂ, ਸਮਾਜਿਕ, ਰਾਜਨੀਤਿਕ ਤੇ ਆਰਥਿਕ ਹਰ ਇੱਕ ਪੱਖੋਂ ਜਿਹੜਾ ਆ ਉਹਦੇ ਵਿੱਚ ਜਿਹੜਾ ਨਾਨਕ ਦਾ ਫਲਸਫਾ ਹੋਣਾ ਬਹੁਤ ਜ਼ਰੂਰੀ ਆ। ਤੇ ਜੇ ਕਿਉਂਕਿ ਅੱਜ ਤੁਸੀਂ ਵੇਖੋ ਕਿ ਪੰਜਾਬ ਦੀਆਂ ਮੁਸ਼ਕਲਾਂ ਨੇ, ਮੈਂ ਕਈ ਵਾਰ ਸੋਚਦਾ ਹੁੰਦਾ ਕਿ ਉਹਨਾਂ ਮੁਸ਼ਕਲਾਂ ਦਾ ਹੱਲ ਵੀ ਨਾਨਕ ਦੇ ਕੇ ਗਏ। ਜੇ ਹੁਣ ਇਹਦੇ ਉੱਤੇ ਆ ਕਿ ਸਾਡੇ ਕੋਲ ਏਡਾ ਵੱਡਾ ਖਜ਼ਾਨਾ ਸੀ ਤੇ ਅਸੀਂ ਉਸ ਖਜ਼ਾਨੇ ਨੂੰ ਸਹੀ ਤਰ੍ਹਾਂ ਜਿਹੜਾ ਸਮਝ ਨਹੀਂ ਪਾਏ, ਤੇ ਇਹਦੇ ਵਿੱਚ ਉਮੀਦ ਹੈ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਇਹਦੇ ਤੇ ਵਧੀਆ ਕੰਮ ਕਰੇਗੀ ਤੇ ਉਹ ਨਾਨਕ ਦੇ ਮੈਸੇਜ ਨੂੰ ਦੁਨੀਆਂ ਭਰ ਚ ਜ਼ਰੂਰ ਲੈ ਕੇ ਜਾਏਗੀ। ਇਹੀ ਸਹੀ ਮਾਇਨੇ ਦੇ ਵਿੱਚ ਸ਼ਤਾਬਦੀ ਮਨਾਉਣੀ ਹੈ, ਨਹੀਂ ਤੇ ਸ਼ਤਾਬਦੀ ਇਕੱਠ ਕਰਨੇ ਜਾਂ ਵੱਡੇ ਵੱਡੇ ਲੰਗਰ ਲਾ ਕੇ ਜਾਂ ਬੜੀਆਂ ਬੜੀਆਂ ਇਮਾਰਤਾਂ ਦੇ ਵਿੱਚ ਮਿਊਜ਼ੀਅਮ ਦੇ ਤੌਰ ਤੇ ਮੂਰਤੀਆਂ ਜਾਂ ਤਸਵੀਰਾਂ ਰੱਖਣੀਆਂ, ਸਿਰਫ ਇਹੀ ਸ਼ਤਾਬਦੀ ਮਨਾਉਣੀ ਨਹੀਂ ਹੁੰਦੀ। ਨਾਨਕ ਦੇ ਸੰਦੇਸ਼ ਨੂੰ ਦੇਸ਼ ਅੰਦਰ, ਦੁਨੀਆਂ ਦੇ ਅੰਦਰ ਪਹੁੰਚਾਉਣਾ ਇਹ ਜ਼ਿਆਦਾ ਵੱਡੀ ਗੱਲ ਹੈ। ਹਾਂਜੀ ਬਿਲਕੁਲ ਜੀ। ਇੱਕ ਹੋਰ ਕਵਿਤਾ ਸੁਣਦੇ ਹਾਂ ਜੀ ਤੁਹਾਡੇ ਤੋਂ, ਫਿਰ ਅੱਗੇ ਗੱਲਬਾਤ ਵਧਾਵਾਂਗੇ ਜੀ। ਇੱਕ ਕਵਿਤਾ ਜਦੋਂ ਸਾਡੀ ਮੈਂ ਜਿਹੜਾ ਸੰਬੰਧ ਰੱਖਦਾ ਤੇ ਮੈਂ ਫਿਰੋਜ਼ਪੁਰ ਦਫ਼ਤਰ ਹੀ ਬੈਠਾ ਸੀ ਉਦੋਂ ਲਿਖੀ ਸੀ, ਤੇ ਉਹਦੇ ਵਿੱਚ ਜਦੋਂ ਸਾਡਾ ਜਦੋਂ 550 ਸਾਲਾਂ ਦੇ ਉੱਤੇ ਜਦੋਂ ਕਰਤਾਰਪੁਰ ਲਾਂਘੇ ਦੀ ਓਪਨਿੰਗ ਹੋਣੀ ਸੀ ਤੇ ਅਸੀਂ ਬੈਠੇ ਬੈਠੇ ਗੱਲ ਕਰਦੇ ਕਰਦੇ ਕਵਿਤਾ ਲਿਖੀ ਸੀ ਤੇ ਮੈਂ ਆਪ ਜੀ ਨੂੰ ਸੁਣਾਉਣਾ ਚਾਹਾਂਗਾ। ਹਾਂਜੀ। ਜੇ ਕਿਧਰੇ ਵੰਡਿਆ ਨਾ ਪੰਜਾਬ ਹੁੰਦਾ, ਜੇ ਕਿਧਰੇ ਵੰਡਿਆ ਨਾ ਪੰਜਾਬ ਹੁੰਦਾ, ਮੈਂ ਵੀ ਜ਼ਿਲ੍ਹਾ ਕਮਾਂਡਰ ਲਾਹੌਰ ਹੁੰਦਾ, ਮੇਰਾ ਡੈਜ਼ਿਗਨੇਸ਼ਨ ਹੈ ਜ਼ਿਲ੍ਹਾ ਕਮਾਂਡਰ। ਜੇ ਕਿਧਰੇ ਵੰਡਿਆ ਨਾ ਪੰਜਾਬ ਹੁੰਦਾ, ਮੈਂ ਵੀ ਜ਼ਿਲ੍ਹਾ ਕਮਾਂਡਰ ਲਾਹੌਰ ਹੁੰਦਾ, ਗਰਮੀਆਂ ਚ ਘੁੰਮਣ ਸ਼ਿਮਲੇ ਜਾਂਦਾ। ਸਾਡਾ ਕਨੈਕਸ਼ਨ ਸ਼ਾਇਦ ਕਰਨ ਜੀ ਨਾਲ ਟੁੱਟ ਗਿਆ ਹੈ, ਦੁਬਾਰੇ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਕਨੈਕਟ ਕਰਨ ਦੀ। ਤੁਸੀਂ ਜਸਕਰਨ ਜੀ ਤੁਹਾਡੇ ਨਾਲ ਕਨੈਕਸ਼ਨ ਥੋੜਾ ਜਿਹਾ ਸ਼ਾਇਦ ਨਾ ਬ੍ਰੇਕ ਹੋ ਗਿਆ ਸੀ, ਤੁਸੀਂ
दोबारा शुरू करिए क्योंकि बिचे बंद हो गई थी। मैं दोबारा तो जो शुरू कर दा कविता जरा भूमिका ज मोटे कि पंजाब जो ना वंडिया जाता तो साढ़े जी किस तरीके की साढ़े डिपार्टमेंट की भी किस तरीके की बनकर होंगी जे किधरे वंडिया ना पंजाब हुंदा जे किधरे वंडिया ना पंजाब हुंदा मैं भी जिला कमांडर लाहौर हुंदा गर्मिया च घूमन शिमले जाता सियालों में घूमदा मैं फलोर हुंदा नफरी मेरी कदे ड्यूटी मुल्तान कर दी नफरी मेरी कदे ड्यूटी मुल्तान कर दी गुड़गांव भी चलता साडा दौर हुंदा दिवाली अमृतसर विखे मनाउंदे हुनर दा मेला लग्या पिछोर हुंदा माघी ते पहुंचिया मुक्तसर हुंदा माघी ते पहुंचिया मुक्तसर हुंदा विसाखी दा मेला आनंदपुर साहब हुंदा सरगोधे तो पठानकोट तक साडी पहुंच हुंदी पाक पटन तो फरीदकोट बनी रेंज हुंदी सरगोधे तो पठानकोट तक साडी पहुंच हुंदी पाक पटन तो फरीदकोट बनी रेंज हुंदी मूवमेंट कदे अटक ते कदे चंडीगढ़ हुंदी डिवीजन साडी भी एक सियालकोट हुंदी बदली कदे बठिंडे कदे कसूर हुंदी बदली कदे बठिंडे कदे कसूर हुंदी बाबे नानक दी धरत ना सथ दूर हुंदी वीजा लैणा ना पैंदा करतारपुर लांघे दा सिक्योरिटी पीएचडी दी जबर तोड़ हुंदी सिक्योरिटी पीएचडी जबर तोड़ हुंदी मैं डिपार्टमेंट ना पीएचडी सो मैं इसलिए ते यूज किता। हां जी तो बहुत वधिया एक पंजाबी ते एक ही ये दर्द समझ सकदा ते ये तांग भी पंजाबी दे मन दे विच ही हो सकदी है कि बाकी हिंदुस्तान दे बाकी सूबियां तो बाकी इलाकियां दे विचों दी ऐसी कविता लाहौर एक जो मैटाफर ही बन जाता है पंजाबी कविता का वह लभना बहुत मुश्किल है क्योंकि उन्होंने वह नहीं देखा जो असी देखा उन्होंने असी अपने सांझा भी देखिया तो असी अपने विकराल रूप भी देखे है संताली दे विच कि एक दूजे के भरा जो दुश्मन बन गए धर्म करके राज धर्म की राजनीति करके तो राजनीति धर्म करके तो फिर भी कुछ लोगों के बहुत सारे लोगों के दोनों साइडा तो जो एक मिलन की तांग है ते जो एक खुल सी पंजाबी सभ्याचार दे विच वो बहुत ही हाँ जी तजिंदर जी इसे ते दो लाइना ने छोटिया पूरी एक एक लहर उधर भी एक लहर इधर भी एक लहर उधर भी एक लहर इधर भी वरे जो प्यार उधर भी मिलेगा प्यार इधर भी बिल्कुल जी बिल्कुल पर रक्त से रक्त बहेगा जे पर रक्त से रक्त बहेगा जे की मिलेगा इधर भी ते की मिलेगा उधर भी उधर भी जे शाह मुखी है इधर भी जे शाह मुखी है उधर भी ते गुरमुखी है इधर भी जे शाह मुखी है उधर भी ते गुरमुखी है इधर भी जे लाहौर शहर है उधर भी तो अमृतसर भी है इधर भी वरे जे प्यार उधर भी मिलेगा प्यार इधर भी पर रक्त से रक्त बहेगा जे की मिलेगा इधर भी ते की मिलेगा उधर भी पंजाब ने तो काफी हद तक सिखिया पंजाबियों ने काफी हद तक खून बहा के सिख लिया शायद ओही साडे तो सिखण दी लोड़ है बाकी देशां नूं ते दुनिया नूं भी साडे देश नूं भी ते उहनां दी सरकार नूं भी ते साडी सरकार नूं भी कि जे असीं रल जाइए जे इकट्ठे हो जाइए जे उह तार विचली हटा दईए तां असीं पहलां वर्गी हालात शायद लिया सकीए पहलां वर्गियां दोस्तियां पहलां वर्गा सभ्याचार साडा शायद उस हद तक पहुंच सके जो असीं कितने छड़ आए हैं 1947 दे विच जां एक लाल खून की लकीर ला के असी अड अड हो गए हैं। बिल्कुल जी तो अगे हुण गलबात दा सिलसिला शुरू करते हैं।
ਤੁਹਾਡਾ ਜਨਮ ਤੇ ਐਜੂਕੇਸ਼ਨ ਉਸ ਸ਼ਹਿਰ ਵਿੱਚ ਹੋਈ ਹੈ ਜਿਹੜਾ ਕਿ ਸਿਫਤੀ ਦਾ ਘਰ ਮੰਨਿਆ ਜਾਂਦਾ ਹੈ, ਆਪਣੇ ਉਸ ਪੀਰੀਅਡ ਬਾਰੇ ਥੋੜਾ ਜਿਹਾ ਚਾਨਣਾ ਪਾਓ ਕਿ ਬਚਪਨ ਤੁਹਾਡਾ ਪਰਿਵਾਰਿਕ ਬੈਕਗ੍ਰਾਉਂਡ ਕਿਸ ਤਰੀਕੇ ਨਾਲ ਗੁਜ਼ਰਿਆ ਤੇ ਤਜਿੰਦਰ ਜੀ ਮੈਂ ਬੜਾ ਕਿਸਮਤ ਵਾਲਾ ਸਮਝਦਾ ਆਪਣੇ ਆਪ ਨੂੰ ਕਿ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਪਾਵਨ ਪਵਿੱਤਰ ਧਰਤੀ ਹੈ ਇੱਥੇ ਜਿਹੜਾ ਮੈਨੂੰ ਪਰਮਾਤਮਾ ਵਾਲੇ ਜਨਮ ਦੀ ਜਨਮ ਸਥਾਨ ਇੱਥੇ ਮਿਲਿਆ ਤੇ ਇਹ ਇਹ ਜਿਹੜੀ ਅੰਮ੍ਰਿਤਸਰ ਦੀ ਇੱਕ ਬੜੀ ਖੂਬਸੂਰਤੀ ਹੈ ਕਿ ਇੱਥੇ ਜਿਹੜੀਆਂ ਅਸੀਂ ਸ਼ਹਿਰ ਦੇ ਵਿੱਚ ਹੀ ਮੇਰਾ ਜਨਮ ਆ, ਅੰਮ੍ਰਿਤਸਰ ਸ਼ਹਿਰ ਦਾ ਹੀ ਹੈ ਤੇ ਇੱਥੇ ਦੀਆਂ ਗਲੀਆਂ ਦੇ ਵਿੱਚ ਹਰ ਕੋਨੇ ਦੇ ਵਿੱਚ ਇਤਿਹਾਸ ਹੈਗਾ। ਜਦੋਂ ਤੁਸੀਂ ਅੰਮ੍ਰਿਤਸਰ ਸ਼ਹਿਰ ਨੂੰ ਸਮਝਦੇ ਆ ਜਾਂ ਉੱਥੇ ਤੁਰਦੇ ਫਿਰਦੇ ਆ, ਮੈਂ ਅਸੀਂ ਸੱਚਖੰਡ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਸਾਡੇ ਘਰ ਤੋਂ ਸਿਰਫ 1.5 ਕਿਲੋਮੀਟਰ ਦੀ ਦੂਰੀ ਤੇ ਸੀ ਤੇ ਅਸੀਂ ਜਾਂਦੇ ਸਾਂ ਪਹਿਲਾਂ ਬਚਪਨ ਚੋਂ ਤੇ ਅਸੀਂ ਸਿਰਫ ਇਹੀ ਕਿ ਇੱਕ ਧਾਰਮਿਕ ਸਥਾਨ ਹੈ, ਸਾਡੇ ਗੁਰੂਆਂ ਦਾ ਸਥਾਨ ਹੈ, ਇਹੀ ਸੋਚ ਕੇ ਜਾਂ ਦਰਸ਼ਨ ਦੀਦਾਰ ਲਈ ਜਾਂਦੇ ਸਾਂ। ਹੁਣ ਅਸੀਂ ਜਿਉਂ ਜਿਉਂ ਅੰਮ੍ਰਿਤਸਰ ਸ਼ਹਿਰ ਨੂੰ ਸਮਝਿਆ, ਹਰਿਮੰਦਰ ਸਾਹਿਬ ਦੀ ਫਿਲੋਸਫੀ ਨੂੰ ਸਮਝਿਆ ਤੇ ਉਹ ਹੁਣ ਸਮਝ ਆਉਂਦੀ ਹੈ ਕਿ ਇਹ ਸਿਰਫ ਇੱਕ ਧਾਰਮਿਕ ਸਥਾਨ ਹੀ ਨਹੀਂ ਜਾਂ ਇੱਕ ਇਕੱਲਾ ਇੱਕ ਵਿਸ਼ਵ ਵਿਖਿਆਤ ਜਗ੍ਹਾ ਹੀ ਨਹੀਂ, ਇਸ ਤੋਂ ਇਲਾਵਾ ਵੀ ਬਹੁਤ ਕੁਝ ਹੈ। ਤੇ ਇੱਥੇ ਇੱਥੇ ਜਿਹੜਾ ਬਚਪਨ ਆ ਉਹ ਬੜਾ ਮਤਲਬ ਕਿ ਸਿੱਖਣ ਨੂੰ ਹੀ ਮਿਲਿਆ, ਬਚਪਨ ਤੋਂ ਹੀ ਸਿੱਖਣ ਨੂੰ ਮਿਲਣਾ ਸ਼ੁਰੂ ਹੋ ਜਾਂਦਾ ਜੇ ਕੋਈ ਇਹਨੂੰ ਸਮਝੇ ਤੇ। ਤੇ ਇੱਥੇ ਕਿਉਂਕਿ ਕੋਈ ਵੀ ਰਿਲੀਜੀਅਸ ਪਲੇਸ ਆ, ਤੁਸੀਂ ਵੇਖੋ ਕਿ ਜਿੰਨੀ ਵੀ ਭਗਤੀ ਮੂਵਮੈਂਟ ਦੇ ਜਿਹੜੇ ਸੰਤ ਆਉਂਦੇ ਆ ਜਾਂ ਉਹ ਬਨਾਰਸ ਤੋਂ ਆਉਂਦੇ ਕਿਉਂਕਿ ਬਨਾਰਸ ਇੱਕ ਪਵਿੱਤਰ ਸ਼ਹਿਰ ਹੈ। ਜਿਵੇਂ ਰਾਮਾਨੰਦ ਜੀ, ਕਬੀਰ ਜੀ, ਰਵਿਦਾਸ ਜੀ, ਪਰਮਾਨੰਦ ਜੀ ਤੇ ਜਾਂ ਉਹਦੇ ਨੇੜੇ ਦੇ ਇਲਾਕਿਆਂ ਦੇ ਵਿੱਚੋਂ, ਜਾਂ ਜੇ ਭਗਤ ਨਾਮਦੇਵ ਜੀ ਆਉਂਦੇ ਆ ਤੇ ਉੱਥੋਂ ਵੀ ਜਿਹੜਾ ਉਹਨਾਂ ਦੇ ਲਾਗੇ ਓਂਡਾ ਨਾਗਨਾਥ ਹਿੰਗੋਲੀ ਡਿਸਟ੍ਰਿਕਟ ਮਹਾਰਾਸ਼ਟਰ ਦੇ ਵਿੱਚ ਆ, ਉਹ ਵੀ ਉੱਥੇ ਧਾਰਮਿਕ ਸਥਾਨ ਲਾਗੇ ਪੈਂਦਾ। ਸੋ ਜਿੱਥੇ ਕਿਤੇ ਵੀ ਇਸ ਤਰ੍ਹਾਂ ਦੀ ਧਾਰਮਿਕ ਸਥਾਨ ਹੁੰਦੇ ਨੇ ਉਸ ਸ਼ਹਿਰ ਦੇ ਵਿੱਚ, ਉਸ ਸ਼ਹਿਰ ਦੀ ਪਾਪੂਲੇਸ਼ਨ ਦੇ ਉੱਤੇ ਜਾਂ ਉੱਥੋਂ ਦੇ ਬਸ਼ਿੰਦਿਆਂ ਦੇ ਉੱਤੇ ਉਹਦਾ ਪ੍ਰਭਾਵ ਹੁੰਦਾ। ਸਾਡੇ ਸ਼ਹਿਰ ਦੇ ਵਿੱਚ ਜਿੰਨਾ ਸਿੱਖ ਕਮਿਊਨਿਟੀ ਹਰਿਮੰਦਰ ਸਾਹਿਬ ਚ ਜਾਂਦੀ, ਓਨੀ ਹਿੰਦੂ ਕਮਿਊਨਿਟੀ ਵੀ ਜਿਹੜੀ ਆ ਉਹ ਹਰਿਮੰਦਰ ਸਾਹਿਬ ਦੇ ਵਿੱਚ, ਜਿਹੜੀ ਸ਼ਹਿਰ ਦੀ। ਕਿ ਇਹ ਤੇ ਬਿਲਕੁਲ ਇੱਕ ਹੋ ਸਕਦਾ ਕਿ ਦੇਸ਼ ਦੁਨੀਆਂ ਚੋਂ ਇਹ ਧਾਰਨਾ ਹੋਵੇ ਕਿ ਇਹ ਇਹ ਸਥਾਨ ਇਕੱਲਾ ਜਿਹੜਾ ਇੱਥੇ ਸਿੱਖਾਂ ਦਾ ਪਵਿੱਤਰ ਸਥਾਨ ਆ, ਪਰ ਜਿੰਨਾ ਅੰਮ੍ਰਿਤਸਰ ਦੇ ਸਿੱਖਾਂ ਲਈ ਇਹ ਪਵਿੱਤਰ ਸਥਾਨ ਆ, ਓਨਾ ਹੀ ਇਹ ਇੱਥੋਂ ਦੇ ਹਿੰਦੂ, ਮੁਸਲਮਾਨ ਤੇ ਹੋਰ ਭਾਈਚਾਰੇ ਜਾਂ ਧਰਮਾਂ ਦੇ ਲੋਕਾਂ ਦਾ ਵੀ ਇਹ ਪਵਿੱਤਰ ਸਥਾਨ ਆ। ਤੇ ਇੱਥੇ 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 ਆ ਕੇ ਸਮਝ ਆਈ ਕਿ ਬਈ ਜਿਹੜੀ ਗੁਰੂ ਸਾਹਿਬ ਦੀ ਜਿਹੜੀ ਫਿਲੋਸਫੀ ਸੀ ਜਾਂ ਅੰਮ੍ਰਿਤਸਰ ਦੇ ਨਾਲ ਜੋ ਉਹਨਾਂ ਦਾ ਜੋ ਸੰਬੰਧ ਸੀ ਉਹ ਅੱਜ ਵੀ ਇਸ ਇਸ ਇਹਦੀਆਂ ਗਲੀਆਂ ਚੋਂ ਇਹਦੇ ਲੋਕਾਂ ਦੇ ਅੰਦਰ ਝਲਕਦਾ। ਹਾਂਜੀ ਬਹੁਤ। ਤੇ ਦੂਸਰੀ ਗੱਲ ਜਿਹੜੀ ਕੈਰੀਅਰ ਦੀ ਜਿਹੜੀ ਗੱਲ ਸੀ ਉਹ ਮੈਂ ਅੰਮ੍ਰਿਤਸਰ ਦੇ ਵਿੱਚ ਹੀ ਮੇਰੀ ਸਕੂਲਿੰਗ ਹੈ ਤੇ DAV ਤੋਂ ਮੈਂ ਜਿਹੜੀ ਆਪਣੀ ਸਕੂਲਿੰਗ ਕੀਤੀ, DAV ਕਾਲਜ ਤੋਂ ਹੀ ਮੇਰੀ ਗ੍ਰੈਜੂਏਸ਼ਨ ਹੈ ਤੇ ਅੰਮ੍ਰਿਤਸਰ ਤੋਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮੇਰੀ ਜਿਹੜੀ ਪੋਸਟ ਗ੍ਰੈਜੂਏਸ਼ਨ ਹੈ। ਉਸ ਤੋਂ ਬਾਅਦ ਮੈਂ 2011 ਦੇ ਵਿੱਚ ਪੰਜਾਬ ਮੰਡੀ ਬੋਰਡ ਦੇ ਵਿੱਚ ਮੇਰੀ ਜਿਹੜੀ ਇਲੈਕਸ਼ਨ ਹੋਈ ਤੇ ਮੰਡੀ ਬੋਰਡ ਦੇ ਵਿੱਚ ਜਦੋਂ ਮੈਂ ਜੋਬ ਕਰਦਾ ਸੀ ਤੇ ਉਦੋਂ ਵੀ ਅਸੀਂ ਮੰਡੀਆਂ ਦੇ ਵਿੱਚ ਵੀ ਜਦੋਂ ਉੱਥੇ ਹਰ ਇੱਕ ਚੀਜ਼ ਨੇ ਤਜਰਬਾ ਦਿੱਤਾ। ਮੰਡੀਆਂ ਦੇ ਵਿੱਚ ਜ਼ਿਮੀਦਾਰਾਂ ਦੀ, ਮਜ਼ਦੂਰਾਂ ਦੀ ਹਾਲਤ ਦੇਖੀ, ਕਿਸਾਨਾਂ ਦੀ ਹਾਲਤ ਦੇਖੀ, ਫਿਰ ਅਸੀਂ ਮੰਡੀ ਬੋਰਡ ਤੋਂ ਡਿਊਟੀ ਕਰਕੇ ਬਾਅਦ ਚੋਂ ਯੂਨੀਵਰਸਿਟੀ ਆਉਣਾ, ਯੂਨੀਵਰਸਿਟੀ 'ਚ ਦੁਬਾਰਾ ਤਿਆਰੀ ਕਰਨੀ। ਫਿਰ ਉਸ ਤੋਂ ਬਾਅਦ 2012-13 ਦੇ ਵਿੱਚ ਮੇਰੀ ਜਿਹੜੀ ਸਿਲੈਕਸ਼ਨ ਹੈ ਉਹ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਤੋਂ ਜਿਹੜੀ ਹੁਣ ਪ੍ਰੈਜੈਂਟ ਪੋਸਟ ਹੈ ਉਹਦੇ ਵਿੱਚ ਹੋਈ ਤੇ ਹੁਣ ਇਸੇ ਵਿਭਾਗ ਦੇ ਵਿੱਚ ਮੈਂ ਪਿਛਲੇ 7-7.5 ਸਾਲ ਤੋਂ ਜਿਹੜਾ ਆਪਣੀਆਂ ਸੇਵਾਵਾਂ ਜਿਹੜੀਆਂ ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ ਦੇ ਰਿਹਾ। ਤੇ ਜਿਹੜਾ ਲਿਖਣ ਪੜ੍ਹਨ ਦਾ ਸ਼ੌਂਕ ਆ ਉਹ ਅੰਮ੍ਰਿਤਸਰ ਸ਼ਹਿਰ ਦੀ ਦੇਣ ਆ, ਕਿਉਂਕਿ ਜਿਹੜਾ ਏਰੀਏ ਦੇ ਵਿੱਚ ਮੈਂ ਰਹਿੰਦਾ ਹੈ, ਤੁਸੀਂ ਜਦੋਂ ਜਿਹੜਾ ਮੈਂ ਮੈਨੂੰ ਹੁਣ ਪਤਾ ਲੱਗਾ ਜਾ ਕੇ ਜਦੋਂ ਮੈਂ ਨਾਨਕ ਸਿੰਘ ਦਾ ਨੋਵਲ ਪੜ੍ਹਿਆ ਉਹਦੇ ਵਿੱਚ ਉਹਨਾਂ ਨੇ ਜਿਹੜਾ ਚਿੱਟਾ ਲਹੂ ਜਿਹੜਾ ਬੜਾ ਮਸ਼ਹੂਰ ਉਹਨਾਂ ਦਾ ਨੋਵਲ ਸੀ ਉਹ ਵੀ ਉਹਨਾਂ ਨੇ ਸਾਡੇ ਏਰੀਏ ਦੇ ਵਿੱਚ ਜਿੱਥੇ ਮੇਰੀ ਰਿਹਾਇਸ਼ ਆ ਭਗਤਾਂ ਵਾਲਾ ਗੇਟ ਇੱਥੇ ਲਿਖਿਆ, ਸਾਡੇ
ਸਾਡੇ ਘਰ ਦੇ ਬਿਲਕੁਲ 500 ਮੀਟਰ ਦੀ ਦੂਰੀ ਤੇ ਦੇਵੀ ਵਾਲੀ ਗਲੀ ਹੈ ਜਿੱਥੇ ਭਾਈ ਵੀਰ ਸਿੰਘ ਜੀ ਦਾ ਜਿਹੜਾ ਸਸੁਰਾਲ ਹੈ ਤੇ ਫਿਰ ਇੱਥੋਂ ਸਾਡੇ ਉਸ ਤੋਂ ਅੱਗੇ 300-400 ਮੀਟਰ ਦੀ ਦੂਰੀ ਤੇ ਕਵੀ ਭਾਈ ਸੰਤੋਖ ਸਿੰਘ ਜਿਹੜੇ ਕਿ ਸਿੱਖ ਇਤਿਹਾਸ ਦੇ ਬੜੇ ਵੱਡੇ ਕਵੀ ਨੇ ਪਰ ਉਹ ਉਸ ਸਮੇਂ ਜਿਸ ਟਾਈਮ ਦੇ ਸਾਰੇ ਸਮਕਾਲੀ ਨੇ ਭਾਈ ਵੀਰ ਸਿੰਘ ਤੇ ਨਾਨਕ ਸਿੰਘ ਹੁਣੀ ਉਹਦੇ ਤੋਂ ਲੈ ਕੇ ਹੁਣ ਬਹੁਤ ਜਿਹੜਾ ਫਰਕ ਪੈ ਗਿਆ ਹੁਣ ਇਹ ਏਰੀਏ ਦੇ ਵਿੱਚ ਜਿਹੜਾ ਉਸ ਤਰੀਕੇ ਦਾ ਲਿਟਰੇਰੀ ਵਰਕ ਨਹੀਂ ਹੈਗਾ ਜਿਹਦਾ ਬਹੁਤ ਅਫਸੋਸ ਹੁੰਦਾ ਤੇ ਬਹੁਤ ਸਾਰੇ ਵੱਡੇ ਵੱਡੇ ਪਬਲਿਸ਼ਰ ਪੰਜਾਬ ਦੇ ਜਿਹੜੇ ਉਹ ਵੀ ਹਾਲ ਗੇਟ ਦੇ ਨਾਲ ਕਿਉਂਕਿ ਗੁਰੂ ਜਿਹੜੇ ਦਰਬਾਰ ਸਾਹਿਬ ਦੇ ਨੇੜੇ ਨੇੜੇ ਬਹੁਤ ਪੁਰਾਤਨ ਚੀਜ਼ਾਂ ਸੀ ਜਿਵੇਂ ਸੰਗੀਤ ਨੂੰ ਲੈ ਕੇ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਜਿਹੜੇ ਕੀਰਤਨੀਆਂ ਸੀ ਉਹਨਾਂ ਦੇ ਜਿਹੜੇ ਉਸਤਾਦ ਸੀ ਉਹ ਮੁਸਲਿਮ ਸੀ ਜਿਹੜੇ ਰਬਾਬੀ ਸੀ ਜਾਂ ਜਿਹੜੇ ਮੁਸਲਿਮ ਸੀ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਜਿਹੜੀ ਕਲਾ ਦੇ ਨਾਲ ਲਿਟਰੇਚਰ ਦੇ ਨਾਲ ਸਾਹਿਤ ਦੇ ਨਾਲ ਜੁੜਿਆ ਜੋ ਜੋ ਕੁਨਬਾ ਸੀ ਉਹ ਸਾਰਾ 47 ਤੋਂ ਬਾਅਦ ਸਭ ਤੋਂ ਜ਼ਿਆਦਾ ਜੇ ਕਿਤੇ ਇਫੈਕਟ ਪਿਆ ਉਹ ਅੰਮ੍ਰਿਤਸਰ ਸਾਹਿਬ ਨੂੰ ਪਿਆ ਇੱਥੋਂ ਦੇ ਜਿਹੜਾ ਉਹ ਸਾਰਾ ਕੁਝ ਵੰਡਿਆ ਗਿਆ ਤੋ ਇੱਕ ਹੋਰ ਕਵਿਤਾ ਸੁਣਦੇ ਤੁਹਾਡੇ ਤੋਂ ਫਿਰ ਇੱਕ ਕਵਿਤਾ ਆ ਮੇਰੀ ਤੇ ਇਸ ਕਵਿਤਾ ਦੇ ਵਿੱਚ ਜਿਵੇਂ ਸੂਫੀਜ਼ਮ ਦੇ ਵਿੱਚ ਜਦੋਂ ਕਿਸੇ ਨੂੰ ਇਲਮ ਹੋ ਜਾਂਦਾ ਤਾਂ ਉਹ ਨੱਚ ਪੈਂਦਾ ਆ ਤਾਂ ਉਹ ਕਿਉਂਕਿ ਜੇ ਮਨਸੂਰ ਸੀ ਉਹ ਸੂਲੀ ਚੜ ਗਿਆ ਤਾਂ ਉਹਨੂੰ ਕੋਈ ਪਰਵਾਹ ਨੀ ਸ਼ਮਸ ਤਬਰੇਜ਼ ਸੀ ਜੇ ਉਹਦੀ ਖੱਲ ਉਤਾਰ ਕੇ ਉਹਨੂੰ ਕੋੜੇ ਵੀ ਮਾਰੇ ਗਏ ਤੇ ਉਹਨੇ ਕਿਹਾ ਕਿ ਤੁਸੀਂ ਗਲਤ ਬੰਦੇ ਨੂੰ ਮਾਰ ਰਹੇ ਆ ਜਿਹਨੂੰ ਮਾਰਨਾ ਮੈਂ ਉਹ ਹੈ ਹੀ ਨੀ ਸੋ ਇਹ ਇਹ ਸਾਰਾ ਕੁਝ ਇਸ਼ਕ ਆ ਤੇ ਇਸ਼ਕ ਨੂੰ ਵੀ ਸਮਝਣਾ ਚਾਹੀਦਾ ਕਿ ਇਸ਼ਕ ਕੀ ਆ ਉਹਦੇ ਉੱਤੇ ਮੈਂ ਲਿਖਿਆ ਹਾਂਜੀ ਉਹ ਇਸ਼ਕ ਵੀ ਕੀ ਹੁੰਦਾ ਜੋ ਜਿਸਮ ਦੀ ਚਾਹਤ ਕਰੇ ਉਹ ਇਸ਼ਕ ਵੀ ਕੀ ਹੁੰਦਾ ਜੋ ਜਿਸਮ ਦੀ ਚਾਹਤ ਕਰੇ ਰੂਹਦਾਰੀਆਂ ਕਮਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਸ਼ਕ ਚੋਂ ਫਨਾਹ ਹੋ ਜਾਣਾ ਇਸ਼ਕ ਚੋਂ ਫਨਾਹ ਹੋ ਜਾਣਾ ਉਸ ਦੇ ਇੱਕ ਇਸ਼ਾਰੇ ਤੇ ਭੱਜ ਸੂਲੀ ਚੜ ਜਾਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਤੇਰਾ ਮੁਰਸ਼ਦ ਹੋ ਜਾਣਾ ਤੇਰਾ ਮੁਰਸ਼ਦ ਹੋ ਜਾਣਾ ਖੁਦ ਨੂੰ ਨਚਾਰ ਕਰ ਲੈਣਾ ਬਣ ਘੁੰਗਰੂ ਨੱਚ ਪੈਣਾ ਬਾਬਾ ਬੁੱਲੇ ਸ਼ਾਹ ਘੁੰਗਰੂ ਬਣ ਕੇ ਨੱਚ ਪਏ ਤੇਰਾ ਮੁਰਸ਼ਦ ਹੋ ਜਾਣਾ ਖੁਦ ਨੂੰ ਨਚਾਰ ਕਰ ਲੈਣਾ ਬਣ ਘੁੰਗਰੂ ਨੱਚ ਪੈਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਤੇਰਾ ਪਾਰਸ ਹੋ ਜਾਣਾ ਖੁਦ ਨੂੰ ਲੋਹਾ ਕਰ ਲੈਣਾ ਤੇਰਾ ਪਾਰਸ ਹੋ ਜਾਣਾ ਖੁਦ ਨੂੰ ਲੋਹਾ ਕਰ ਲੈਣਾ ਵਿੱਚ ਬਜ਼ਾਰੇ ਵਿਕ ਜਾਣਾ ਤੁਹਾਡਾ ਮਾਈਕ ਕੱਟਿਆ ਕਰਾਮਾਤ ਹੋ ਜਾਣਾ ਮੇਰਾ ਬੁਜਾਤ ਹੋ ਜਾਣਾ ਤੇਰਾ ਕਰਾਮਾਤ ਹੋ ਜਾਣਾ ਮੇਰਾ ਬੁਜਾਤ ਹੋ ਜਾਣਾ ਫਕੀਰੀ ਜਮਾਤ ਹੋ ਜਾਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਸਦਾ ਆਖਰੀ ਜਿਹੜਾ ਸਟੈਂਜਾ ਆ ਉਹ ਮੇਰਾ ਤੂੰ ਹੋ ਜਾਣਾ ਕਿਉਂਕਿ ਜਿਹੜੇ ਕਬੀਰ ਕਹਿੰਦੇ ਨੇ ਕਿ ਤੋਹੇ ਮੋਹੇ ਮੋਹੇ ਤੋਹੇ ਅੰਤਰ ਰਵਿਦਾਸ ਜੀ ਕਹਿੰਦੇ ਨੇ ਅੰਤਰ ਕੈਸਾ ਤੇ ਮੇਰਾ ਤੂੰ ਹੋ ਜਾਣਾ ਤੇਰਾ ਮੈਂ ਹੋ ਜਾਣਾ ਇੱਕ ਦੂਜੇ ਚੋਂ ਖੋ ਜਾਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਬਿਲਕੁਲ ਬਿਲਕੁਲ ਤੁਸੀਂ ਮਨਸੂਰ ਦੀ ਵੀ ਗੱਲ ਕੀਤੀ ਜਿਸ ਤਰੀਕੇ ਨਾਲ ਇਹਨਾਂ ਦੇ ਨਾਲ ਜੋ ਵੀ ਭਾਣੇ ਵਾਪਰੇ ਜਾਂ ਕੌਤਕ ਦਿਖਾਏ ਪਰਮਾਤਮਾ ਨੇ ਉਹ ਬਿਲਕੁਲ ਆਮ ਤਰਕ ਵਾਲੀ ਬੁੱਧੀ ਰੱਖਣ ਵਾਲਿਆਂ ਦੇ ਬਿਲਕੁਲ ਸਮਝ ਤੋਂ ਬਾਹਰ ਹੈ ਉਹ ਉਹਨਾਂ ਨੂੰ ਸਿਰਫ ਟਰਾਂਸ ਦਾ ਐਕਸਪੀਰੀਅੰਸ ਹੀ ਕਹਿ ਸਕਦੇ ਹੈ ਤੇ ਕਿਉਂਕਿ ਸਾਡੀ ਸਮਝ ਇਸ ਮਟੀਰੀਅਲ ਵਰਲਡ ਤੋਂ ਬਾਹਰ ਨਹੀਂ ਜਾਂਦੀ ਤੇ ਜਦੋਂ ਮਟੀਰੀਅਲ ਚੋਂ ਨਿਕਲ ਕੇ ਪਰਾ ਮਟੀਰੀਅਲ ਜਾਣਾ ਅਸੀਂ ਪਰਾਂ ਜਾਣਾ ਮਟੀਰੀਅਲ ਤੋਂ ਅੱਗੇ ਜਾਣਾ ਫਿਰ ਅਸੀਂ ਸਮਝ ਸਕਦੇ ਹਾਂ ਕਿ ਰੂਹ ਦੇ ਲੈਵਲ ਦੇ ਰੂਹ ਦੇ ਪੱਧਰ ਦੇ ਉੱਤੇ ਕੀ ਫੀਲ ਹੁੰਦਾ ਕਿਸੇ ਨੂੰ ਜਦੋਂ ਕੋਈ ਦੈਵੀ ਜਾਂ ਪਰਮਾਤਮਾ ਦੇ ਨਾਲ ਜੁੜਨ ਦਾ ਅਨੁਭਵ ਹੁੰਦਾ ਕਿਸੇ ਨੂੰ ਤੇ ਅੰਮ੍ਰਿਤਸਰ ਦੀ ਗੱਲ ਆਪਾਂ ਕਰ ਰਹੇ ਸੀ ਤੇ ਅੰਮ੍ਰਿਤਸਰ ਦੇ
बाजार ते अमृतसर दीआं गलियां बहुत मशहूर है, सानू थोड़ा जिहा उहनां बारे भी दसो कि तुहाडा जीवन कैसी कैसियां जगह ते बीतिआ ते कहिड़ियां कहिड़ियां जगह ते तुसीं घूमदे रहे। ਤਜਿੰਦਰ ਜੀ ਜਿਹੜਾ ਹੈਗਾ ਅੰਮ੍ਰਿਤਸਰ ਸਾਹਿਬ ਦੀ ਨਾ ਜਿੰਨਾ ਏਰੀਆ ਹੈ ਤੇ ਇਹ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜਦੋਂ ਸਥਾਪਨਾ ਹੁੰਦੀ ਹੈ ਤੇ ਪਹਿਲਾਂ ਤੇ ਅੰਮ੍ਰਿਤ ਸਰੋਵਰ ਦੀ ਜਿਹੜੀ ਖੁਦਾਈ ਸ਼ੁਰੂ ਹੁੰਦੀ ਹੈ ਤੇ ਉਹਦੇ ਆਲੇ ਦੁਆਲੇ ਜਿੰਨੇ ਵੀ ਬਾਜ਼ਾਰ ਨੇ ਤੇ ਉਹ ਗੁਰੂ ਸਾਹਿਬ ਦੇ ਟਾਈਮ ਤੋਂ ਉਹਨਾਂ ਨੇ ਵਪਾਰੀਆਂ ਨੂੰ ਸੱਦਾ ਦਿੱਤਾ ਕਿ ਇੱਥੇ ਆ ਕੇ ਵਸੋ। ਇਸੇ ਕਰਕੇ ਸੱਚਖੰਡ ਸਾਹਿਬ ਦੇ ਆਲੇ ਦੁਆਲੇ ਮਿਸ਼ਰੀ ਵਾਲਾ ਬਾਜ਼ਾਰ, ਖਡੌਣੇ ਵਾਲਾ ਬਾਜ਼ਾਰ, ਆਟਾ ਮੰਡੀ, ਸਵਾਂਗ ਮੰਡੀ, ਪੇਠੇ ਵਾਲਾ ਬਾਜ਼ਾਰ, ਲੂਣ ਮੰਡੀ, ਘਾਹ ਮੰਡੀ, ਘਿਓ ਮੰਡੀ, ਮਤਲਬ ਕਿ ਜਿਹੜਾ ਘਿਓ ਦੇ ਵਪਾਰੀ ਜਿੱਥੇ ਬੈਠੇ ਉੱਥੇ ਘਿਓ ਮੰਡੀ ਬਣ ਗਈ। ਘਾਹ ਦੀ ਮੰਡੀ ਇਸ ਕਰਕੇ ਕਿ ਉਦੋਂ ਜਿਹੜੇ ਘੋੜੇ ਹੁੰਦੇ ਸੀ, ਲੋਕੀ ਘੋੜੇ ਜਾਂ ਪਸ਼ੂ ਹੁੰਦੇ ਸੀ ਉਹਨਾਂ ਲਈ ਘਾਹ ਖਰੀਦਦੇ ਸੀ। ਪੇਠੇ ਵਾਲਾ ਬਾਜ਼ਾਰ ਜਿੱਥੇ ਪੇਠੇ ਵਿਕਦੇ ਸੀ, ਨਮਕ ਮੰਡੀ ਜਿੱਥੇ ਨਮਕ ਸੀ। ਫਿਰ ਇਸ ਤਰੀਕੇ ਨਾਲ ਜਿਹੜੀ ਆਲੇ ਇੱਥੇ ਜਿਹੜਾ ਗੁਰੂ ਬਾਜ਼ਾਰ ਹੈ ਉਹ ਸਾਰੇ ਸੋਨੇ ਦਾ ਕੰਮ ਹੈ ਤੇ ਉੱਥੇ ਸਾਰੇ ਸੁਨਿਆਰੇ ਨੇ। ਤੇ ਇੱਥੇ ਲਹਾਰਾ ਵਾਲਾ ਬਾਜ਼ਾਰ ਹੈ, ਉੱਥੇ ਸਾਰੇ ਲੁਹਾਰ ਹੁੰਦੇ ਸੀ। ਤੇ ਇਹ ਗੁਰੂ ਸਾਹਿਬ ਨੇ ਵੱਖਰੇ ਵੱਖਰੇ ਕਿੱਤਿਆਂ ਦੇ ਜਿਹੜੇ ਵਪਾਰੀ ਸੀ ਉਹਨਾਂ ਨੂੰ ਇਨਵਾਈਟ ਕੀਤਾ ਤੇ ਇਹ ਸ਼ਹਿਰ ਦੀ ਜਿਹੜੀ ਜਿਹੜੀ ਵਸੋ ਕੀਤੀ। ਉਸ ਤੋਂ ਬਾਅਦ ਇਹ ਵਸਦੀ ਸਗਲ ਅਪਾਰ ਗੁਰੂ ਰਾਮਦਾਸਪੁਰ। ਸੋ ਇਹ ਤੋਂ ਬਾਅਦ ਇਹ ਐਸੀ ਵਸੀ, ਉਸ ਤੋਂ ਪਹਿਲਾਂ ਇਹ ਵਸਦੀ ਨਹੀਂ ਸੀ ਤੇ ਇਹ ਐਸੀ ਵਸੀ ਕਿ ਅੱਜ ਵਸਦੀ ਜਾ ਰਹੀ ਆ। ਇਹਦੇ ਤੇ ਪਤਾ ਨੀ ਕਿੰਨੀ ਕੁ ਵਾਰ ਇਹਦੇ ਤੇ ਇਹਦਾ ਉਜਾੜਾ ਹੋਇਆ ਤੇ ਫਿਰ ਵਸ ਜਾਂਦੀ ਹੈ। ਕਿ ਗੁਰੂ ਸਾਹਿਬ ਤੋਂ ਬਾਅਦ ਵੀ ਕਈ ਵਾਰ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਹੋਏ ਜਾਂ ਇਹਨੂੰ ਰਣਜੀਤ ਸਿੰਘ ਤੋਂ ਬਾਅਦ ਵੀ ਜਦੋਂ ਬ੍ਰਿਟਿਸ਼ ਰਾਜ ਆਉਂਦਾ ਉਦੋਂ ਵੀ ਦੇਖਣਾ ਪਿਆ ਮਾੜਾ ਟਾਈਮ। ਫਿਰ ਜਦੋਂ 47 ਦੀ ਵੰਡ ਹੁੰਦੀ ਹੈ ਜਾਂ 1984 ਦਾ ਵੀ ਸੰਤਾਪ ਜਿਹੜਾ ਸਭ ਤੋਂ ਵੱਧ ਚੱਲਿਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਚੱਲਿਆ। ਇੱਥੇ ਬਹੁਤ ਗੁਰੂ ਸਾਹਿਬ ਦੀ ਬਰਕਤ ਹੈ ਕਿ ਇਹ ਇਹਦੇ ਤੇ ਇਹ ਜਿੰਨੀ ਕੁ ਇਹਦਾ ਨੁਕਸਾਨ ਹੁੰਦਾ ਉਹ ਤੋਂ ਦੂਣੀ ਉੱਪਰ ਕੇ ਬਾਹਰ ਹੁੰਦੀ ਹੈ ਤੇ ਇਸ ਕਰਕੇ ਇਹੀ ਇਹਦੀ ਖਾਸੀਅਤ ਹੈ। ਦੂਸਰਾ ਜਿਹੜੇ ਇਹ ਬਾਜ਼ਾਰ ਨੇ ਇਹਨਾਂ ਦੇ ਬਾਜ਼ਾਰਾਂ ਦੇ ਅੰਦਰ ਤੁਸੀਂ ਜਦੋਂ ਜਾਂਦੇ ਆ ਤੇ ਉੱਥੇ ਤੁਸੀਂ ਕਿਸੇ ਨੁੱਕਰ ਕੋਨੇ ਚ ਚਲ ਜਾਓ ਤੁਹਾਨੂੰ ਕੋਈ ਨਾ ਕੋਈ ਐਮੀਨੈਂਟ ਹਿਸਟੋਰੀਕਲ ਪਰਸਨੈਲਿਟੀ ਦਾ ਜਾਂ ਰਿਹਾਇਸ਼ ਲੱਭ ਜਾਏਗੀ ਜਾਂ ਉਹਦਾ ਤਪ ਸਥਾਨ ਜਾਂ ਉਹਦਾ ਕੋਈ ਜਾਂ ਉਹਨੇ ਉੱਥੇ ਬਹਿ ਕੇ ਕੋਈ ਲਿਟਰੇਰੀ ਵਰਕ ਕੀਤਾ, ਇਸ ਤਰ੍ਹਾਂ ਜਿਹੜਾ ਕੋਈ ਨਾ ਕੋਈ ਜ਼ਰੂਰ ਲੱਭ ਜਾਂਦਾ। ਤੇ ਜਦੋਂ ਤੁਸੀਂ ਉਹਨੂੰ ਡੀਪਲੀ ਥੋੜਾ ਜਿਹਾ ਹੋਰ ਡੀਪਲੀ ਜਾਂਦੇ ਆ ਤੇ ਅੰਮ੍ਰਿਤਸਰ ਦੇ ਉੱਤੇ ਤੁਸੀਂ ਹਰ ਗਲੀ ਦੇ ਉੱਤੇ ਹਰ ਬਾਜ਼ਾਰ ਦੇ ਉੱਤੇ ਕਿਉਂਕਿ ਇਹਦੇ ਜਿਹੜੇ ਨਾਮ ਨੇ ਇੱਥੇ ਇੱਥੇ ਇੱਕ ਗਲੀ ਆ ਗਲੀ ਸਦੀਕਾ ਪਹਿਲਵਾਨ ਜਾਂ ਭਲਵਾਨਾ ਵਾਲੀ ਗਲੀ ਜਾਂ ਸੱਤ ਪਹਿਲਵਾਨ ਦਾ ਅਖਾੜਾ, ਮਤਲਬ ਕਿ ਇਰਾਨ ਇਰਾਕ ਤੱਕ ਪਹਿਲਵਾਨ ਜਿਹੜੇ ਇੱਥੇ ਲੜਨ ਆਉਂਦੇ ਸੀ ਕੁਸ਼ਤੀ ਘੱਲਣ ਆਉਂਦੇ ਸੀ ਇੱਥੋਂ ਜਾਂਦੇ ਵੀ ਸੀ। ਅੰਮ੍ਰਿਤਸਰ ਦੇ ਅੰਦਰ ਬਹੁਤ ਸਾਰੇ ਪਹਿਲਵਾਨਾਂ ਦੇ ਕੁਸ਼ਤੀਆਂ ਦੇ ਅਖਾੜੇ ਨੇ, ਇਹਦੇ ਅੰਦਰ ਜਿਹੜੇ ਵੱਖਰੇ ਵੱਖਰੇ ਵਪਾਰੀਆਂ ਦੇ ਵੱਖਰੀ ਵੱਖਰੀ ਮੰਡੀਆਂ ਨੇ। ਤੇ ਜਿਹੜੇ ਈਵਨ ਜਿਹੜਾ ਜਦੋਂ ਸਿਲਕ ਰੂਟ ਚੱਲਦਾ ਸੀ ਜਿਹੜਾ ਯੂਰਪ ਤੋਂ ਜਿਹੜਾ ਸਿਲਕ ਰੂਟ ਸੀ, ਈਵਨ ਅੰਮ੍ਰਿਤਸਰ ਆਲਸੋ ਏ ਪਾਰਟ ਆਫ ਦੀ ਟ੍ਰੇਡ ਸੈਂਟਰ। ਕਿਉਂਕਿ ਮੈਂ ਅੱਜ ਹੀ ਦੇਖ ਰਿਹਾ ਸੀ ਕਿ ਜਿਹੜਾ ਜੀ ਟੀ ਰੋਡ ਹੈ ਜਿਹੜਾ ਸ਼ੇਰਸ਼ਾਹ ਸੂਰੀ ਦੇ ਟਾਈਮ ਦਾ, ਤੇ ਜੀ ਟੀ ਰੋਡ ਜਿਹੜਾ ਆ ਉਹ ਸ਼ੇਰਸ਼ਾਹ ਸੂਰੀ ਦੇ ਟਾਈਮ ਤੋਂ ਬੰਗਲਾਦੇਸ਼ ਤੋਂ ਲੈ ਕੇ ਪਿਸ਼ਾਵਰ ਤੱਕ ਜੁੜ ਜਾਂਦਾ ਤੇ ਉਹਦੇ ਕਲਕੱਤਾ ਤੋਂ ਅੱਗੇ ਬੰਗਲਾਦੇਸ਼ ਚੋਂ ਵੀ ਜਾਂਦਾ ਢਾਕਾ ਤੱਕ। ਤੇ ਢਾਕਾ ਕਈ ਸਦੀਆਂ ਤੋਂ ਵਪਾਰ ਦਾ ਇੱਕ ਬੜਾ ਵੱਡਾ ਕੇਂਦਰ ਹੈ ਤੇ ਇਹ ਜਦੋਂ ਪਿਸ਼ਾਵਰ ਤੱਕ ਸ਼ੇਰਸ਼ਾਹ ਸੂਰੀ ਨੂੰ ਲੈ ਕੇ ਜਾਂਦਾ ਤੇ ਅੰਮ੍ਰਿਤਸਰ ਉਸ ਰੋਡ ਦੇ ਉੱਤੇ ਸਥਿਤ ਹੋਣ ਕਾਰਨ ਜਿਹੜਾ ਜੀ ਟੀ ਰੋਡ ਜਿਹੜਾ ਉੱਥੋਂ ਸ਼ੇਰਸ਼ਾਹ ਸੂਰੀ ਮਾਰਗ ਲੰਘਦਾ ਤੇ ਇਹ ਇਕੱਲਾ ਇਹ ਇੱਕ ਸੈਂਟਰ ਬਣਨ ਦੇ ਨਾਲ ਗੁਰੂ ਸਾਹਿਬ ਦੇ ਟਾਈਮ ਦੇ ਉੱਤੇ ਵਪਾਰੀਆਂ ਦਾ ਵੀ ਇੱਕ ਵੱਡਾ ਕੇਂਦਰ ਬਣ ਜਾਂਦਾ ਆ ਤੇ ਪਲੱਸ ਜਿਹੜਾ ਆ ਇਹਦੇ ਜਿਹੜੇ ਹੋਰ ਵੀ ਜਿਹੜੇ ਫੋਰਨ ਇਨਵੇਡਰਸ ਨੇ ਉਹਨਾਂ ਦੇ ਲਾਹੌਰ ਤੋਂ ਬਾਅਦ ਜਿਹੜਾ ਅਗਲਾ ਨਿਸ਼ਾਨਾ ਬਣਦਾ ਸੀ ਲਾਹੌਰ ਤੋਂ ਬਾਅਦ ਉਹ ਅੰਮ੍ਰਿਤਸਰ ਹੀ ਬਣਦਾ ਸੀ। ਹਾਂ ਤੇ ਉਹ ਫਿਰ ਇੱਥੋਂ ਅੰਮ੍ਰਿਤਸਰ ਤੋਂ ਗੁਜ਼ਰ ਕੇ ਹੀ ਅੱਗੇ ਦਿੱਲੀ ਦਾ ਰਸਤਾ ਖੋਲਦਾ ਸੀ ਉਹਨਾਂ ਲਈ ਕਿਉਂਕਿ ਇਹ ਇੱਕ ਜਿਹੜਾ ਸ਼ਾਹੀ ਮਾਰਗ ਸੀ ਬਾਦਸ਼ਾਹੀ ਮਾਰਗ ਸੀ ਇਹ ਉਹਦੇ ਰਸਤੇ ਚ ਪੈਂਦਾ ਸੀ। ਇਸ ਕਰਕੇ ਹਿਸਟੋਰੀਕਲ ਤੇ
ਪੋਲੀਟੀਕਲ ਰੀਜ਼ਨਸ ਕਰਕੇ ਹੁਣ ਅਕਾਲ ਤਖਤ ਸਾਹਿਬ ਦੀ ਸਥਾਪਨਾ ਜਦੋਂ ਛੇਵੀਂ ਪਾਤਸ਼ਾਹੀ ਕਰਦੇ ਆ ਤੇ ਇਹ ਰਿਲੀਜੀਅਸ ਸੈਂਟਰ ਦੇ ਨਾਲ ਨਾਲ ਇੱਕ ਸਮਾਜਿਕ ਤੇ ਰਾਜਨੀਤਿਕ ਸੈਂਟਰ ਵੀ ਬਣ ਜਾਂਦਾ ਤੇ ਸੋ ਇੱਥੇ ਚਾਹੇ ਮਹਾਰਾਜਾ ਰਣਜੀਤ ਸਿੰਘ ਆਪਣੀ ਰਾਜਧਾਨੀ ਲਾਹੌਰ ਰੱਖਦੇ ਨੇ ਪਰ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਕੋਈ ਵੱਡੇ ਫੈਸਲੇ ਜਿਹੜੇ ਹੋਣੇ ਹੁੰਦੇ ਆ ਉਹ ਅਕਾਲ ਤਖ਼ਤ ਸਾਹਿਬ ਦੀ ਮਨਜ਼ੂਰੀ ਤੋਂ ਬਿਨਾਂ ਜਿਹੜੇ ਜਿਹੜੇ ਕਿਉਂਕਿ ਜਦੋਂ ਵੀ ਪੰਥ ਨੇ ਪੰਥ ਦੀ ਗੱਲ ਆਉਂਦੀ ਆ ਤੇ ਫਿਰ ਉਹ ਅਕਾਲ ਤਖ਼ਤ ਸਾਹਿਬ ਦੀ ਓਟ ਆਸਰੇ ਚ ਹੁੰਦੇ ਆ ਸੋ ਈਵਨ ਜਿਹੜੀ ਪੰਜਾਬ ਦੀ ਕਿੰਗਸ਼ਿਪ ਵੀ ਆ ਉਹ ਵੀ ਹੁਣ ਚਾਹੇ ਅੱਜ ਦੀ ਤੁਸੀਂ ਰਾਜਨੀਤੀ ਵੇਖ ਲਓ ਚਾਹੇ ਉਹ ਜਿਸ ਤਰ੍ਹਾਂ ਦੀ ਮਰਜ਼ੀ ਆ ਪਰ ਭਾਵੇਂ ਵੱਖ ਵੱਖ ਪਾਰਟੀਆਂ ਦੇ ਜਿਹੜੇ ਵੀ ਨੁਮਾਇੰਦੇ ਪੈਂਦੇ ਨੇ ਉਹ ਐਂਡ ਤੇ ਜਦੋਂ ਵੀ ਕੋਈ ਰਿਲੀਜੀਅਸ ਗੱਲ ਆਉਂਦੀ ਹੈ ਜਾਂ ਪੋਲੀਟੀਕਲ ਗੱਲ ਆਉਂਦੀ ਹੈ ਤੇ ਉਹ ਜਾਂ ਉਹ ਉਹਨਾਂ ਦਾ ਮੂੰਹ ਅਕਾਲ ਤਖ਼ਤ ਸਾਹਿਬ ਵੱਲ ਨੂੰ ਹੀ ਹੋ ਜਾਂਦਾ ਸੋ ਅੰਮ੍ਰਿਤਸਰ ਤੇ ਅੰਮ੍ਰਿਤਸਰ ਹੀ ਆ ਮੈਂ ਇਹਦੇ ਬਾਰੇ ਕੀ ਕਹਾਂ ਇਹ ਸਿਫਤੀ ਦਾ ਘਰ ਆ ਇਹਦੀ ਜਿੰਨੀ ਸਿਫਤ ਕਰ ਲਓ ਓਨੀ ਥੋੜੀ ਹੈ ਗੱਲਾਂ ਜਾਰੀ ਰੱਖਾਂਗੇ ਅੰਮ੍ਰਿਤਸਰ ਬਾਰੇ ਹੋਰ ਆਪਾਂ ਤੇ ਇੱਕ ਕਵਿਤਾ ਸੁਣਦੇ ਹਾਂ ਜੀ ਅਗਲੀ ਤੁਹਾਡੇ ਤੋਂ ਮੈਂ ਇੱਕ ਜਿਹੜੀ ਕਵਿਤਾ ਜਿਹੜੀ ਆ ਇਹ ਮੇਰੇ ਬਹੁਤ ਮੇਰੇ ਫੇਵਰੇਟ ਨੇ ਜਨਾਬ ਜੋਨ ਏਲੀਆ ਹਾਂਜੀ ਤੇ ਉਹ ਮੈਂ ਪਹਿਲਾਂ ਤੇ ਉਹਨਾਂ ਬਾਰੇ ਇੰਨਾ ਨਹੀਂ ਪੜਿਆ ਪਰ ਜਦੋਂ ਮੈਨੂੰ ਯੂਟਿਊਬ ਤੋਂ ਵੀ ਪਤਾ ਲੱਗਾ ਫਿਰ ਉਹਨਾਂ ਬਾਰੇ ਜਗਵਿੰਦਰ ਜੋਧਾ ਜੀ ਨੇ ਰੀਸੈਂਟਲੀ ਇੱਕ ਬੁੱਕ ਲਿਖੀ ਆ ਜੋਨ ਏਲੀਆ ਜੀ ਤੇ ਉਹਨਾਂ ਦੀ ਜਦੋਂ ਮੈਂ ਵੇਸ਼ਭੂਸ਼ਾ ਵੇਖੀ ਤਾਂ ਉਹਨਾਂ ਦੇ ਉੱਤੇ ਥੋੜਾ ਜਿਹਾ ਜਿਹੜਾ ਲਿਖਿਆ ਬਿਲਕੁਲ ਹਿੰਦੀ ਚੋਂ ਲਿਖਿਆ ਰਾਇਮਸ ਦੇ ਜਿਹੜੇ ਸਾਥੀ ਨੇ ਉਹ ਚੰਡੀਗੜ੍ਹ ਤੋਂ ਵੀ ਹਿੰਦੀ ਚੋਂ ਵੀ ਹੋਣਾ ਚਾਹੀਦਾ ਨਾਲ ਹਾਂਜੀ ਬਿਲਕੁਲ ਉਲਝੇ ਸੇ ਰੂਖੇ ਬਾਲੋਂ ਵਾਲਾ ਉਲਝੇ ਸੇ ਰੂਖੇ ਬਾਲੋਂ ਵਾਲਾ ਵੋ ਬੁਝੀ ਸੀ ਆਖੋਂ ਵਾਲਾ ਕਮਜ਼ੋਰ ਸਾ ਬਦਨ ਲੀਏ ਆਨ ਬੈਠਾ ਥਾ ਮਜਲਿਸੇ ਸਹਰ ਮੇਂ ਕਮਜ਼ੋਰ ਸਾ ਬਦਨ ਲੀਏ ਆਨ ਬੈਠਾ ਥਾ ਮਜਲਿਸੇ ਸਹਰ ਮੇਂ ਨਜ਼ਮ ਪੜ੍ਹਨੇ ਸੇ ਪਹਿਲੇ ਦਰਦ ਜਲਕਾ ਨਜ਼ਮ ਪੜ੍ਹਨੇ ਸੇ ਪਹਿਲੇ ਦਰਦ ਜਲਕਾ ਅਹ ਕਾ ਪਹਿਲਾ ਹਰਫ ਨਿਕਲਾ ਨਜ਼ਮ ਪੜ੍ਹਨੇ ਸੇ ਪਹਿਲੇ ਦਰਦ ਜਲਕਾ ਆਹ ਸੇ ਪਹਿਲਾ ਪਹਿਲੇ ਹਰਫ ਨਿਕਲਾ ਜਬ ਬੋਲਾ ਖੁਦ ਕੋ ਜਬ ਬੋਲਾ ਖੁਦ ਕੋ ਛੋਟਾ ਸਾ ਸ਼ਾਇਰ ਬਤਲਾ ਜਬ ਬੋਲਾ ਖੁਦ ਕੋ ਛੋਟਾ ਸਾ ਸ਼ਾਇਰ ਬਤਲਾ ਕਮ ਵਕਤ ਸ਼ਾਇਰੋ ਕਾ ਸ਼ਾਇਰ ਨਿਕਲਾ ਕਮ ਵਕਤ ਸ਼ਾਇਰੋ ਕਾ ਸ਼ਾਇਰ ਨਿਕਲਾ ਏਲੀਆ ਸਾਹਿਬ ਦੀ ਬੜੀ ਖੂਬਸੂਰਤੀ ਹੈ ਕਿ ਉਹ ਜਦੋਂ ਬੋਲਦੇ ਆ ਤੇ ਕਹਿਣਗੇ ਹਮ ਸ਼ਾਇਰ ਨਹੀਂ ਹੈ ਪਰ ਜਦੋਂ ਬੋਲਦੇ ਆ ਤੇ ਉਹ ਬੜੇ ਬੜੇ ਸ਼ਾਇਰ ਵੀ ਦੇਖਦੇ ਆ ਕਿ ਯਾਰ ਕਿਆ ਦੱਸਦੇ ਬਿਆਨ ਵੀ ਬਿਲਕੁਲ ਅਲੱਗ ਹੈ ਸਾਰਿਆਂ ਤੋਂ ਤੇ ਬਿਲਕੁਲ ਜਿੱਦਾਂ ਮਾਝੇ ਵਾਲੇ ਕਿਹਾ ਜਾਂਦਾ ਨਾ ਕਿ ਗੱਲਬਾਤ ਚ ਕੀ ਮਤਲਬ ਲਕਾਚ ਪਾ ਕੇ ਨੀ ਰੱਖਦੇ ਸਿੱਧਾ ਸਾਹ ਠਾ ਸੋਟਾ ਮਾਰਦੇ ਸਿਰ ਚ ਸਾਡੇ ਪ੍ਰੋਫੈਸਰ ਹੈ ਮਾਝੇ ਤੋਂ ਮੈਂ ਵੀ ਵੈਸੇ ਮਾਝੇ ਦੇ ਆਸ ਪਾਸ ਹੀ ਹੈ ਤੋ ਉਹ ਕਹਿੰਦੇ ਕਿ ਮੈਂ ਮਾਝੇ ਤੋਂ ਹਾਂ ਮੈਂ ਤਾਂ ਸਿੱਧੀ ਗੱਲ ਕਰਦਾ ਤੇ ਚੰਡੀਗੜ੍ਹ ਵਾਲਿਆਂ ਵਰਗੀਆਂ ਗੱਲਾਂ ਕਰਨੀਆਂ ਉਹਨਾਂ ਨੂੰ ਆਉਂਦੀਆਂ ਨੀ ਤੋ ਇਹ ਵੀ ਇੱਕ ਤਰੀਕਾ ਇਹਨਾਂ ਦਾ ਵੀ ਇੱਕ ਅਲੱਗ ਜਿਹਾ ਤਰੀਕਾ ਹੈ ਕਿ ਮਤਲਬ ਗੱਲ ਕਰਦੇ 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 ਇੱਕ ਜੋ ਸਬਲਾਈਮ ਜਿਹਨੂੰ ਕਿਹਾ ਜਾਂਦਾ ਲਿਟਰੇਚਰ ਦੇ ਵਿੱਚ ਸਬਲਾਈਮ ਲਿਆ ਕੇ ਬਿਲਕੁਲ ਅਵਾਕ ਕਰ ਦਿੰਦੇ ਆ ਬਿਲਕੁਲ ਸਪੀਚਲੈਸ ਕਰ ਦਿੰਦੇ ਆ ਜਿਹਨੂੰ ਕਹਿੰਦੇ ਆ ਤੋ ਬਹੁਤ ਹੀ ਉਮਦਾ ਸ਼ਾਇਰੀ ਲਿਖਦੇ ਆ ਤੇ ਬਹੁਤ ਉਮਦਾ ਸ਼ਾਇਰੀ ਉਹਨਾਂ ਦੀ ਤੋ ਅੱਗੇ ਹੁਣ ਅਸੀਂ ਵਧੀਏ ਅੰਮ੍ਰਿਤਸਰ ਦੇ ਬਾਰੇ ਫੇਰ ਕਿਉਂਕਿ ਤੁਸੀਂ ਸਾਰਾ ਕੁਛ ਜਨਰਲ ਗੱਲਾਂ ਦੱਸਤੀਆਂ ਆਪਣੇ ਬਾਰੇ ਨੀ ਦੱਸਿਆ ਕਿ ਅੰਮ੍ਰਿਤਸਰ ਦੀ ਕੁਜ਼ੀਨ ਪੰਜਾਬ ਦੇ ਵਿੱਚ ਕਿਹਾ ਜਾਵੇ ਤਾਂ ਅੰਮ੍ਰਿਤਸਰ ਹੋਰ ਕਿਸੇ ਸ਼ਹਿਰ ਦੇ ਨਾਲ ਖਾਣਾ ਨੀ ਜੁੜਿਆ ਹੋਇਆ ਪੰਜਾਬ ਖਾਂਦਾ ਬਹੁਤ ਹੈ ਪੰਜਾਬ ਚ ਪੁੱਛਿਆ ਜਾਵੇ ਕਿ ਬਾਕੀ ਸਾਰਾ ਪੰਜਾਬ ਬਸ ਇਹ ਕਹਿ ਸਕਦਾ ਅਸੀਂ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਾਂਦੇ ਹਾਂ ਪਰ ਅੰਮ੍ਰਿਤਸਰ ਤੋਂ ਇੰਨਾ ਮਾਣ ਹੈ ਕਿ ਉਹਨਾਂ ਕੋਲ ਇੰਨਾ ਕੁਛ ਹੈ ਇੰਨਾ ਕੁਛ ਮਸ਼ਹੂਰ ਹੈ ਦੇਸ਼ ਦੁਨੀਆਂ ਦੇ ਵਿੱਚ ਤੇ ਪਹਿਲੀ ਗੱਲ ਤੇ ਪਾਪੜ ਤੇ ਬੜੀਆਂ ਜੋ ਕਿ ਬਿਲਕੁਲ ਉਹੀ ਬਣ ਚੁੱਕਾ ਹੈ ਸੱਭਿਆਚਾਰ ਦਾ ਵੀ ਇੱਕ ਹਿੱਸਾ ਬਣ ਚੁੱਕਾ ਹੈ ਉੱਥੇ ਦੇ ਪਾਪੜ ਤੇ ਬੜੀਆਂ ਉਹਨਾਂ ਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ ਕਿ ਉਹ ਇੰਨਾ ਕਿਉਂ ਫੇਮਸ ਹੋ ਗਿਆ ਕਿ ਪੂਰੀ ਦੇਸ਼ ਦੁਨੀਆਂ ਤੇਜਿੰਦਰ ਜੀ ਜਿਹੜੇ ਇੱਥੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ
ਗੁਰੂ ਸਾਹਿਬ ਦੇ ਟਾਈਮ ਤੋਂ। ਇਸੇ ਤਰ੍ਹਾਂ ਇੱਥੇ ਨਾ ਇੱਕ ਬਾਜ਼ਾਰ ਆ ਪਾਪੜਾ ਵਾਲਾ ਬਾਜ਼ਾਰ। ਹਾਂਜੀ ਪਾਪੜ ਤੇ ਬੜੀਆਂ ਦੋਨੋਂ। ਹਾਂ ਨਹੀਂ ਵੜੀ ਉਹਨਾਂ ਦੀ ਪਾਪੜ ਵੜੀਆਂ ਤੇ ਮਸ਼ਹੂਰ ਨੇ, ਇੱਥੇ ਬਾਜ਼ਾਰ ਦਾ ਨਾਂ ਹੈ ਪਾਪੜਾ ਵਾਲਾ ਬਾਜ਼ਾਰ। ਹੈਲੋ ਹਾਂਜੀ ਹਾਂਜੀ ਹਾਂਜੀ। ਇੱਥੇ ਨਾ ਜਿਹੜਾ ਪਾਪੜਾ ਵਾਲਾ ਬਾਜ਼ਾਰ ਹੈ ਨਾ, ਉਹ ਬਾਜ਼ਾਰ ਦੇ ਵਿੱਚ ਜਿੰਨੇ ਵੀ ਪਾਪੜ ਵੜੀਆਂ ਬਣਾਉਣ ਵਾਲੇ ਨੇ ਉਹ ਗੁਰੂ ਸਾਹਿਬ ਦੇ ਟਾਈਮ ਤੋਂ ਹੀ ਨੇ। ਦੋ ਦੋ ਤਿੰਨ ਤਿੰਨ ਸੌ ਸਾਲ ਉਹਨਾਂ ਦਾ ਜਿਹੜਾ ਪੀਰੀਅਡ ਹੋ ਗਿਆ। ਸੋ ਇਹ ਜਿਹੜੀ ਕੁੱਝ ਵੱਖਰੀ ਕਿਸਮ ਦੀਆਂ ਜਿਹੜੀਆਂ ਵੜੀਆਂ ਸੀ ਉਹ ਜਿਹੀਆਂ ਵੜੀਆਂ ਪੂਰੇ ਦੇਸ਼ ਚ ਕਿਤੇ ਨੀ ਬਣਦੀਆਂ। ਤੇ ਜਿਹੜੀ ਇਹਨਾਂ ਦੇ ਕੁਆਲਿਟੀ ਵਾਈਜ਼ ਜਾਂ ਜਿਹੜਾ ਇਹਨਾਂ ਕੋਲ ਵਰਾਇਟੀ ਆ, ਸੋ ਉਹਦੀ ਮਤਲਬ ਕਿ ਇਹਨਾਂ ਦੀ ਜਿਹੜੀ ਨਾ ਬਣਾਉਣ ਦੀ ਵਿਧੀ ਆ, ਜਿਹੜਾ ਬਣਾਉਣ ਦਾ ਤਰੀਕਾ ਆ, ਉਹ ਇਹਨਾਂ ਕੋਲ ਹੀ ਆ। ਹੁਣ ਜਿਵੇਂ ਇੱਥੇ ਹੋਰ ਖਾਣ ਵਾਲੀਆਂ ਚੀਜ਼ਾਂ ਨੇ, ਜਿਵੇਂ ਸਾਡੇ ਇੱਥੇ ਬਹੁਤ ਮਸ਼ਹੂਰ ਆ ਲੋਹਗੜ੍ਹ ਗੇਟ। ਹੁਣ ਅੰਮ੍ਰਿਤਸਰ ਦਾ ਜਿਹੜਾ ਸ਼ਹਿਰ ਆ ਉਹ ਸ਼ਹਿਰ ਜਿਹੜਾ ਆ ਉਹ ਵਰਲਡ ਸਿਟੀ ਸੀ, ਉਹਦੇ ਆਲੇ ਦੁਆਲੇ 12 ਗੇਟ ਸੀ ਤੇ 12 ਦਰਵਾਜ਼ਿਆਂ ਦੇ ਅੰਦਰ ਸਾਰਾ ਸ਼ਹਿਰ ਸੀ ਤੇ ਪੂਰੇ ਸ਼ਹਿਰ ਦੇ ਆਲੇ ਦੁਆਲੇ ਜਿਹੜੀ ਦੀਵਾਰ ਸੀ, ਹੁਣ ਤੇ ਉਹ ਨਜ਼ਰ ਨੀ ਆਉਂਦੀ, ਪਰ ਕੁੱਝ ਗੇਟ ਜਿਵੇਂ ਹਾਲ ਗੇਟ ਹੈ ਜਾਂ ਹਾਥੀ ਗੇਟ ਹੈ ਜਾਂ ਇਹ ਹਕੀਮਾਂ ਵਾਲਾ ਗੇਟ ਹੈ, ਇਹ ਇੱਥੇ ਜਾਂ ਸੁਲਤਾਨਵਿੰਡ ਗੇਟ ਹੈ, ਜਿਹੜੇ ਇਹ ਗੇਟ ਨਜ਼ਰ ਆਉਂਦੇ ਨੇ। ਮਤਲਬ ਕਿ ਜਿਹੜੇ ਸਿਰਫ ਉਹਨਾਂ ਦੇ ਥੋੜੇ ਬਹੁਤੇ ਅਵਸ਼ੇਸ਼ ਬਚੇ ਨੇ, ਪਰ ਬਾਕੀ ਜਿੰਨੀ ਵਰਲਡ ਸਿਟੀ ਸੀ ਉਹ ਕੰਧਾਂ ਜਿਹੜੀਆਂ ਉਹ ਸਮੇਂ ਦੇ ਨਾਲ ਆਬਾਦੀ ਵਧਣ ਦੇ ਨਾਲ ਉਹ ਖਤਮ ਹੋ ਚੁੱਕੀਆਂ ਨੇ। ਤੇ ਉਹ ਕੀ ਸੀ ਕਿ ਇਸ ਸ਼ਹਿਰ ਦੇ ਅੰਦਰ ਹੁਣ ਜਿਵੇਂ ਹਕੀਮਾਂ ਵਾਲਾ ਗੇਟ ਸੀ ਤੇ ਹਕੀਮਾਂ ਵਾਲੇ ਗੇਟ ਚ ਹਕੀਮ ਹੀ ਰਹਿੰਦੇ ਸੀ। ਹੁਣ ਜਿਹੜਾ ਮੇਰਾ ਰੈਜੀਡੈਂਸ ਹੈਗਾ ਉਹ ਬਾਜ਼ਾਰ ਦਾ ਨਾ ਬਾਜ਼ਾਰ ਗੁੱਜਰਾਂ ਵਾਲਾ, ਇੱਥੇ ਸਾਰੇ ਗੁੱਜਰ ਰਹਿੰਦੇ ਸੀ ਜ਼ਿਆਦਾ। ਤੇ ਜਿਵੇਂ ਸਾਡਾ ਜਿਹੜਾ ਚੌਂਕ ਹੈ ਭਗਤਾਂ ਵਾਲਾ, ਤੇ ਇੱਥੇ ਜ਼ਿਆਦਾ ਭਗਤ ਰਹਿੰਦੇ ਸੀ। ਸਾਡੇ ਘਰ ਦੇ ਅੱਗੇ ਜਾ ਕੇ ਦੇਵੀ ਵਾਲੀ ਗਲੀ ਹੈ ਜਾ ਕੇ ਲੂਣ ਮੰਡੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਉਹ ਜਿੱਥੇ ਜਿੱਥੇ ਜਿਹੜੇ ਲੋਕ ਰਹਿੰਦੇ ਸੀ ਨਾ, ਉਹਨਾਂ ਲੋਕਾਂ ਦਾ ਆਪਣਾ ਆਪਣਾ ਖਾਣ ਪੀਣ ਸੀ, ਆਪਣਾ ਆਪਣਾ ਕਲਚਰ ਸੀ, ਤਾਂ ਉਹ ਖਾਣ ਪੀਣ ਵੀ ਆਪਣਾ ਉਹਨਾਂ ਨੇ ਛੱਡਿਆ ਨੀ, ਉਹ ਨਾਲ ਹੀ ਰੱਖਿਆ। ਤੇ ਇਸ ਤਰ੍ਹਾਂ ਅੰਮ੍ਰਿਤਸਰ ਦੀ ਜਿਹੜੀ ਖਾਣ ਪੀਣ ਦੇ ਵਿੱਚ ਡਾਇਵਰਸਿਟੀ ਵੀ ਬਹੁਤ ਹੈ। ਤੇ ਤੁਸੀਂ ਅੰਮ੍ਰਿਤਸਰ ਦੇ ਵਿੱਚ ਇੱਕੋ ਚੀਜ਼ ਇੱਕੋ ਰੈਸਪੀ ਨੂੰ ਲੈ ਕੇ 10 ਤਰੀਕੇ ਦੇ ਸਵਾਦ ਲੈ ਸਕਦੇ ਆ। ਤੁਸੀਂ ਇੱਥੇ ਦੇ ਇੱਥੇ ਕੁਲਚੇ ਬਣਾਉਣ ਵਾਲੇ ਆ, ਕੁਲਚੇ ਛੋਲੇ ਬਹੁਤ ਮਸ਼ਹੂਰ ਹੈ ਅੰਮ੍ਰਿਤਸਰ ਦੇ, ਤੇ ਉਹ ਕੁਲਚੇ ਵੀ ਤੁਹਾਨੂੰ 4-5 ਕਿਸਮ ਦੇ ਕੁਲਚੇ ਖਵਾ ਦੇਣਗੇ ਵੱਖਰੇ ਵੱਖਰੇ, ਕੀ ਆ ਇਹ ਜਿਹੜਾ ਲੰਮਾ ਕੁਲਚਾ ਹੈ, ਛੋਟਾ ਕੁਲਚਾ ਹੈ, ਨਾਨ ਹੈ, ਇਹ ਮਤਲਬ ਕਿ ਵਰਾਇਟੀ ਜਿਹੜੀ ਆ ਉਹ ਜਿਸ ਤਰ੍ਹਾਂ ਵੱਖਰੇ ਵੱਖਰੇ ਜਿਹੜੇ ਹੁਣ ਜਿਵੇਂ ਇੱਥੇ ਕੁੱਝ ਦੁਕਾਨਾਂ ਇਹੋ ਜਿਹੀਆਂ ਨੇ ਖਾਣ ਪੀਣ ਵਾਲੀਆਂ, ਜਿਵੇਂ ਲੱਸੀ ਆ ਤੇ ਲੱਸੀ ਦੀ ਦੁਕਾਨ ਹੀ ਉਹ ਸਿਰਫ ਪੂਰੀ ਪੂਰੀ ਲੱਸੀ ਦੀ ਦੁਕਾਨ ਹੈ, ਉਹ ਤੇ ਲੱਸੀ ਮਿਲਦੀ ਹੈ, ਹੋਰ ਕੋਈ ਦੂਜੀ ਚੀਜ਼ ਨਹੀਂ ਮਿਲਦੀ। ਤੇ ਜੇ ਆਪਾਂ ਕਿਤੇ ਇੱਥੇ ਬੁੱਢਾ ਮੱਲ ਪਕੌੜਿਆਂ ਵਾਲੇ ਆ ਸਾਡੇ ਲਾਗੇ ਆ ਹਕੀਮਾਂ ਵਾਲੇ ਤੋਂ, ਤੇ ਉਹਨਾਂ ਵਰਗੇ ਪਕੌੜੇ ਮਤਲਬ ਕਿ ਤੁਸੀਂ ਅੱਜ ਖਾ ਕੇ ਜਾਓਗੇ ਜਾਂ 20 ਸਾਲ ਬਾਅਦ ਆ ਕੇ ਵੀ ਖਾਓਗੇ ਟੇਸਟ ਉਹੀ ਰਹੇਗਾ, ਜਾਂ ਉਹਨਾਂ ਦੀ ਚਟਨੀ ਦਾ ਟੇਸਟ ਜਾਂ ਪਕੌੜਿਆਂ ਦਾ ਟੇਸਟ ਨੀ ਚੇਂਜ ਹੋਏਗਾ। ਤੇ ਉਹਨਾਂ ਨੇ ਮਤਲਬ ਕਿ ਉਹ ਜਿਹੜੀ ਉਹਦੀ ਸਾਰਿਆਂ ਦੀ ਇੱਥੇ ਜਿਹੜੀ ਉਹਨਾਂ ਦੀ ਇੱਕ ਆਪਣਾ ਬਣਾਉਣ ਦਾ ਜੋ ਪੈਰਾਮੀਟਰ ਆ ਉਹ ਉਹਨਾਂ ਨੇ ਪੱਕਾ ਰੱਖਿਆ ਹੋਇਆ, ਚਾਹੇ ਤੁਸੀਂ ਇੱਥੇ ਇੱਕ ਹਰਿਮੰਦਰ ਸਾਹਿਬ ਦੇ ਲਾਗੇ ਕਟਰਾ ਆਲੂ ਵਾਲੀ ਆ, ਉੱਥੇ ਜਲੇਬੀਆਂ ਮਿਲਦੀਆਂ ਨੇ, ਖੂਹ ਦੇ ਉੱਤੇ ਜਲੇਬੀਆਂ ਬਣਾਉਂਦੇ ਨੇ। ਤੁਸੀਂ ਅੱਜ ਆ ਜਾਓ, 10 ਸਾਲ ਬਾਅਦ ਆ ਜਾਓ, 20 ਸਾਲ ਬਾਅਦ ਆ ਜਾਓ, 30 ਸਾਲ ਬਾਅਦ ਆ ਜਾਓ, ਤੁਹਾਨੂੰ ਉਹ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਮਿਲੇਗਾ। ਚਾਹੇ ਉਹਨਾਂ ਨੇ ਆਪਣੀ ਕੁਆਂਟਿਟੀ ਕਦੀ ਨੀ ਵਧਾਉਣੀ, ਚਾਹੇ 100 ਗਾਹਕ ਬਾਹਰ ਖੜਾ, ਉਹਨਾਂ ਨੇ ਜੋ ਇੱਕ ਦਿਨ ਦਾ ਸੌਦਾ ਤਿਆਰ ਕਰਨਾ ਉਹਨਾਂ ਹੀ ਕਰਨਾ, ਉਹਨਾਂ ਉਸ ਤੋਂ ਬਾਅਦ ਨੀ। ਸੋ ਇਹ ਇੱਥੋਂ ਦੀ ਖਾਣ ਪੀਣ ਦੀ ਸਪੈਸ਼ਲਿਟੀ ਹੈ, ਜਿਹੜੀ ਵੱਡੀ ਗੱਲ ਇਹ ਹੈ ਕੁਆਲਿਟੀ ਨਾਲ ਵੀ ਕੋਈ ਸਮਝੌਤਾ ਨੀ, ਕੁਆਲਿਟੀ ਨਾਲ ਵੀ ਕੋਈ ਸਮਝੌਤਾ ਨੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਅੰਮ੍ਰਿਤਸਰ ਦਾ ਨਾਮ ਸਟੂਡੈਂਟ ਸੈਂਟਰ ਤੇ ਬਹੁਤ ਲਿਆ ਜਾਂਦਾ ਹੈ। ਇੱਥੇ ਜਦੋਂ ਸਟੂਡੈਂਟਸ ਦੁਪਹਿਰ ਨੂੰ ਅੰਮ੍ਰਿਤਸਰੀ ਨਾਨ ਮੰਗਦੇ ਹੈ, ਤੇ ਇਸੇ ਕਰਕੇ ਮੈਨੂੰ ਯਾਦ ਆ ਰਿਹਾ ਸੀ ਲੋਕਡਾਊਨ ਕਰਕੇ ਹੁਣ ਕਈ ਮਹੀਨੇ ਹੀ ਹੋ ਗਏ ਸਟੂਡੈਂਟ ਸੈਂਟਰ ਬੰਦ ਹੈ, ਤੋ ਮੈਂ ਕਿਹਾ ਕਿ ਯਾਦਾਂ ਚ ਹੀ ਸਹੀ ਕੁਛ ਹੋ। ਤੁਸੀਂ ਤੁਸੀਂ ਤਜਿੰਦਰ ਜੀ ਕਦੇ ਵੀ ਅੰਮ੍ਰਿਤਸਰ ਆਏ ਤੇ ਤੁਸੀਂ ਜ਼ਰੂਰ ਸੇਵਾ ਦਾ ਮੌਕਾ ਦਿਓ, ਤੁਹਾਨੂੰ ਵੱਖਰੇ ਵੱਖਰੇ ਤਰੀਕੇ ਦੇ ਤੁਹਾਨੂੰ ਜਿਹੜੇ ਡਿਫਰੈਂਟ ਡਿਫਰੈਂਟ ਇੱਥੋਂ ਦੇ ਜਿਹੜੀਆਂ ਡਿਸ਼ਿਸ ਆ ਉਹ ਵੀ ਖਵਾਵਾਂਗੇ ਤੁਹਾਨੂੰ। ਜੀ ਬਿਲਕੁਲ। ਤੋ ਅੱਗੇ ਸਿਲਸਿਲਾ ਵਧਾਉਂਦੇ ਹਾਂ ਜੀ, ਕਵਿਤਾ
ਗੱਲਾਂ ਦੇ ਨਾਲ ਨਾਲ ਅਸੀਂ ਕਵਿਤਾ ਵੀ ਕਰ ਰਹੇ ਹਾਂ ਤੇ ਇੱਕ ਹੋਰ ਕਵਿਤਾ ਸੁਣਦੇ ਹਾਂ ਤੁਹਾਡੇ ਤੋਂ। ਹਾਂਜੀ, ਇੱਕ ਜਿਹੜੀ ਜਿਹੜੀ ਮੈਂ ਕਵਿਤਾ ਲਿਖੀ ਸੀ ਭੂਮੀਹੀਨ, ਕਿ ਇਹ ਉਹਨਾਂ ਲੋਕਾਂ ਵਾਸਤੇ ਆ ਕਿ ਜਿਹੜੇ ਲੋਕਾਂ ਕੋਲ ਜ਼ਮੀਨ ਨਹੀਂ ਆ। ਤੇ ਪੰਜਾਬ ਦੇ ਅੰਦਰ ਜਦੋਂ ਬੜੀ ਵੱਡੀ ਇੱਕ ਮੂਵਮੈਂਟ ਵੀ ਚੱਲੀ ਸੰਗਰੂਰ ਬਰਨਾਲਾ ਸਾਈਡ ਦੇ ਉੱਤੇ, ਤੇ ਉਸ ਤੋਂ ਬਾਅਦ ਇੱਕ ਸ਼ੋਰਟ ਮੂਵੀ ਬਣੀ ਜਿਹੜੀ ਚੰਮ, ਜਿਹੜੀ ਕਿ ਕਾਨਸ ਫੈਸਟੀਵਲ ਦੇ ਵਿੱਚ ਵੀ ਗਈ। ਤੇ ਇਹ ਸਾਰਾ ਭੂਮੀ ਸੰਘਰਸ਼ ਦੇ ਉੱਤੇ ਆ ਕਿ ਮੈਂ ਉਹਦੇ ਉੱਤੇ ਜਿਹੜੀਆਂ ਕੁੱਝ ਲਾਈਨਾਂ ਜਿਹੜੀਆਂ ਲਿਖੀਆਂ ਨੇ, ਭੂਮੀਹੀਨ ਇਹਦਾ ਜਿਹੜਾ ਟਾਈਟਲ ਹੈ। ਸਾਡੇ ਕੋਲ ਵੀ ਜੇ ਹੁੰਦੀ, ਸਾਡੇ ਕੋਲ ਵੀ ਜੇ ਹੁੰਦੀ ਸਾਡੀ ਆਪਣੀ ਹਡਜਾਈ ਮਿੱਟੀ, ਸਾਡੇ ਕੋਲ ਵੀ ਜੇ ਹੁੰਦੀ ਸਾਡੀ ਆਪਣੀ ਹਡਜਾਈ ਮਿੱਟੀ, ਅਸਾਂ ਵੀ ਕਹਿੰਦੇ ਮਾਨ ਨਾਲ ਸਾਡੀ ਹੈ ਆਪਣੀ ਹਰਜਾਈ ਮਿੱਟੀ ਜੀ। ਸਾਡੇ ਕੋਲ ਵੀ ਜੇ ਹੁੰਦੀ ਸਾਡੀ ਆਪਣੀ ਹਡਜਾਈ ਮਿੱਟੀ, ਅਸਾਂ ਵੀ ਕਹਿੰਦੇ ਮਾਨ ਨਾਲ ਸਾਡੀ ਹੈ ਆਪਣੀ ਹਰਜਾਈ ਮਿੱਟੀ। ਪ੍ਰੀਤ ਗੂੜੀ ਹੈ ਇਸ ਨਾਲ ਐਸੀ, ਪ੍ਰੀਤ ਗੂੜੀ ਹੈ ਇਸ ਨਾਲ ਐਸੀ, ਛੱਡ ਸਕੀਏ ਨਾ ਮਸਤਾਨੀ ਮਿੱਟੀ, ਗੋਦ ਇਹਦੀ ਚੋ ਨਿੱਘ ਹੈ ਐਸਾ, ਕਰ ਦਿੰਦੀ ਹੈ ਦੀਵਾਨੀ ਮਿੱਟੀ। ਹਜੇ ਸਿੰਜਦਾ ਹੈ ਪਸੀਨਾ ਸਾਡਾ, ਹਜੇ ਸਿੰਜਦਾ ਹੈ ਪਸੀਨਾ ਸਾਡਾ, ਹੋਰ ਕਿਸੇ ਦੀ ਬੇਗਾਨੀ ਮਿੱਟੀ, ਸੋਹਣੇ ਰੰਗੀ ਧੀ ਹੈ ਸਾਡੀ। ਹਜੇ ਸਿੰਜਦਾ ਹੈ ਪਸੀਨਾ ਸਾਡਾ, ਹੋਰ ਕਿਸੇ ਦੀ ਬੇਗਾਨੀ ਮਿੱਟੀ, ਸੋਹਣੇ ਰੰਗੀ ਧੀ ਹੈ ਸਾਡੀ, ਅਖਵਾਉਂਦੀ ਹੈ ਬੇਗਾਨੀ ਮਿੱਟੀ। ਬਾਪ ਦਾਦੇ ਦੀ ਕਿਰਤ ਰਲ ਗਈ, ਬਾਪ ਦਾਦੇ ਦੀ ਕਿਰਤ ਰਲ ਗਈ ਵਿੱਚ ਇਸੇ ਜਰਵਾਣੀ ਮਿੱਟੀ, ਬਾਪ ਦਾਦੇ ਦੀ ਕਿਰਤ ਰਲ ਗਈ ਵਿੱਚ ਇਸੇ ਜਰਵਾਣੀ ਮਿੱਟੀ। ਫਿਰ ਵੀ ਜਵਾਕੜੇ ਪੁੱਛਦੇ ਬਾਪੂ ਕਦ ਹੋਏਗੀ ਇਹ ਆਪਣੀ ਮਿੱਟੀ, ਕਦ ਹੋਏਗੀ ਆਪਣੀ ਮਿੱਟੀ। ਜੀ ਜੀ ਜੀ, ਬਹੁਤ ਬਹੁਤ ਵੱਡੀ ਇੱਕ ਤਰੀਕੇ ਦਾ ਸਾਡੇ ਸਾਹਮਣੇ ਸੰਕਟ ਹੈ ਕਿਸਾਨੀ ਦਾ, ਤੇ ਉਹ ਸਾਨੂੰ ਸੰਕਟ ਏਡਾ ਵੱਡਾ ਦਿਸਦਾ ਕਿ ਉਹਦੇ ਅੰਦਰ ਜਿਹੜੇ ਅੰਤਰ ਵਿਰੋਧ ਹੈ ਉਹ ਕਈ ਵਾਰ ਅਸੀਂ ਅੱਖੋਂ ਪਰੋਖੇ ਕਰ ਜਾਂਦੇ ਹਾਂ ਕਿ ਜ਼ਿਮੀਦਾਰ ਤੇ ਕਿਸਾਨ, ਚਾਹੇ ਛੋਟਾ ਕਿਸਾਨ ਹੈ ਵੱਡਾ ਕਿਸਾਨ ਹੈ, ਉਹਦਾ ਸਾਰਿਆਂ ਨੂੰ ਪਤਾ ਹੈ ਦੁੱਖ ਕਿੰਨਾ ਦੂਰ ਕਰ ਸਕਦੇ ਆ ਉਹ, ਸਾਡੇ ਕੋਲ ਰਿਸੋਰਸ ਕਿੰਨੇ ਉੱਤੇ ਵੀ ਡਿਪੈਂਡ ਕਰਦਾ। ਪਰ ਜਿਹੜੇ ਖੇਤੀ ਹਰ ਮਜ਼ਦੂਰ ਹੈ ਪੰਜਾਬ ਦੇ ਵਿੱਚ ਵੀ ਤੇ ਬਾਕੀ ਹਿੱਸਿਆਂ ਦੇ ਵਿੱਚ ਵੀ, ਜਿਹੜੇ ਸਿਰਫ ਸੀਰੀ ਦਾ ਹੀ ਕੰਮ ਕਰ, ਜਿੱਦਾਂ ਮਾਲਵੇ ਚ ਸੀਰੀ ਕਹਿੰਦੇ ਇਹਨਾਂ ਨੂੰ, ਤੋਂ ਸੀਰੀ ਨੇ ਅਖੀਰ ਤੱਕ ਸੀਰੀ ਰਹਿ ਜਾਣਾ, ਜਿੱਦਾਂ ਗੁਰਦਿਆਲ ਸਿੰਘ ਨੇ ਜਗਸੀਰ ਹੀ ਨਾਂ ਰੱਖ ਦਿੱਤਾ ਸੀ ਉਹਨਾਂ ਦਾ, ਤੇ ਜਿਸ ਤਰੀਕੇ ਨਾਲ ਜੇ ਮਹਾਤਮਾ ਗਾਂਧੀ ਨੇ ਸ਼ਡਿਊਲ ਕਾਸਟ ਲਈ ਹਰੀਜਨ ਕਿਹਾ ਸੀ ਤਾਂ ਉਹਨੇ ਪੂਰੇ ਜੱਗ ਦਾ ਸੀਰੀ ਬਣਾ ਦਿੱਤਾ ਸੀ ਆਪਣੇ ਕਰੈਕਟਰ ਨੂੰ। ਤੇ ਮਿਹਨਤ ਕਰਦਾ ਹੈ, ਅੰਨ ਪੈਦਾ ਕਰਦਾ ਹੈ ਉਹ, ਤੇ ਜ਼ਿਮੀਦਾਰ ਖਾਂਦੇ ਹੈ, ਤੇ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਵੀ ਨਹੀਂ ਦਿੱਤਾ ਜਾਂਦਾ ਉਹਨਾਂ ਤੇ। ਤੇਜਿੰਦਰ ਜੀ, ਜਿਹੜੀ ਪੰਜਾਬ ਦੇ ਵਿੱਚ ਹੁਣ ਇਸ ਵਕਤ ਜਿਹੜੀ, ਕਿਉਂਕਿ ਮੈਂ ਇਕਨੋਮਿਕਸ ਦਾ ਸਟੂਡੈਂਟ ਆ, ਕਵਿਤਾ ਦੇ ਵਿੱਚ ਤੇ ਜਿਹੜਾ ਧੱਕੇ ਨਾਲ ਬਣਿਆ ਹੋਇਆ, ਵੈਸੇ ਮੈਂ ਅਰਥ ਸ਼ਾਸਤਰ ਦਾ ਸਟੂਡੈਂਟ ਆ। ਸੋ ਪੰਜਾਬ ਦੀ ਜਿਹੜੀ, ਜੇ ਇਹਦੇ ਉੱਤੇ ਹੁਣ ਆਪਾਂ ਡਿਸਕਸ਼ਨ ਕਰਨ ਲੱਗ ਪਏ ਬਹੁਤ ਲੰਮਾ ਟੋਪਿਕ ਵੀ ਹੋ ਸਕਦਾ, ਪਰ ਮੈਂ ਸ਼ੋਰਟ ਚੋਂ ਬਰੀਫ ਚ ਕਹਾਂਗਾ ਕਿ ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਦੇ ਮਜ਼ਦੂਰ ਨੂੰ ਜਿਹੜੀ ਮਾਰ ਸਿਰਫ ਇੱਕ ਸਾਈਡ ਤੋਂ ਨਹੀਂ ਪਈ, ਮਤਲਬ ਕਿ ਉਹ ਕਈ ਈਵਨ ਜਿਹੜੀ ਚੀਜ਼ ਨੂੰ ਭਾਰਤ ਦੇ ਇਤਿਹਾਸ ਦੇ ਵਿੱਚ ਸਾਡੀ ਕ੍ਰਾਂਤੀ ਦੱਸਿਆ ਗਿਆ, ਹਰੀ ਕ੍ਰਾਂਤੀ ਦੱਸਿਆ ਗਿਆ, ਹਾਂਜੀ, ਉਹ ਕ੍ਰਾਂਤੀ ਸਾਡੇ ਲਈ ਨਸੂਰ ਸਾਬਤ ਹੋ ਗਈ। ਹੁਣ ਅੱਜ ਦੀ ਤਰੀਕ ਚ ਜੇ ਅਸੀਂ ਕਹੀਏ ਕਿ ਉਹ ਹਰੀ ਕ੍ਰਾਂਤੀ ਦੇ ਨਾਲ ਪੰਜਾਬ ਸ਼ਤਾਬਦੀਆਂ ਤੱਕ ਸਰਵਾਈਵ ਕਰ ਜੇ, ਇਹਦਾ ਮਜ਼ਦੂਰ ਜਾਂ ਕਿਸਾਨ ਖੁਸ਼ਹਾਲ ਰਹਿ ਜੇ, ਉਹਦਾ ਇੱਕ ਦਹਾਕੇ ਤੱਕ ਤੇ ਇਹਨਾਂ ਨੂੰ ਫਾਇਦਾ ਮਿਲਿਆ, ਪਰ ਉਹਦੇ ਤੋਂ ਬਾਅਦ ਜਿਹੜੇ ਪਿਛਲੇ ਤਿੰਨ ਦਹਾਕੇ ਜਿਹੜੇ ਅੱਜ ਤੋਂ ਅਸੀਂ ਦੇਖੀਏ ਕਿ 1988-99 ਤੋਂ ਬਾਅਦ ਜਿਹੜਾ ਉਹ ਲਗਾਤਾਰ ਜਿਹੜਾ ਹੈਗਾ ਕਿ
ਜਿਹੜਾ ਇਹਦਾ ਮਾਰਜਨਲ ਰਿਟਰਨਸ ਅਸੀਂ ਜਿਹਨੂੰ ਕਹਿੰਦੇ ਆ ਉਹ ਘਟਦਾ ਜਾ ਰਿਹਾ ਤੇ ਉਹਦੇ ਨਾਲ ਅੱਜ ਜਿਹੜਾ ਛੋਟਾ ਕਿਸਾਨ ਆ ਜਿਹੜਾ ਛੋਟਾ ਜ਼ਿਮੀਦਾਰ ਆ ਜਾਂ ਜਿਹੜਾ ਉਹਦੀ ਤੇ ਮਾੜੀ ਹਾਲਤ ਹੈਗੀ ਹੈਗੀ ਉਹ ਖੁਦਕੁਸ਼ੀਆਂ ਕਰ ਹੀ ਰਿਹਾ ਪਰ ਉਹਦੇ ਨਾਲ ਨਾਲ ਜਿਹੜਾ ਮਜ਼ਦੂਰ ਆ ਉਹਦੀ ਉਹਦੇ ਤੋਂ ਵੀ ਜ਼ਿਆਦਾ ਮਾੜੀ ਤਾਂ ਹੋ ਗਈ ਕਿਉਂਕਿ ਜਦੋਂ ਹਰੀ ਕ੍ਰਾਂਤੀ ਆਈ ਤੇ ਸਭ ਤੋਂ ਜ਼ਿਆਦਾ ਜਦੋਂ ਕਿਉਂਕਿ ਇਕਨੋਮਿਕਸ ਚੋਂ ਹੀ ਹੁੰਦਾ ਕਿ ਇਹ ਟੈਕਨੀਕਲ ਕੋਫੀਸ਼ੀਐਂਟ ਮਤਲਬ ਕਿ ਜਿਹੜੀ ਲੇਬਰ ਇੰਟੈਂਸਿਵ ਟੈਕਨੀਕ ਤੋਂ ਟੈਕਨੀਕਲ ਇੰਟੈਂਸਿਵ ਟੈਕਨੀਕ ਮਤਲਬ ਕਿ ਮਸ਼ੀਨਰੀ ਆ ਗਈ ਪਹਿਲਾਂ ਤੇ ਜਦੋਂ ਮਸ਼ੀਨਰੀ ਆਈ ਤੇ ਮਸ਼ੀਨਰੀ ਆਉਣ ਦੇ ਨਾਲ ਇਹ ਪਹਿਲਾਂ ਤੇ ਜਿਹੜਾ ਲੇਬਰ ਸੀ ਉਹਦੀ ਲੋੜ ਘੱਟ ਹੋ ਗਈ ਫਿਰ ਉਦੋਂ ਜਿਹੜਾ ਕਿਸਾਨ ਦਾ ਤੇ ਜਿਹੜਾ ਕਿਉਂਕਿ ਸੰਤ ਰਾਮ ਉਦਾਸੀ ਬੜਾ ਸੋਹਣਾ ਕਹਿੰਦੇ ਕਿ ਉਸ ਟਾਈਮ ਦੀ ਹਾਲਤ ਇਹ ਆ ਕਿ ਸੰਤ ਰਾਮ ਉਦਾਸੀ ਕਹਿ ਰਹੇ ਗਾਲੇ ਲੱਗ ਕੇ ਸਿਰੀ ਦੇ ਜੱਟ ਰੋਵੇ ਕਿ ਬੋਲਾਂ ਵਿੱਚੋਂ ਨੀਰ ਵਗਿਆ ਤੇ ਤੁਸੀਂ ਵੇਖੋ ਕਿ ਪਹਿਲਾਂ ਜੱਟ ਤੇ ਸਿਰੀ ਦਾ ਰਿਸ਼ਤਾ ਜਿਹੜਾ ਆ ਉਹ ਭਰਾਵਾਂ ਵਾਲਾ ਹੈ ਪਰ ਹਰੀ ਕ੍ਰਾਂਤੀ ਆਉਣ ਤੋਂ ਬਾਅਦ ਜਿਹੜਾ ਜੱਟ ਤੇ ਸਿਰੀ ਦਾ ਰਿਸ਼ਤਾ ਆ ਉਹ ਜਿਹੜਾ ਜਿਹੜਾ ਆ ਉਹਦੇ ਵਿੱਚ ਪਾੜਾ ਪੈ ਜਾਂਦਾ ਆਰਥਿਕ ਪਾੜਾ ਆ ਜਾਂਦਾ ਆ ਤੇ ਉਹਦੇ ਨਾਲ ਕੀ ਆ ਕਿ ਜਿਹੜਾ ਤੇ ਵੱਡੀ ਜੋਤ ਵਾਲਾ ਜਾਂ ਵੱਡੇ ਖੇਤਾਂ ਵਾਲਾ ਜਿਹਦੀ 200 ਕਿੱਲਾ 300 ਕਿੱਲਾ ਜ਼ਮੀਨ ਆ ਉਹ ਜ਼ਿਮੀਦਾਰ ਤੇ ਉਹਨੂੰ ਜਿਹੜਾ ਰਿਟਰਨ ਮਿਲਿਆ ਉਹ ਬਹੁਤ ਵੱਡੇ ਲੈਵਲ ਤੇ ਮਿਲਿਆ ਸੋ ਜ਼ਿਆਦਾ ਤੋਂ ਜ਼ਿਆਦਾ ਇਨਵੈਸਟ ਕਰ ਗਿਆ ਜਿਹੜਾ ਛੋਟਾ ਜ਼ਿਮੀਦਾਰ ਸੀ ਉਹਨੂੰ ਉਹਨੂੰ ਮਤਲਬ ਕਿ ਜਿਹਨੂੰ ਕਹਿੰਦੇ ਆ ਕਿ ਉਹਨੂੰ ਹੈਂਡ ਟੂ ਮਾਊਥ ਜਿੰਨੇ ਕੁ ਦਾਣੇ ਮਿਲੇ ਉਹਨੇ ਕੁ ਉਹਨੇ ਪਰਿਵਾਰ ਚੋਂ ਖਰਚ ਲਏ ਉਹਦੇ ਨਾਲ ਨਾਲ ਉਹਦਾ ਜਿਹੜਾ ਜ਼ਿਮੀਦਾਰ ਸੀ ਉਹਦੇ ਕੋਲ ਤੇ ਉਹਦਾ ਜਿਹੜਾ ਸਿਧੀ ਸੀ ਉਹ ਵੀ ਰੁਲ ਗਿਆ ਤੇ ਉਹ ਵੀ ਦੋਵੇਂ ਰੁਲ ਗਏ ਸੋ ਜਿਹੜੀ ਸਰਮਾਏਦਾਰੀ ਦੇ ਵਿੱਚ ਜਿਹੜੇ ਵੱਡੇ ਜ਼ਿਮੀਦਾਰ ਸੀ ਉਹ ਇਹ ਨੀ ਸੋਚ ਰਹੇ ਕਿ ਇਹਦੇ ਨਾਲ ਨਾਲ ਜਿਹੜਾ ਆਉਣ ਵਾਲੇ ਟਾਈਮ ਦੇ ਉੱਤੇ ਇੱਕ ਜਿਹੜਾ ਸੰਕਟ ਖੜਾ ਹੋ ਜਾਏਗਾ ਹੁਣ ਤੇ ਵੱਡਾ ਸੰਕਟ ਤੇ ਉਹਨਾਂ ਲਈ ਵੀ ਖੜਾ ਹੋ ਗਿਆ ਕਿ ਪਾਣੀ ਵੀ ਹੁਣ ਡੂੰਘੇ ਜਾਣੇ ਸ਼ੁਰੂ ਹੋ ਗਏ ਹੁਣ ਵਾਤਾਵਰਨ ਦੀ ਮਾਰ ਪੈਣੀ ਸ਼ੁਰੂ ਹੋ ਗਈ ਹੁਣ ਜਿਹੜੀ ਆ ਕੇ ਹੌਲੀ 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 ਜਿਹੜੀ ਆ ਕੇ ਹਰ ਇੱਕ ਹੁਣ ਰੀਸੈਂਟਲੀ ਬਿਲਸ ਵੀ ਆ ਚੁੱਕੇ ਨੇ ਉਹਦੇ ਤੇ ਵੀ ਅੱਜ ਕੱਲ ਪੰਜਾਬ ਵਿਧਾਨ ਸਭਾ ਤੱਕ ਵੀ ਰੋਲਾ ਪੈਂਦਾ ਠੀਕ ਹੈ ਕਿ ਇਹ ਇਸ ਕਰਕੇ ਅੱਜ ਇਹਨਾਂ ਨੂੰ ਆਪਣੀ ਭਾਈਚਾਰਕ ਹੁਣ ਰੀਸੈਂਟਲੀ ਬੜਾ ਮਨ ਦੁਖੀ ਹੋਇਆ ਦੇਖ ਕੇ ਕਿ ਪਿੰਡਾਂ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਖਿਲਾਫ ਮਤੇ ਪਾ ਰਹੇ ਆ ਗੁਰਦੁਆਰਿਆਂ ਦੇ ਬੈਠ ਕੇ ਹਾਂ ਗੁਰਦੁਆਰਿਆਂ ਦੇ ਵਿੱਚ ਬੈਠ ਕੇ ਆਪਣੇ ਹੀ ਪਿੰਡ ਦੇ ਮਜ਼ਦੂਰਾਂ ਦੇ ਖਿਲਾਫ ਅਸੀਂ ਮਤੇ ਪਾ ਰਹੇ ਹਾਂ ਸੋ ਕਿ ਸਾਡੀ ਜਿਹੜੀ ਸਮਾਜਿਕਤਾ ਆ ਜਿਹੜੀ ਸਾਡੀ ਸਮਾਜਿਕ ਭਾਈਚਾਰਕ ਸਾਂਝ ਆ ਇੱਕ ਦੂਜੇ ਦੇ ਨਾਲ ਜਾਂ ਜੇ ਠੀਕ ਹੈ ਕਿ ਜੇ ਕੋਈ ਬੇਜ਼ਮੀਨਾ ਰਹਿ ਗਿਆ ਜਾਂ ਕੋਈ ਕਮਜ਼ੋਰ ਆਰਥਿਕਤਾ ਤੋਂ ਰਹਿ ਗਿਆ ਤਾਂ ਕੀ ਅਸੀਂ ਹੁਣ ਉਸਨੂੰ ਜਿਹੜਾ ਆ ਕਿ ਇੱਕ ਜਿਹੜਾ ਉਹਨੂੰ ਇੱਕ ਪੰਚਾਇਤ ਦੇ ਰੂਪ ਦੇ ਵਿੱਚ ਇਕੱਠੇ ਹੋ ਕੇ ਮਤੇ ਪਾ ਕੇ ਉਹਨੂੰ ਜਿਹੜਾ ਜਲੀਲ ਨਾਲ ਕੀਤਾ ਜਾਵੇ ਸੋ ਇਹਦੇ ਉੱਤੇ ਕਾਫੀ ਰੋਲਾ ਪਿਆ ਪੰਜਾਬ ਦੀ ਰਾਜਨੀਤੀ ਚ ਵੀ ਰੋਲਾ ਪਿਆ ਸੋ ਇਸ ਤਰੀਕੇ ਨਾਲ ਮੇਰਾ ਇਹੀ ਮੰਨਣਾ ਕਿ ਜਿਹੜਾ ਇਹ ਇਹ ਜਿਹੜੀ ਦਿਨੋ ਦਿਨ ਜਿਹੜੀ ਇਕਨੋਮਿਕਲ ਜਿਹੜੀ ਇਹਨਾਂ ਦੀ ਜਿਹੜਾ ਪਾੜਾ ਆਰਥਿਕ ਪਾੜਾ ਜਿਹੜਾ ਵੱਧਦਾ ਜਾ ਰਿਹਾ ਉਹਦੇ ਕਰਕੇ ਜਿਹੜਾ ਇਸ ਤਰ੍ਹਾਂ ਦੀ ਇਹਦੇ ਨਾਲ ਨਾਲ ਇਕੱਲਾ ਆਰਥਿਕਤਾ ਦੇ ਨਾਲ ਨਾਲ ਇਹਨਾਂ ਦੀ ਸਮਾਜਿਕ ਭਾਈਚਾਰਕ ਜਿਹੜੀ ਸਾਂਝ ਆ ਉਹ ਵੀ ਖਤਮ ਹੁੰਦੀ ਜਾ ਰਹੀ ਆ ਸੋ ਇਹਦਾ ਵੀ ਇਹਨਾਂ ਨੂੰ ਕਿਉਂਕਿ ਵੱਡੇ ਭਰਾ ਨੂੰ ਛੋਟੇ ਭਰਾ ਦਾ ਖਿਆਲ ਰੱਖਣਾ ਪਏਗਾ ਇਸ ਕਰਕੇ ਇੱਕ ਦੂਜੇ ਦੀ ਬਾਂਹ ਫੜਨੀ ਪਏਗੀ ਜਿਹੜੀ ਸੰਤ ਰਾਮ ਉਦਾਸੀ ਦੀ ਗੱਲ ਸੀ ਕਿ ਗਲੇ ਲੱਗ ਕੇ ਜਿਹੜਾ ਇੱਕ ਦੂਜੇ ਉਹ ਇੱਕ ਦੂਜੇ ਨਾਲ ਦੁੱਖ ਸੁੱਖ ਬੋਲਦੇ ਨੇ ਉਸੇ ਤਰ੍ਹਾਂ ਫੇਰ ਦੁਬਾਰਾ ਇਹਨਾਂ ਨੂੰ ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਬੋਲਣਾ ਪਏਗਾ ਤੇ ਮਿਲ ਕੇ ਅੱਗੇ ਵਧਣਾ ਪਏਗਾ ਜੀ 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 ਤੋ ਅੱਗੇ ਵਧਦੇ ਹਾਂ ਜੀ ਹੁਣ ਇੱਕ ਹੋਰ ਕਵਿਤਾ ਸੁਣਦੇ ਹਾਂ ਤੁਹਾਡੇ ਤੋਂ ਫੇਰ ਗੱਲ ਅੱਗੇ ਵਧਾਵਾਂਗੇ ਇਹ ਮੈਂ ਜਿਹੜੀ ਕਵਿਤਾ ਆ ਇਹ ਇਸ਼ਕ ਤੇ ਆ ਜਾਂ ਕਿਸੇ ਦੇ ਚਿਹਰੇ ਤੇ ਆ ਮੈਂ ਲਾਸਟ ਟਾਈਮ ਸੁਣਾਈ ਸੀ ਉਦੋਂ ਵੀ ਨੈਟਵਰਕ ਪ੍ਰੋਬਲਮ ਆ ਗਈ ਸੀ ਪਰ ਅੱਜ ਠੀਕ ਆ ਅੱਜ ਮੈਂ ਇਹਨੂੰ ਦੁਬਾਰਾ ਸੁਣਾਉਂਗਾ ਤੇ ਮੈਂ ਮੇਰਾ ਹੁਣ ਇੰਗੇਜਮੈਂਟ ਹੋ ਚੁੱਕੀ ਆ ਤੇ ਮੈਂ ਇਹ ਆਪਣੀ ਜਿਹੜੇ ਮੈਡਮ ਹੈ ਉਹਨਾਂ ਨੂੰ ਸਮਰਪਿਤ ਹਾਂ ਉਹਨਾਂ ਨੂੰ ਸਮਰਪਿਤ ਕਰੂੰਗਾ ਮੈਨੂੰ ਸਮਝ ਨਾ ਆਵੇ ਤੇਰੇ ਹਾਸਿਆਂ ਦੇ ਰੰਗਾਂ ਦੀ ਮੈਨੂੰ ਸਮਝ ਨਾ ਆਵੇ ਤੇਰੇ ਹਾਸਿਆਂ ਦੇ ਰੰਗਾਂ ਦੀ ਦੱਸ ਕਿੱਥੋਂ ਕਰਵਾਈ ਮੀਨਾਕਾਰੀ ਤੂੰ ਚਿੱਟੇ ਸੋਨੇ ਦੰਦਾਂ ਦੀ ਮੈਨੂੰ ਸਮਝ ਨਾ ਆਵੇ ਤੇਰੇ ਅੱਖਾਂ ਦੀ ਗਹਿਰਾਈ ਦੀ ਮੈਨੂੰ ਸਮਝ ਨਾ ਆਵੇ ਤੇਰੇ ਅੱਖਾਂ ਦੀ ਗਹਿਰਾਈ ਦੀ ਡੂੰਘੇ ਨੈਣਾਂ ਨੂੰ ਮੁਸ਼ਕਤ ਲੱਗੀ ਹੋਵੇ ਜਿਵੇਂ ਖੁਦਾ ਦੀ ਖੁਦਾਈ ਦੀ ਜਿਵੇਂ ਖੁਦਾ ਦੀ ਖੁਦਾਈ ਦੀ
ਮੈਥੋਂ ਬੁੱਝੀ ਨਾ ਜਾਵੇ ਬੁਝਾਰਤ ਤੇਰੇ ਬੁੱਲਾਂ ਦੀ, ਮੈਥੋਂ ਬੁੱਝੀ ਨਾ ਜਾਵੇ ਬੁਝਾਰਤ ਤੇਰੇ ਬੁੱਲਾਂ ਦੀ, ਜੋ ਕਹਾਣੀ ਕਿਸੇ ਪੁੱਤ ਦੇ ਬਜਾਰੀ ਪਏ ਮੁੱਲਾਂ ਦੀ, ਮੈਥੋਂ ਲਿਖੀ ਨਾ ਜਾਵੇ ਸਿਫਤ ਚੰਨ ਜਿਹੇ ਮੱਥੇ ਦੀ, ਮੈਥੋਂ ਲਿਖੀ ਨਾ ਜਾਵੇ ਸਿਫਤ ਚੰਨ ਜਿਹੇ ਮੱਥੇ ਦੀ, ਜਿਵੇਂ ਉਕਰੀ ਹੋਵੇ ਕਵਿਤਾ ਕਿਸੇ ਆਸ਼ਕ ਸਿਰ ਲੱਥੇ ਦੀ, ਕਿਸੇ ਆਸ਼ਕ ਸਿਰ ਲੱਥੇ ਦੀ। ਵਾਹ ਜੀ ਵਾਹ ਵਾਹ, ਤੁਸੀਂ ਬਿਲਕੁਲ ਰੰਗ ਦੂਸਰੇ ਪਾਸੇ ਲੈ ਗਏ ਹੋ ਕਵਿਤਾ ਦਾ। ਇੰਨਾ ਮਤਲਬ ਸਟਾਰਕ ਡਿਫਰੈਂਸ ਇੱਕ ਡਾਇਰੈਕਸ਼ਨ ਤੋਂ ਬਿਲਕੁਲ ਦੂਸਰੇ ਡਾਇਰੈਕਸ਼ਨ, ਤੇ ਅਸੀਂ ਫਿਰ ਸਵਾਲ ਵੀ ਇਸੇ ਲੜੀ ਚ ਇੱਕ ਹੋਰ ਮੈਂ ਪੇਸ਼ ਕਰਾਂ ਜੇ ਆਗਿਆ ਹੋਵੇ ਤੇ। ਇੱਕ ਸੀ ਕਿ ਇਸ਼ਕ ਇਬਾਦਤ ਗੱਲ ਪਤੇ ਦੀ, ਇਸ਼ਕ ਇਬਾਦਤ ਗੱਲ ਪਤੇ ਦੀ, ਜੇ ਕੋਈ ਜਪੇ ਤਾਂ ਪਾਵੇ ਹੂ ਜੀ। ਇਸ਼ਕ ਇਬਾਦਤ ਗੱਲ ਪਤੇ ਦੀ, ਜੇ ਕੋਈ ਜਪੇ ਤਾਂ ਪਾਵੇ ਹੂ, ਯਾਰ ਦਾ ਅਰਥ ਹੀ ਸੋਈ ਜਾਣੇ ਜੋ ਆਪ ਮਿੱਟ ਕਮਾਵੇ ਹੂ। ਜਗ ਪਸ਼ੂਆਂ ਦੇ ਹੱਡ ਵਿਕੇ ਜੀ, ਜਗ ਪਸ਼ੂਆਂ ਦੇ ਹੱਡ ਵਿਕੇ ਜੀ, ਚੰਮ ਬੰਦੇ ਦੇ ਨਾ ਕੰਮ ਆਵੇ ਹੂ। ਜੋੜੇ ਨਾ ਤੂੰ ਨਾਮ ਦੀ ਗੱਠੜੀ, ਨਾਲ ਨਾ ਹੋਰ ਕੁਝ ਜਾਵੇ ਹੂ। ਜੋੜੇ ਨਾ ਤੂੰ ਨਾਮ ਦੀ ਗੱਠੜੀ, ਨਾਲ ਨਾ ਹੋਰ ਕੁਝ ਜਾਵੇ ਹੂ। ਅੰਤ ਵੇਲੇ ਸੰਗ ਸਾਈ ਹੋਸੀ, ਅੰਤ ਵੇਲੇ ਸੰਗ ਸਾਈ ਹੋਸੀ, ਕੌਣ ਬੰਦੇ ਨੂੰ ਸਮਝਾਵੇ ਹੂ, ਕੌਣ ਬੰਦੇ ਨੂੰ ਸਮਝਾਵੇ ਹੂ। ਜੀ ਬਿਲਕੁਲ, ਤੋ ਬਹੁਤ ਪਹਿਲਾਂ ਤੁਹਾਨੂੰ ਅਸੀਂ ਚੰਡੀਗੜ੍ਹ ਵੀ ਸੁਣਿਆ, ਤੇ ਉਸ ਦਿਨ ਲਾਈਵ ਦੇ ਵਿੱਚ ਕੋਸ਼ਿਸ਼ ਕੀਤੀ ਸੀ ਕਿ ਬਾਕੀ ਕਵੀਆਂ ਦੇ ਨਾਲ ਤੁਹਾਨੂੰ ਵੀ ਲਿਆਂਦਾ ਜਾਵੇ, ਪਰ ਅੱਜ ਜਿੰਨੇ ਰੰਗ ਸੁਣਨ ਨੂੰ ਮਿਲ ਰਹੇ ਆ ਤੁਹਾਡੀ ਕਵਿਤਾ ਦੇ, ਫੇਸਬੁੱਕ ਤੇ ਵੀ ਅਸੀਂ ਪੜ੍ਹਦੇ ਰਹਿੰਦੇ ਹਾਂ, ਤੋ ਬਹੁਤ ਵਧੀਆ ਲੱਗ ਰਿਹਾ ਕਿ ਇੰਨੇ ਵਰਾਇਟੀ ਮਿਲ ਰਹੀ ਹੈ ਸਾਨੂੰ। ਤੇ ਹੁਣ ਸਾਹਿਤ ਦੇ ਉੱਤੇ ਹੀ ਆਉਂਦੇ ਹਾਂ ਕਿ ਜੁੜਾਵ ਕਿਸ ਤਰੀਕੇ ਨਾਲ ਹੋਇਆ ਇਕਨੋਮਿਕਸ ਤੇ ਸਿਵਲ ਦੀ ਤਿਆਰੀ ਕਰਨਾ, ਤੇ ਮਤਲਬ ਕੁਰਸੀਆਂ ਤੋੜਨੀਆਂ ਪੈਂਦੀਆਂ ਉਹਦੇ ਲਈ ਤਿਆਰੀ ਕਰਦੇ ਬੈਠ ਬੈਠ ਕੇ, ਤੇ ਇੰਨੀ ਮਸਰੂਫੀਅਤ ਦੇ ਵਿੱਚੋਂ ਦੀ, ਤੇ ਕਵਿਤਾ ਵੱਲ ਕਿੱਦਾਂ ਤੁਹਾਡਾ ਗਿਆ ਰੁਝਾਨ? ਤੇਜਿੰਦਰ ਜੀ, ਤਿਆਰੀ ਮੈਂ ਬਾਅਦ ਚੋਂ ਸ਼ੁਰੂ ਕੀਤੀ। ਪਹਿਲਾਂ ਮੈਂ ਜਦੋਂ ਈਵਨ ਮੈਂ ਸਕੂਲ ਟਾਈਮ ਦੇ ਵਿੱਚ ਹੀ, ਜਦੋਂ ਸਾਨੂੰ ਨਾ 8ਵੀਂ ਦੇ ਵਿੱਚ ਪੰਜਾਬੀ ਦੀ ਕਿਤਾਬ ਲੱਗੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ, ਉਹਦੇ ਵਿੱਚ ਬਾਬਾ ਬੁੱਲੇ ਸ਼ਾਹ, ਪ੍ਰੋਫੈਸਰ ਮੋਹਨ ਸਿੰਘ, ਸ਼ਿਵ ਕੁਮਾਰ, ਕਵਿਤਾਵਾਂ ਉਹਨਾਂ ਦੀਆਂ ਆਉਂਦੀਆਂ ਸੀ, ਈਵਨ ਕਿੱਸਾ ਪੂਰਨ ਭਗਤ। ਤੇ ਮੈਨੂੰ ਮੇਰੇ ਪੰਜਾਬੀ ਦੇ ਟੀਚਰ ਨੇ ਕਹਿਣਾ ਕਿ ਚਲੋ, ਮੇਰੀ ਆਵਾਜ਼ ਥੋੜੀ ਉੱਚੀ ਹੁੰਦੀ ਸੀ ਬੱਚਿਆਂ ਬਾਕੀ ਬੱਚਿਆਂ ਨਾਲ, ਤਾਂ ਉਹਨੇ ਕਹਿਣਾ ਚੱਲ ਤੂੰ ਖੜਾ ਹੋ ਤੇ ਤੂੰ ਪੜ੍ਹ ਕੇ ਸੁਣਾ, ਤੂੰ ਪੜ੍ਹ ਕੇ ਸੁਣਾ ਕੇ ਕਲਾਸ ਦੇ ਵਿੱਚ, ਕਿਉਂਕਿ ਟੀਚਰ ਇੱਕ ਬੱਚੇ ਨੂੰ ਖੜਾ ਕਰਕੇ ਕਹਿੰਦੇ ਚਲੋ ਤੁਸੀਂ ਬਾਕੀ ਸਾਰਿਆਂ ਨੂੰ ਸੁਣਾਓ। ਉਹ ਫਿਰ ਮੈਂ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ, ਤੇ ਉਸ ਟਾਈਮ ਜਦੋਂ ਉਹ ਪੜ੍ਹਨੀਆਂ ਬੁੱਕ ਦੇ ਵਿੱਚ ਇੱਕ ਇੱਕ ਕਵਿਤਾ ਜਾਂ ਦੋ ਦੋ ਕਵਿਤਾ ਹਰ ਇੱਕ ਲੇਖਕ ਦੀ ਹੁੰਦੀ ਆ, ਤੇ ਫਿਰ ਜਦੋਂ ਕਈ ਵਾਰ ਕੁਦਰਤੀ ਹੋ ਜਾਂਦਾ ਕਿ ਜਦੋਂ ਦੁਨੀਆਂ ਵੱਲ ਵੇਖੀਦਾ ਫਿਰ ਸੋਚੀਦਾ ਕਿ ਇਹ ਕੀ ਆ, ਫਿਰ ਉਹ ਮਨ ਦੇ ਵਿੱਚ ਕੋਈ ਵਲਵਲੇ ਆ ਜਾਂਦੇ ਨੇ, ਫਿਰ ਕਈ ਵਾਰ ਲਿਖ ਦੇਈਦਾ। ਤੇ ਹੁਣ ਜਿਵੇਂ ਮੈਂ ਤੁਹਾਡੇ ਉੱਥੇ ਆਇਆ ਸੀ ਜਦੋਂ ਰਾਇਮਸ ਦੇ ਵਿਹੜੇ ਦੇ ਵਿੱਚ ਕੁਵੇਡਾ ਦੇ ਵਿੱਚ, ਤੇ ਪਹਿਲਾਂ ਤਾਂ ਮੈਨੂੰ ਕੁਵੇਡਾ ਦਾ ਮੀਨਿੰਗ ਨਹੀਂ ਸੀ ਪਤਾ ਕਿ ਕੁਵੇਡਾ ਦਾ ਮੀਨਿੰਗ ਕੀ ਆ। ਫਿਰ ਮੈਂ ਉੱਥੇ ਜਦੋਂ ਬੈਠਾ ਤੇ ਉਹ ਜਦੋਂ ਉੱਥੇ ਸਾਰਾ ਮਾਹੌਲ ਦੇਖਿਆ ਕਿ ਇੱਕ ਉਹ ਤੁਸੀਂ ਬੜਾ ਵਧੀਆ ਇੱਕ ਲੜਕਾ ਸੀ, ਉਹ ਫੇਸਬੁੱਕ ਤੇ ਵੀ ਦੇਖਿਆ, ਉਹ ਰਬਾਬ ਵਜਾ ਰਿਹਾ ਸੀ। ਜਦੋਂ ਰਬਾਬ ਵਜਾ ਰਿਹਾ ਸੀ ਤੇ ਉਹਦੀ ਧੁਣ, ਕਿਉਂਕਿ ਉਹ ਜਿਹੜੇ ਰੁੱਖ ਦੇ ਥੱਲੇ ਬਹਿ ਕੇ, ਤੇ ਸਿਆਲੀ ਦਿਨ ਸੀ, ਬੜਾ ਸੋਹਣਾ ਜਿਹਾ ਮਾਹੌਲ ਸੀ। ਮੈਂ ਉਦੋਂ ਕਵਿਤਾ ਲਿਖੀ ਸੀ ਉਹਦੇ ਉੱਤੇ ਵੀ, ਤੇ ਉਹ ਮੈਂ ਕਵਿਤਾ ਤੁਹਾਨੂੰ ਛੋਟੀ ਜਿਹੀ ਕਵਿਤਾ ਮੈਂ ਸੁਣਾਉਂਦਾ। ਗੁਲਮੋਹਰ ਦੇ ਰੁੱਖ ਹੇਠਾਂ ਇੱਕ ਸੁਪਨ ਦੁਨੀਆ ਵਸਦੀ ਹੈ, ਫਰਿਸ਼ਤੇ ਆ ਬੈਠਦੇ ਨੇ, ਰਲ ਸੰਵਾਦ ਰਚਦੇ ਨੇ, ਜਿੱਥੇ ਕਵਿਤਾ ਸੱਜਦੀ ਹੈ
ਤੇ ਨਜ਼ਮ ਨੱਚਦੀ ਹੈ, ਕਦੇ ਕੋਈ ਗਜ਼ਲ ਝੂਮਦੀ ਹੈ, ਰਬਾਬ ਪੌੜਾ ਚੁੰਮਦੀ ਹੈ। ਤਰਨਮ ਵੀ ਕੋਈ ਛੇੜਦਾ ਹੈ, ਖਿਆਲ ਕੋਈ ਖੇਡਦਾ ਹੈ, ਇੱਕ ਮੰਜ਼ਰ ਅਰਸ਼ੀ ਹੈ, ਰੂਹਾਂ ਨੂੰ ਜੋ ਜੋੜਦਾ ਹੈ। ਤੇ ਉਹ ਥੋੜਾ ਸੀਨ ਸੀ ਇਸੇ ਤਰ੍ਹਾਂ। ਮੈਂ ਕਦੀ ਜਦੋਂ ਕੋਈ ਮੈਨੂੰ ਸੀਨ ਨਜ਼ਰ ਆਉਂਦਾ ਤੇ ਉਹ ਮੈਂ ਮੌਕੇ ਤੇ ਉਹਦੇ ਹਿਸਾਬ ਨਾਲ ਲਿਖ ਦਿੰਦਾ ਹੁੰਦਾ। ਤੇ ਉਹ ਕਵਿਤਾ ਕੋਈ ਮਤਲਬ ਕਿ ਉਤਰਲੀ ਆਪਣੇ ਅੰਦਰ ਹੀ ਕਈ ਵਾਰ ਆ ਜਾਂਦੀ ਹੈ ਤੇ ਫਿਰ ਲਿਖ ਦੀਦੀ ਧੱਕੇ ਨਾਲ ਹੀ ਲਿਖੀ ਜਾਂਦੀ। ਜੇ ਕੋਈ ਕਵੇ ਕਿ ਬੈਠ ਕੇ ਲਿਖ ਦੋ ਉਹ ਨੀ ਲਿਖ ਸਕਦੇ। ਤੇ ਇਤਰਾ ਇਹ ਜਿਹੜਾ ਕਈ ਵਾਰ ਜਿਵੇਂ ਨਾ ਕਿਵੇਂ ਇੱਕ ਮਾਂ ਨੂੰ ਆਪਣੇ ਬੱਚੇ ਨਾਲ ਪਿਆਰ ਹੁੰਦਾ, ਇਸ ਤਰ੍ਹਾਂ ਕਵਿਤਾ ਵੀ ਆਪਣੇ ਅੰਦਰ ਤੋਂ ਉਪਜੀ ਹੈ। ਸੋ ਇਸੇ ਤਰ੍ਹਾਂ ਆਪਣੀ ਕਵਿਤਾ ਦਾ ਚਾਹੇ ਜਿਹੋ ਜਿਹੀ ਮਰਜ਼ੀ ਹੈਗੀ ਉਹਦੇ ਨਾਲ ਪਿਆਰ ਹੈ। ਤੇ ਇਹਦਾ ਮੇਰੀ ਇਕਨੋਮਿਕਸ ਨਾਲ ਕੋਈ ਲੈਣਾ ਦੇਣਾ ਨੀ ਹੈਗਾ, ਇਹਦਾ ਜਿਹੜਾ ਮੇਰੇ ਨਾਲ ਹੀ ਲੈਣਾ ਦੇਣਾ ਹੈਗਾ। ਕਈ ਵਾਰ ਇਹ ਮੇਰੇ ਨਾਲ ਆਪੇ ਵੀ ਗੱਲਾਂ ਕਰ ਲੈਂਦੀ ਹੈ। ਮੇਰੇ ਕੋਲ ਇੱਕ ਲਿਖੀ ਪਈ ਸੀ, ਹੁਣ ਮੇਰਾ ਕਾਗਜ਼ ਨੀ ਲੱਭ ਰਿਹਾ, ਉਹਦੇ ਚੋਂ ਮੈਂ ਜਿਸ ਤਰ੍ਹਾਂ ਪੋਇਮ ਮੇਰੇ ਨਾਲ ਗੱਲ ਕਰਦੀ ਹੈ ਮੈਂ ਪੋਇਮ ਨਾਲ ਗੱਲ ਕਰਦਾ। ਜੇ ਕੋਈ ਨੀ ਅਸੀਂ ਬਾਅਦ ਵਿੱਚ ਤੁਹਾਡੇ ਅਕਾਊਂਟ ਤੇ ਤੁਸੀਂ ਸਾਡੇ ਉਹ ਫੇਸਬੁੱਕ ਗਰੁੱਪ ਤੇ ਵੀ ਸ਼ੇਅਰ ਕਰਦੇ ਰਹਿੰਦੇ ਹੋ, ਤੁਸੀਂ ਉੱਥੇ ਵੀ ਕਰ ਸਕਦੇ ਹੋ, ਨਹੀਂ ਤਾਂ ਜੇ ਤੁਸੀਂ ਰਿਕਾਰਡ ਕਰਕੇ ਭੇਜ ਦਿਓ ਅਸੀਂ ਪੇਜ ਤੇ ਵੀ, ਤੁਸੀਂ ਆਪਣੀ ਆਈ ਡੀ ਦੇ ਉੱਤੇ ਰਿਕਾਰਡ ਕਰਕੇ ਪਾ ਦਿਓ, ਅਸੀਂ ਉੱਥੋਂ ਦੀ ਸ਼ੇਅਰ ਕਰ ਦਾਂਗੇ ਪੇਜ ਤੇ। ਬਹੁਤ ਧੰਨਵਾਦ ਤੇਜਿੰਦਰ ਜੀ, ਪਰ ਮੈਨੂੰ ਫਸਟ ਟਾਈਮ ਜਿਹੜਾ ਕਵਿਤਾ ਬੋਲਣ ਦਾ ਮੌਕਾ ਦਿੱਤਾ ਉਹ ਤੁਸੀਂ ਦਿੱਤਾ ਉੱਥੇ ਰਾਇਮਸ ਦੇ। ਵੈਸੇ ਮੈਂ ਇਸ ਤੋਂ ਪਹਿਲਾਂ ਮੈਂ ਕਦੀ ਇੰਨੇ ਚੰਗੀਆਂ ਰੂਹਾਂ ਨਾਲ ਜੁੜ ਰਹੇ ਹਾਂ ਤੇ ਅਸੀਂ ਸਿਰਫ ਇੱਕ ਮਾਧਿਅਮ ਬਣ ਜਾਂਦੇ ਹਾਂ ਕਿ ਇੱਕ ਉਹ ਜਿਹੜਾ ਰੂਹਾਨੀ ਐਕਸਪੀਰੀਅੰਸ ਹੈ ਤੇ ਇੱਕ ਕਵੀ ਹੈ ਉਹਦੇ ਵਿੱਚ ਅਸੀਂ ਇੱਕ ਮਾਈਕ ਫੜ ਕੇ ਖੜ ਜਾਂਦੇ ਹਾਂ, ਅਸੀਂ ਜ਼ਿਆਦਾ ਕੁਛ ਨਹੀਂ ਕਰਦੇ, ਅਸੀਂ ਇੱਕ ਜ਼ਰੀਆ ਬਣਦੇ ਹਾਂ, ਅਸੀਂ ਨਾ ਹੁੰਦੇ ਕੋਈ ਹੋਰ ਹੁੰਦਾ, ਹੋਰ ਨਹੀਂ ਤਾਂ ਕੋਈ ਹੋਰ ਹੁੰਦਾ। ਇੱਕ ਹੋਰ ਚੀਜ਼ ਤੇਜਿੰਦਰ ਜੀ, ਮੈਂ ਨਾ ਛੋਟੇ ਹੁੰਦੇ ਮੈਨੂੰ ਯਾਦ ਆਇਆ ਕਿ 8th ਦੇ ਵਿੱਚ ਸੀ ਤੇ ਮੈਂ ਨਾ ਜਸਵੀਰ ਜੱਸੀ ਸਿੰਗਰ ਨੇ ਪੰਜਾਬ ਦੇ ਬੜੇ ਵਧੀਆ ਸਿੰਗਰ ਨੇ, ਤੇ ਉਹਨਾਂ ਨੇ ਉਹਨਾਂ ਦੀ ਕੈਸਟ ਉਦੋਂ ਰੀਲ ਹੁੰਦੀ ਸੀ, ਦੂਜੀ ਕੈਸਟ ਆਉਂਦੀ ਹੁੰਦੀ ਸੀ, ਚਲੋ ਹੁਣ ਤਾਂ ਯੂਟਿਊਬ ਤੋਂ ਸੁਣ ਲੈਂਦੇ ਹਾਂ। ਤੇ ਉਹ ਕੈਸਟ ਸੀ ਨਿਸ਼ਾਨੀ ਪਿਆਰ ਦੀ, ਤੇ ਉਹਦੇ ਵਿੱਚ ਨਾ ਇੱਕ ਗਾਣਾ ਸੀ ਬਾਬੇ ਬੁੱਲੇ ਸ਼ਾਹ ਦਾ, ਤੇ ਉਹ ਜਦੋਂ ਮੈਂ ਆਪਣੀ ਸਿਲੇਬਸ ਦੀ ਬੁੱਕ ਵੇਖੀ ਤੇ ਉਹਦੇ ਵਿੱਚ ਵੀ ਉਹ, ਮੈਨੂੰ ਬੜਾ ਖੁਸ਼ ਹੋਇਆ ਮੈਂ ਕਿ ਬਈ ਇਹ ਜੋ ਗਾ ਰਹੇ ਉਹੀ ਲਿਰਿਕਸ ਇੱਥੇ ਆ। ਤੇ ਉਹ ਫਿਰ ਮੈਂ ਗਾਉਂਦੇ ਰਹਿਣਾ ਤੇ ਮੇਰੇ ਘਰਦਿਆਂ ਨੇ ਜਦੋਂ ਕਿਤੇ ਕਹਿਣਾ ਜੇ ਅਲੱਗ ਕੱਖ ਕੁੱਝ ਸੁਣਾ ਦੇ ਤੇ ਉਹੀ ਸੁਣਾ ਦੇਣਾ, ਤੇ ਜੇ ਸਾਨੂੰ ਵੀ ਸੁਣਾ ਦੋ ਤਾਂ ਬਹੁਤ ਵਧੀਆ ਹੋਊਗਾ, ਜੇ ਜਿੰਨਾ ਕੁ ਯਾਦ ਹੈ ਤੁਹਾਨੂੰ ਜੇ ਦੋ ਲਾਈਨਾਂ ਵੀ ਗੁਣਗੁਣਾ ਦੋ। ਬਾਬਾ ਬੁੱਲੇ ਸ਼ਾਹ ਦੀ ਕਾਫੀ ਹੈ ਉਹ, ਹਾਂਜੀ ਤੇ ਉਹ ਇੱਕ ਮਿੰਟ ਮੈਂ ਪਾਣੀ ਪੀ ਲਈ। ਤੇ ਉਹ ਸਰ ਇਸ ਤਰ੍ਹਾਂ ਸੀ, ਆਵੋ ਨੀ ਸੰਯੋਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਣ ਮਾਹੀ, ਨੀ ਮੈਂ ਵਰ ਪਾਇਆ ਰਾਂਝਣ ਮਾਹੀ, ਆਵੋ ਨੀ ਸੰਯੋਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਣ ਮਾਹੀ, ਅੱਜ ਤਾਂ ਰੋਜ ਮੁਬਾਰਕ ਚੜ੍ਹਿਆ ਰਾਂਝਣ ਸਾਡੇ ਵੇੜੇ ਵੜਿਆ, ਅੱਜ ਰੋਜ ਮੁਬਾਰਕ ਚੜ੍ਹਿਆ ਰਾਂਝਣ ਸਾਡੇ ਵੇੜੇ, ਹੱਥ ਖੂਨ ਨਿਮਾ ਵਰ ਪਾਇਆ
ਰਾਂਝਣ ਮਾਹੀ। ਜੀ ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਮੈਨੂੰ ਵੀ ਸਰਪ੍ਰਾਈਜ਼ ਕਰਤਾ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਅੱਜ ਅਸੀਂ ਕੀ ਕਰਾਂਗੇ, ਤੇ ਮੇਰੇ ਲਈ ਵੀ ਪਲੇਜ਼ੈਂਟ ਸਰਪ੍ਰਾਈਜ਼ ਹੈ ਕਿ ਇੱਕਦਮ ਤੁਸੀਂ ਦੱਸਿਆ ਤੇ ਬਿਲਕੁਲ ਤਿਆਰ ਵੀ ਹੋ ਗਏ। ਬਹੁਤ ਸ਼ੁਕਰੀਆ ਤੁਹਾਡਾ, ਤੇ ਬਹੁਤ ਵਧੀਆ ਲੱਗਿਆ। ਹੁਣ ਅਸੀਂ ਥੋੜਾ ਜਿਹਾ ਵਧੀਆ ਕਿ ਤੁਹਾਡੇ ਪੜ੍ਹਦੇ ਟਾਈਮ, ਲਿਟਰੇਚਰ ਨੂੰ ਪੜ੍ਹਦੇ ਟਾਈਮ ਕੁਛ ਕਵੀ ਹੁੰਦੇ ਜਿਹੜੇ ਕਿ ਬਹੁਤ ਪ੍ਰਭਾਵਿਤ ਕਰ ਦਿੰਦੇ ਆ ਕਿਸੇ ਇਨਸਾਨ ਨੂੰ, ਉਹ ਤੁਹਾਨੂੰ ਕੌਣ ਪ੍ਰਭਾਵਿਤ ਕਰਦਾ, ਕੌਣ ਐਸੇ ਆ ਜਿਹਨਾਂ ਨੂੰ ਤੁਸੀਂ ਪੜ੍ਹਦੇ ਹੋ ਜਾਂ ਹਮੇਸ਼ਾ ਦੇਖਦੇ ਹੋ ਕਿ ਮੈਂ ਹਾਂ ਇਹ ਕਵੀ ਹੈ, ਮੈਂ ਇਹਨਾਂ ਨੂੰ ਫੋਲੋ ਕਰਦਾ ਹਾਂ ਜਾਂ ਪੜ੍ਹਨਾ? ਮੈਂ ਤਜਿੰਦਰ ਜੀ, ਜਿਹੜੀ ਨਾ ਕੋਈ ਇੱਕ ਤੇ ਚਲੋ ਕਿਸੇ ਇੱਕ ਨੂੰ ਕਹਿਣਾ ਤੇ ਪੜ੍ਹਨਾ ਸਭ ਤੋਂ ਜ਼ਿਆਦਾ, ਜਿਹੜਾ ਮੈਨੂੰ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਪੜ੍ਹਿਆ ਨਾ, ਮੈਂ ਨਾਨਕ ਪਾਤਸ਼ਾਹ ਇੱਕ ਰਿਲੀਜੀਅਸ ਆਈਡੈਂਟੀ ਤੇ ਹੈਗੇ ਨੇ, ਇਹਦੇ ਚੋਂ ਤੇ ਕੋਈ ਦੋ ਰਾਏ ਹੈ ਹੀ ਨਹੀਂ। ਪਰ ਜਦੋਂ ਤੁਸੀਂ ਨਾਨਕ ਪਾਤਸ਼ਾਹ ਨੂੰ ਜਾਂ ਭਗਤ ਕਬੀਰ ਜੀ ਨੂੰ ਪੜ੍ਹਦੇ ਆ ਜਾਂ ਨਾਮਦੇਵ ਜੀ ਨੂੰ ਮੈਂ ਬਹੁਤ, ਤੇ ਇਹ ਇਹ ਜਦੋਂ ਇਹਨਾਂ ਨੂੰ ਪੜ੍ਹਦੇ ਆ ਨਾ, ਤੇ ਇਹਨਾਂ ਨੇ ਨਾ ਹਰੇਕ ਵਿਸ਼ੇ ਤੇ ਗੱਲ ਕੀਤੀ ਹੈ। ਇਹਨਾਂ ਨੇ ਜਨਮ ਤੇ ਮਰਨ ਤੇ ਵਿਆਹ ਤੇ ਸਮਾਜ ਤੇ ਰਾਜਨੀਤੀ ਤੇ ਕੋਈ ਵਿਸ਼ਾ ਛੱਡਿਆ ਹੀ ਨਹੀਂ, ਧਰਮ ਦੇ ਉੱਤੇ। ਮਤਲਬ ਕਿ ਤੁਸੀਂ ਵੇਖੋ ਕਿ ਇੱਕ ਕਿੰਨੀ ਵੱਡੀ ਗੱਲ ਹੈ ਕਿ ਇੱਕ ਆਰਤੀ ਦੇ ਵਿੱਚ ਪੂਰਾ ਵਿਸ਼ਵ ਬ੍ਰਹਿਮੰਡ ਨੂੰ ਸਮੋ ਜਾਣਾ ਇੱਕ ਆਰਤੀ ਦੇ ਵਿੱਚ, ਤੇ ਜਦੋਂ ਤੇ ਫਿਰ ਦੂਸਰੀ ਗੱਲ ਕਿ ਜਦੋਂ ਫਿਰ ਮੈਂ ਉੱਥੇ ਹੀ ਘੁੰਮ ਫਿਰ ਕੇ ਮੇਰੀ ਸੂਈ ਉੱਥੇ ਆ ਜਾਂਦੀ ਕਿ ਸੱਚਖੰਡ ਹਰਿਮੰਦਰ ਸਾਹਿਬ ਚੋਂ ਜਦੋਂ ਆਰਤੀ ਬੋਲਦੇ ਆ ਤੇ ਉਹ ਆਰਤੀ ਚਾਰ ਪੰਜ ਆਰਤੀਆਂ ਮਿਕਸ ਹੁੰਦੀਆਂ ਨੇ। ਪਹਿਲਾਂ ਸ਼ੁਰੂਆਤ ਹੁੰਦੀ ਨਾਨਕ ਪਾਤਸ਼ਾਹ ਦੀ ਆਰਤੀ ਤੋਂ, ਫਿਰ ਭਗਤ ਭੰਨਾ ਜੀ ਦੀ ਆਰਤੀ ਵੀ ਆ ਜਾਂਦੀ ਆ, ਗੋਪਾਲ ਤੇਰਾ ਆਰਤਾ ਜੋ ਜਨ ਤੁਮ ਦੀ ਭਗਤ ਕਰੰਤੇ ਤਿੰਕੇ ਕਾਲ ਸਵਾਰਤਾ, ਮਤਲਬ ਕਿ ਫਿਰ ਵਿੱਚ ਭਗਤ ਕਬੀਰ ਜੀ ਦੀ ਆਰਤੀ ਆ ਜਾਂਦੀ ਆ, ਰਵਿਦਾਸ ਜੀ ਦੀ ਆਰਤੀ ਆ ਜਾਂਦੀ ਆ। ਸੋ ਜਿਹੜੀ ਸਭ ਤੋਂ ਜ਼ਿਆਦਾ ਮੈਂ ਕੱਲਾ ਮੈਂ ਖੁਦ ਨੂੰ ਨਹੀਂ ਕਹਿ ਸਕਦਾ, ਪੰਜਾਬ ਦਾ ਕੋਈ ਵੀ ਕਵੀ ਜੇ ਪੰਜਾਬ ਦਾ ਜੇ ਮਿੱਟੀ ਨਾਲ ਪਿਆਰ ਕਰਦਾ ਜਾਂ ਪੰਜਾਬ ਦੀ ਉਹਦੇ ਅੰਦਰ ਖੁਸ਼ਬੂ ਹੁੰਦੀ ਆ, ਤੇ ਉਹ ਉਹ ਮੈਨੂੰ ਨਹੀਂ ਲੱਗਦਾ ਕਿ ਉਹਦੇ ਉੱਤੇ ਗੁਰਬਾਣੀ ਦਾ ਪ੍ਰਭਾਵ ਨਾ ਪਵੇ। ਗੁਰਬਾਣੀ ਤੋਂ ਗੁਰਬਾਣੀ ਦਾ ਪ੍ਰਭਾਵ ਤੁਸੀਂ ਰਹੇਗਾ ਹੀ ਰਹੇਗਾ, ਬਹੁਤ ਸਹੀ। ਤੇ ਉਸ ਤੋਂ ਬਾਅਦ ਜੇ ਆਪਾਂ ਲਿਟਰੇਰੀ ਵਰਲਡ ਦੇ ਉੱਤੇ ਆਈਏ ਤੇ ਲਿਟਰੇਰੀ ਵਰਲਡ ਦੇ ਵਿੱਚ ਬਹੁਤ ਸਾਰੇ ਕਵੀ ਨੇ, ਕੱਲੇ ਇੱਕ ਕਵੀ ਨਹੀਂ, ਕਈ ਬਹੁਤ ਸਾਰੇ ਨਾਂ ਹੈਗੇ ਨੇ। ਹੁਣ ਰੀਸੈਂਟਲੀ ਹੁਣ ਨਵੀਂ ਕਵਿਤਾ ਦੇ ਵਿੱਚ ਜਦੋਂ ਉੱਥੇ ਕੋਮਲ ਨੂੰ ਮਿਲੇ ਵੀ, ਕਰਨਜੀਤ ਕੋਮਲ ਨੇ ਬਹੁਤ ਸੋਹਣੀ ਕਿਤਾਬ ਲਿਖੀ ਬਰਕਤ, ਰਾਣੀ ਤੱਤ ਹਰਮੰਦੀ ਬਹੁਤ ਸੋਹਣੀ ਆ। ਇਸ ਤਰ੍ਹਾਂ ਮੇਰਾ ਛੋਟਾ ਬ੍ਰਦਰ ਵੀ ਆ ਰਵੀ, ਉਹ ਵੀ ਲਿਖਦਾ ਬਹੁਤ ਸੋਹਣੀ ਕਵਿਤਾ ਲਿਖੀ। ਤੇ ਨਵੇਂ ਨਵੇਂ ਜਿਹੜੇ ਹੁਣ ਬਹੁਤ ਸਾਰੇ ਨਵੇਂ ਮੁੰਡਾ ਨਵਾਬ ਖਾਨ ਹੈ ਜਾਂ ਹੋਰ ਬੜੇ ਨਵੇਂ ਨਵੇਂ ਸ਼ਾਇਰ ਨੇ, ਤੇ ਇੱਕ ਭੈਣ ਹੈ ਨੀਲੂ ਜਰਮਨੀ, ਮੈਂ ਫੇਸਬੁੱਕ ਤੇ ਉਹਨਾਂ ਦੀ ਪੜ੍ਹਦਾ ਹੁੰਦਾ, ਤੇ ਬਹੁਤ ਸੋਹਣੀ ਕਵਿਤਾ ਲਿਖ ਰਹੇ। ਜਾਂ ਪਾਕਿਸਤਾਨ ਦੇ ਵਿੱਚੋਂ ਬਹੁਤ ਵਧੀਆ ਸ਼ਾਇਰ ਜਿਵੇਂ ਸਾਬਰ ਅਲੀ ਸਬਰ ਸਾਹਿਬ, ਬਾਬਾ ਨਜ਼ਮੀ ਸਾਹਿਬ, ਮੁਹੰਮਦ ਮੁਜਾਹਿਦੀਨ, ਆਪਣਾ ਮੇਰੇ ਨਾਲ ਫੇਸਬੁੱਕ ਤੇ ਅਟੈਚ ਵੀ ਨੇ, ਤੇ ਬਹੁਤ ਜਿਹੜੀ ਹੁਣ ਨਾ ਮੈਂ ਇਹਨੂੰ ਪੋਜ਼ਿਟਿਵ ਹੀ ਲੈਣਾ ਕਿ ਹੁਣ ਜਿਹੜੀ ਕਵਿਤਾ ਦੁਬਾਰਾ ਉੱਭਰ ਕੇ ਆ ਰਹੀ ਹੈ ਜਾਂ ਸੋਸ਼ਲ ਮੀਡੀਆ ਰਾਹੀਂ ਕਵਿਤਾ ਦਾ ਪ੍ਰਚਾਰ ਹੋ ਰਿਹਾ, ਜਾਂ ਜਿਸ ਤਰ੍ਹਾਂ ਅੱਜ ਅਸੀਂ ਵੀ ਜਿਹੜਾ ਉਪਰਾਲਾ ਕਰ ਰਹੇ ਹਾਂ ਜਾਂ ਰਾਈਮਸ ਦੇ ਪੇਜ ਦੇ ਉੱਤੋਂ ਚੱਲ ਰਿਹਾ, ਜਾਂ ਹੋਰ ਵੀ ਜਿਹੜੀ ਜਿਵੇਂ ਜਾਂ ਮਨਪ੍ਰੀਤ ਵੀਰਾ ਜਿੰਨੇ ਹਰਮਨ ਦੇ ਬਹੁਤ ਵਧੀਆ ਗੀਤ ਗਾਏ ਰਾਣੀ ਤੱਤ ਦੇ ਵਿੱਚ, ਮਨਹੀਰ ਵੀਰਾ ਆ ਭੱਟੀ, ਮਨਪ੍ਰੀਤ ਭੱਟੀ, ਤੇ ਮਤਲਬ ਕਿ ਨਵੀਂ ਪੀੜ੍ਹੀ ਕਵਿਤਾ ਦੇ ਨਾਲ ਸਾਹਿਤ ਦੇ ਨਾਲ ਮਤਲਬ ਕਿ ਆਪਣੇ ਆਪ ਜੁੜ ਰਹੀ ਹੈ। ਤੇ ਹੁਣ ਤੇ ਫੇਸਬੁੱਕ ਦੇ ਉੱਤੇ ਦੇਖੀਏ ਤੇ ਜਿਵੇਂ ਕਵਿਤਾ ਦਾ ਹਾੜ ਆਇਆ ਹੋਇਆ, ਤੇ ਸੋ ਕਵਿਤਾ ਇੰਨੀ ਜਿਹੜੀ ਆ, ਇੰਨੀ ਜ਼ਿਆਦਾ ਕਵਿਤਾ ਆਣੀ ਵੀ ਮੈਂ ਇਹਨੂੰ ਜੇ ਇਹਨੂੰ ਪੋਜ਼ਿਟਿਵਲੀ ਲਈਏ ਤੇ ਇਹਦਾ ਮਤਲਬ ਕਿ ਬਹੁਤ ਸਾਰੇ ਲੋਕ ਇੱਕ ਦੂਜੇ ਨੂੰ ਪੜ੍ਹ ਰਹੇ ਨੇ, ਇੱਕ ਦੂਜੇ ਬਾਰੇ ਪੜ੍ਹ ਰਹੇ ਨੇ, ਸਮਾਜ ਨੂੰ ਸਮਝ ਰਹੇ ਨੇ ਜਾਂ, ਪਰ ਕਵਿਤਾ ਦਾ ਮਿਆਰ ਹੋਣਾ ਚਾਹੀਦਾ। ਇਹ ਗੱਲ ਮੈਂ ਨਾਲ ਸਮਝਦਾ ਕਿ ਕਵਿਤਾ ਬਿਲਕੁਲ ਵੀ
ਉਹ ਕੋਈ ਹੁਣ ਬਿਲਕੁਲ ਕਵਿਤਾ ਦਾ ਲੈਵਲ ਹੀ ਸੁੱਟ ਦੇ ਜਾਂ ਉਹਦੇ ਵਿੱਚ ਕੁਝ ਹੋਵੇ ਹੀ ਨਾ। ਸੋ ਇਸ ਕਰਕੇ ਜਿਹੜੀ ਕਵਿਤਾ ਗੁਰੂਆਂ ਪੀਰਾਂ ਦੀ ਬਖਸ਼ਾਈ ਹੋਈ ਹੈ, ਸੋ ਇਸ ਕਰਕੇ ਕਵਿਤਾ ਦਾ ਬੜਾ ਮੁਕਾਮ ਬੜਾ ਉੱਚਾ ਆ। ਕਵਿਤਾ ਕਵਿਤਾ ਦੇ ਅੱਗੇ ਅਸੀਂ ਨਤਮਸਤਕ ਵੀ ਹੁੰਦੇ ਹਾਂ, ਤੇ ਇਸ ਕਰਕੇ ਕਵਿਤਾ ਦਾ ਮਿਆਰ ਜਿੱਦਾਂ ਜਿਹੜੀ ਕਵਿਤਾ ਹੈ ਉਹਦਾ ਇੱਕ ਮਿਆਰ ਰਹਿਣਾ ਚਾਹੀਦਾ। ਜੀ ਜੀ ਹਾਂਜੀ। ਤੋ ਇੱਕ ਹੋਰ ਕਵਿਤਾ ਸੁਣਦੇ ਜੀ ਤੁਹਾਤੋਂ ਤੇ ਅੱਗੇ ਫਿਰ ਗੱਲ ਵਧਾਉਂਦੇ ਜੀ। ਕੋਈ ਤੁਹਾਡੀ ਤੁਸੀਂ ਦੱਸ ਦਿਓ ਜੇ ਹਿੰਦੀ ਚੋ ਜਾਂ ਪੰਜਾਬੀ ਚੋ ਕਿਸ ਤਰ੍ਹਾਂ ਤੁਹਾਡੀ ਜੇ ਖੁੱਲੀ ਛੁੱਟੀ ਹੈ ਜੀ ਤੁਹਾਨੂੰ। ਠੀਕ ਹੈ ਜੀ, ਹਿੰਦੀ ਵੀ ਤੁਸੀਂ ਇੱਕ ਸੁਣਾਤੀ ਹੋਰ ਸੁਣਾ ਸਕਦੇ ਹੋ ਹਿੰਦੀ। ਇੱਕ ਮੈਂ ਆਪਣੇ ਮੇਰਾ ਬ੍ਰਦਰ ਹੈ ਛੋਟਾ, ਮੈਂ ਉਹਦੀ ਕਵਿਤਾ ਸੁਣਾਵਾਂਗਾ ਜੇ ਆਗਾ ਹੋਵੇ ਤੁਹਾਡੀ, ਰਵੀ ਰਾਹੀ ਤੇ ਉਹਨਾਂ ਦੀ ਕਿਤਾਬ ਵੀ ਆਈ ਸੀ ਆਕਾਸ਼ ਗੰਗਾ। ਇਹ ਕਵਿਤਾ ਮੈਨੂੰ ਬਹੁਤ ਪਿਆਰੀ ਲੱਗਦੀ ਆ, ਰਵੀ ਨੇ ਲਿਖੀ ਆ। ਜਿਹੜਾ ਜਿਹੜਾ ਦੌਰ ਹਨੇਰਿਆਂ ਦਾ ਉਹਨੂੰ ਠੱਲ ਤਾਂ ਪੈਣੀ ਸੀ ਜੀ, ਜਿਹੜਾ ਦੌਰ ਹਨੇਰਿਆਂ ਦਾ ਉਹਨੂੰ ਠੱਲ ਤਾਂ ਪੈਣੀ ਸੀ, ਜਿੰਨਾ ਭਾਂਬੜ ਬਾਲੇ ਆ ਉਹ ਹੁਣ ਵੀ ਮਗਦੇ ਪਏ। ਮੈਨੂੰ ਲੱਗਦਾ ਰੋਸ਼ਨੀਆਂ ਮੁੱਕ ਕੀਤਾ ਇੱਧਰ ਨੂੰ, ਐਵੇਂ ਨੀ ਚਾਨਣ ਦੇ ਇੱਥੇ ਦੀਵੇ ਜਗਦੇ ਪਏ। ਮੰਜ਼ਲਾਂ ਦੇ ਪਾਂਦੀ ਜੋ ਕਦੇ ਅੱਕਦੇ ਥੱਕਦੇ ਨਾ, ਮੰਜ਼ਲਾਂ ਦੇ ਪਾਂਦੀ ਜੋ ਕਦੇ ਅੱਕਦੇ ਥੱਕਦੇ ਨਾ, ਉਹ ਵਿੱਚ ਤੂਫਾਨਾਂ ਦੇ ਵਾਂਗ ਦਰਿਆਵਾਂ ਵਗਦੇ ਗਏ। ਮੈਨੂੰ ਲੱਗਦਾ ਰੋਸ਼ਨੀਆਂ ਮੁੱਕ ਕੀਤਾ ਇੱਧਰ ਨੂੰ, ਐਵੇਂ ਨੀ ਚਾਨਣ ਦੇ ਇੱਥੇ ਦੀਵੇ ਜਗਦੇ ਪਏ। ਜੀ ਜੀ, ਜੋ ਹੋ ਮਸ਼ਹੂਰ ਗਏ ਉਹਨਾਂ ਕੀਤੀ ਘਾਲਣਾ ਸੀ, ਜੋ ਹੋ ਮਸ਼ਹੂਰ ਗਏ ਉਹਨਾਂ ਕੀਤੀ ਘਾਲਣਾ ਸੀ, ਸਦਾ ਚੱਕ ਕਿਤਾਬਾਂ ਨੂੰ ਸਫਰਾਂ ਵਿੱਚ ਭੱਜਦੇ ਰਹੇ। ਮੈਨੂੰ ਲੱਗਦਾ ਰੋਸ਼ਨੀਆਂ ਮੁੱਕ ਕੀਤਾ ਇੱਧਰ ਨੂੰ, ਐਵੇਂ ਨੀ ਚਾਨਣ ਦੇ ਇੱਥੇ ਦੀਵੇ ਜਗਦੇ ਪਏ, ਐਵੇਂ ਨੀ ਚਾਨਣ ਦੇ ਇੱਥੇ ਦੀਵੇ ਜਗਦੇ ਪਏ। ਬਹੁਤ ਵਧੀਆ ਜੀ, ਬਹੁਤ ਵਧੀਆ। ਤੇ ਇੱਕ ਮੈਂ ਹੁਣ ਆਪਣੀ ਕਵਿਤਾ ਵੀ ਨਾਲ ਹੀ ਸੁਣਾ ਦਿਆਂ ਜੀ। ਬਿਲਕੁਲ ਜੀ ਬਿਲਕੁਲ, ਇਰਸ਼ਾਦ। ਇਹ ਹਿੰਦੀ ਦੇ ਵਿੱਚ ਜਿਹੜੀ ਕਵਿਤਾ ਆ ਜੀ ਜੀ, ਤੇ ਅਭੀ ਮੇਰੇ ਚਿਹਰੇ ਸੇ ਅੰਦਾਜ਼ੇ ਨਾ ਕਰ, ਅਭੀ ਮੇਰੇ ਚਿਹਰੇ ਸੇ ਅੰਦਾਜ਼ੇ ਨਾ ਕਰ, ਅਭੀ ਇਸ ਪੇ ਸ਼ਬਾਬ ਆਨਾ ਬਾਕੀ ਹੈ। ਵਾਹ ਵਾਹ। ਇਨ ਝੁਕੀ ਆਖੋ ਕੋ, ਇਨ ਝੁਕੀ ਆਖੋ ਕੋ ਬੇਜ਼ੁਬਾਨ ਨਾ ਸਮਝ, ਅਭੀ ਇਨਮੇ ਰਬਾਬ ਆਨਾ ਬਾਕੀ ਹੈ। ਵਾਹ ਵਾਹ। ਸੋਚ ਸੇ ਲਗਤਾ ਹੂੰ ਅਭੀ ਸ਼ਾਂਤ ਸਮੁੰਦਰ ਕੀ ਤਰ੍ਹਾਂ, ਸੋਚ ਸੇ ਲਗਤਾ ਹੂੰ ਅਭੀ ਸ਼ਾਂਤ ਸਮੁੰਦਰ ਕੀ ਤਰ੍ਹਾਂ, ਅਭੀ ਇਸਮੇ ਸੈਲਾਬ ਆਨਾ ਬਾਕੀ ਹੈ। ਅਭੀ ਤੋ ਦੇਖਤੇ ਹੈ ਹਮ, ਅਭੀ ਤੋ ਦੇਖਤੇ ਹੈ ਹਮ ਤੁਝੇ ਚੋਰ ਨਿਗਾਹੋ ਸੇ, ਅਭੀ ਤੋ ਦੇਖਤੇ ਹੈ ਹਮ ਤੁਝੇ ਚੋਰ ਨਿਗਾਹੋ ਸੇ, ਅਭੀ ਉਧਰ ਸੇ ਅਦਾਬ ਆਨਾ ਬਾਕੀ ਹੈ। ਵਾਹ ਵਾਹ ਵਾਹ। ਹੋਗੇ ਹਮ ਹੋਗੇ ਹਮ ਕਭੀ ਤੇਰੇ ਚਹੇਤੋ ਕੀ ਕਤਾਰੋ ਮੇ, ਹੋਗੇ ਹਮ ਕਭੀ ਤੇਰੇ ਚਹੇਤੋ ਕੀ ਕਤਾਰ ਮੇ, ਅਭੀ ਵੋ ਖਾਬ ਆਨਾ ਬਾਕੀ ਹੈ, ਅਭੀ ਵੋ ਖਾਬ ਆਨਾ ਬਾਕੀ। ਵਾਹ ਜੀ ਵਾਹ ਵਾਹ, ਬਹੁਤ ਬਹੁਤ ਉਮਦਾ, ਧੰਨਵਾਦ ਤੇਜਿੰਦਰ ਜੀ। ਤੋ ਅੱਗੇ ਗੱਲ ਵਧਾਉਂਦੇ ਹਾਂ, ਸਾਡੇ ਕੋਲ ਇੱਕ ਦੋ ਵਿਸ਼ੇ ਹੈਗੇ ਆ। ਇੱਕ ਜੇ ਅੰਮ੍ਰਿਤਸਰ ਦੀ ਗੱਲ ਹੋ ਰਹੀ ਹੋਵੇ ਤੇ ਅਸੀਂ ਆਪਣੇ ਬਚਪਨ ਦਾ ਸਮੇਂ ਚ ਜੋ ਅੰਮ੍ਰਿਤਸਰ ਨੇ ਦੇਖਿਆ ਤੇ ਜੋ ਪੰਜਾਬ ਨੇ ਦੇਖਿਆ, ਉਹਦੀਆਂ ਕਿਸ ਤਰੀਕੇ ਦੀਆਂ ਯਾਦਾਂ ਤੁਹਾਡੇ ਨਾਲ 84 ਦੀਆਂ, ਤੇ ਉਸ ਸ਼ਹਿਰ ਦਾ ਕੀ ਕਹਿਣਾ ਹੈ ਉਸ ਬਾਰੇ, ਉਸ ਸ਼ਹਿਰ ਦੇ ਕੀ ਵਿਚਾਰ ਹੈ ਜੋ ਉੱਥੇ ਹੋਇਆ ਜਾਂ ਜਿਹੜੀਆਂ ਘਟਨਾਵਾਂ ਉੱਥੇ ਤੱਕ ਲੈ ਕੇ ਗਈਆਂ ਜੋ ਕਿ ਕਲਾਈਮੈਕਸ ਬਣ ਕੇ ਸਾਡੇ ਸਾਹਮਣੇ ਆਇਆ। ਇੱਕ ਰੈਜ਼ੋਲੂਸ਼ਨ ਤਾਂ ਚਲੋ ਉਹ ਤੋਂ ਬਾਅਦ ਹੋਇਆ ਸੀ। ਜਿਹੜਾ ਸਰ ਮੇਰਾ ਜਨਮ ਹੈ ਉਹ 1990 ਦਾ, 84 ਮੇਰੇ ਜਨਮ ਤੋਂ ਪਹਿਲਾਂ ਹੀ ਹੋ ਚੁੱਕਿਆ ਸੀ, ਪਰ ਜਿਸ ਤਰ੍ਹਾਂ ਅਸੀਂ ਇੱਥੇ ਦੇਖਦੇ ਰਹੇ ਆ ਜਾਂ ਮਾਹੌਲ ਹਰ ਸਾਲ ਇੱਥੇ ਮਾਹੌਲ ਜਦੋਂ ਕੱਲੂ ਘਰੇ ਦਾ ਦਿਨ ਹੁੰਦਾ ਦੇਖਦੇ, ਹੁਣ ਫੋਰਸ ਦੇ ਵਿੱਚ ਆ ਤੇ ਹੁਣ ਵੀ ਸਾਡੀ ਐਮਰਜੈਂਸੀ ਡਿਊਟੀ ਲੱਗ ਜਾਂਦੀ ਹੈ,
हाँ जी समझते हैं इस चीज नू के लोगों के विच किस तरीके का रिएक्शन हैगा पर जे मैं जे अमृतसर के तौर पर गल करा तो साढ़े अमृतसर के विच ये जिहड़ी जो भी नजर आ रहा ना जो भी मीडिया दिखा रही है लोगों के विच गल्लां चल रही ने सरकारां दरबारां दे अंदर साढ़े अमृतसर के विच हिंदू सिख मुस्लिम सारे एक दूजे ने ऐ रहिंदे आ कि जिवें परिवार ही हुंदा है बस ये है कि एक मां दे ढिड्डो जायदे नहीं हैगे पर भरावां नालों घट भी नहीं हैगे हुण मेरा दोस्त है इदरीसुद्दीन मैं जिदन ईद हुंदी असीं उहनां दे घर हुंदे आ जिस दिन गुरपुरब हुंदा उह साडे घर हुंदे आ मेरे जिहड़ी स्कूलिंग आ मेरी स्कूलिंग सारी जिहड़ी जिथे उथे उस सारी क्लास दे विच सारी साडे नाल 80% families दे जिहड़े बच्चे सारे हिंदू सी सानू पर कदी एहसास नहीं होया कि वी आर बिलोंग्स टू सिख कम्युनिटी जां कोई एहसास होया होवे जां किसे जात पात दा एहसास होया होवे जां किसे धर्म दा एहसास होया होवे कि इन्ना वधिया माहौल है अमृतसर दा पर हुण दुख की हो रहा कि पिछले जदों दा आ सोशल मीडिया दा रुझान वध्या हां मैं ये पिछले 10 सालां दे विच पता नहीं की ਇਹੋ ਜਿਹੀ ਗੱਲ ਹੋਈ ਆ ਕਿ 10-12 ਸਾਲਾਂ ਦੇ ਵਿੱਚ ਕਿ ਹੁਣ ਆਪਸ ਦੇ ਵਿੱਚ ਜਿਹੜੀਆਂ ਇਹ ਗੱਲਾਂ ਤੁਰ ਪਈਆਂ ਕਿ ਇਹ ਪਹਿਲਾਂ ਹਿੰਦੂ ਆਏ ਜਾਂ ਪਹਿਲਾਂ ਸਿੱਖ ਆਏ ਜਾਂ ਮੁਸਲਮਾਨ ਵਿਦੇਸ਼ੀ ਨੇ ਜਾਂ ਹਿੰਦੂ ਵਿਦੇਸ਼ੀ ਨੇ ਜਾਂ ਪਤਾ ਨੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਤੁਰੀਆਂ ਹੁਣ ਜਿਹੜੀ ਮੈਂ ਇਹਨੂੰ ਬੜਾ ਡੇਂਜਰਸ ਸਾਈਨ ਮੰਨਦਾ ਕਿ ਜਿਹੜੀ ਵਟਸਐਪ ਯੂਨੀਵਰਸਿਟੀ ਆ ਲੋਕੀ ਲਿਟਰੇਚਰ ਨੂੰ ਅੱਜ ਤੁਸੀਂ ਵੇਖੋ ਲਾਇਬ੍ਰੇਰੀਆਂ ਖਾਲੀ ਪਈਆਂ ਨੇ ਉੱਥੇ ਲੋਕੀ ਕੀ ਕਰ ਰਹੇ ਆ ਕਿ ਵਟਸਐਪ ਦੇ ਉੱਤੇ ਕੋਈ ਮੈਸੇਜ ਆਉਂਦਾ ਤੇ ਉਹ ਮੈਸੇਜ ਨੂੰ ਫਾਰਵਰਡ ਕਰਨਾ ਸ਼ੁਰੂ ਕਰ ਦਿੰਦੇ ਆ ਜਾਂ ਉਹਨੂੰ ਹੀ ਆਪਣੇ ਗਿਆਨ ਦੀ ਧਾਰਨਾ ਬਣਾ ਕੇ ਬਹਿ ਜਾਂਦੇ ਆ ਉਹਦੇ ਤੇ ਇਹ ਨਹੀਂ ਦੇਖਦੇ ਕਿ ਇਹ ਸੱਚ ਆ ਜੇ ਝੂਠ ਆ ਤੇ ਉਹ ਹੁਣ ਬਹੁਤ ਸਾਰੇ ਜਿਹੜੇ ਇਸ ਤਰੀਕੇ ਦੇ ਜਿਹੜੇ ਹੈਗੇ ਨੇ ਲੋਕ ਗੱਲ ਕਰ ਰਹੇ ਨੇ ਤੇ ਉਹਨਾਂ ਨੂੰ ਇੱਕ ਕਿਤਾਬਾਂ ਤੋਂ ਦੂਰੀ ਹੋ ਜਾਣੀ ਜਾਂ ਵਿਸ਼ੇ ਤੋਂ ਦੂਰ ਹੋ ਕੇ ਉਹ ਸਿਰਫ ਸੁਣੀ ਸੁਣਾਈ ਗੱਲ ਦੇ ਉੱਤੇ ਰਿਐਕਟ ਕਰ ਰਹੇ ਨੇ ਤੇ ਇਸੇ ਕਰਕੇ ਹੁਣ ਕੀ ਹੁੰਦਾ ਜਦੋਂ ਲੋਕਡਾਊਨ ਹੁੰਦਾ ਜਾਂ ਕੋਈ ਐਮਰਜੈਂਸੀ ਦਾ ਪੀਰੀਅਡ ਹੁੰਦਾ ਤਾਂ ਇੰਟਰਨੈਟ ਸ਼ਟ ਡਾਊਨ ਕਰਨਾ ਪੈਂਦਾ ਸਰਕਾਰ ਨੂੰ ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਨਾ ਜਦੋਂ ਵੀ ਇਹੋ ਜਿਹਾ ਟਾਈਮ ਹੁੰਦਾ ਇੱਕ ਤਾਂ ਸਰਕਾਰ ਦੀ ਵੈਸੇ ਹੀ ਸਰਕਾਰ ਪੱਬਾ ਭਾਰ ਹੁੰਦੀ ਐਡਮਿਨਿਸਟ੍ਰੇਸ਼ਨ ਨੂੰ ਬਿਪਤਾ ਪਈ ਹੁੰਦੀ ਕਿ ਜੇ ਕੋਈ ਅਣਸੁਖਾਵੀ ਘਟਨਾ ਹੋਊਗੀ ਜਾਂ ਲਾ ਐਂਡ ਆਰਡਰ ਦੇ ਵਿੱਚ ਕੋਈ ਡਿਸਟਰਬੈਂਸ ਹੋ ਗਈ ਤਾਂ ਕੀ ਬਣੂਗਾ ਉਹਦੇ ਟਾਈਮ ਦੇ ਉੱਤੇ ਕੋਈ ਅਫਵਾਹ ਤੁਰ ਪੈਂਦੀ ਹੈ ਜਾਂ ਕੋਈ ਗਲਤ ਉਸ ਟਾਈਮ ਦੇ ਉੱਤੇ ਤੁਸੀਂ ਵੇਖੋ ਸਾਰਾ ਸਾਲ ਕਦੀ ਵੀ ਸੰਤ ਜਰਨੈਲ ਸਿੰਘ ਪਿੰਡਰਾਲਿਆਂ ਦੀ ਗੱਲ ਨਹੀਂ ਚੱਲੇਗੀ ਜਿਹੜੇ ਸਿੰਗਰ ਹੈ ਜਾਂ ਉਹ ਕਦੇ ਵੀ ਜਿਹੜੇ ਅਕਾਲ ਤਖ਼ਤ ਸਾਹਿਬ ਦੇ ਨਾਲ ਰਿਲੇਟਿਡ ਜਾਂ ਸਿੱਖ ਕੌਮ ਦੇ ਨਾਲ ਰਿਲੇਟਿਡ ਜਾਂ 84 ਦੇ ਨਾਲ ਰਿਲੇਟਿਡ ਗੀਤ ਨਹੀਂ ਗਾਣਗੇ ਅੱਗੇ ਅੱਗੇ ਪਿੱਛੇ ਗੀਤ ਦੂਜੇ ਚੱਲਣਗੇ ਤੇ ਕੀ ਹੁੰਦਾ ਕਿ ਜਦੋਂ ਜਿਹੜਾ ਘੱਲੂਘਾਰਾ ਦਿਵਸ ਨੇੜੇ ਹੁੰਦਾ ਉਹਦੇ ਤੋਂ 10-15 ਦਿਨ ਪਹਿਲਾਂ ਸਾਰੇ ਜਿਹੜੇ ਉਹ ਨੁੱਕਰਾਂ ਖੁੰਜਿਆਂ ਤੋਂ ਬਾਹਰ ਆ ਜਾਂਦੇ ਆ ਤੇ ਉਹ ਜਿਹੜਾ ਮਾਹੌਲ ਨੂੰ ਹੋਰ ਜ਼ਿਆਦਾ ਗਰਮ ਕਰ ਦਿੰਦੇ ਆ ਤੇ ਉਹ ਵੇਖੋ ਕਿ ਜੇ ਜੇ ਇਹਦੇ ਉੱਤੇ ਕੀ ਆ ਕਿ ਇਹਦੇ ਉੱਤੇ ਰਿਸਰਚ ਹੋਣੀ ਚਾਹੀਦੀ ਆ ਕਿ ਇਹ ਇੰਨੇ ਵੱਡੇ ਲੈਵਲ ਦੇ ਉੱਤੇ ਜਿਹੜੀ ਸਰਕਾਰਾਂ ਦੇ ਜਾਂ ਇੱਕ ਗੁਰਦੁਆਰੇ ਦੇ ਉੱਤੇ ਅਟੈਕ ਹੋ ਜਾਣਾ ਜਾਂ ਲੋਕਾਂ ਦਾ ਕਤਲੇਆਮ ਹੋ ਜਾਣਾ ਜਾਂ ਤੁਸੀਂ ਵੇਖੋ ਕਿ 84 ਦੀ ਅਟੈਕ ਦੀ ਤੇ ਇੱਕ ਗੱਲ ਹੈਗੀ ਹੈਗੀ 84 ਤੋਂ ਲੈ ਕੇ 95 ਤੱਕ ਜਿਹੜਾ ਪੰਜਾਬ ਦਾ 11 ਸਾਲ ਹਾਲਾਤ ਰਿਹਾ ਉਹਦੇ ਵਿੱਚ ਥਾਊਜ਼ੈਂਡਸ ਆਫ ਯੂਥ ਜਿਹੜੇ ਨੇ ਉਹ ਮਾਰੇ ਗਏ ਨੇ ਤੇ ਉਹਦੇ ਵਿੱਚ ਪੁਲਿਸ ਪਰਸੋਨਲ ਵੀ ਮਾਰੇ ਗਏ ਆਰਮੀ ਦੇ ਬੰਦੇ ਵੀ ਮਾਰੇ ਗਏ ਯੂਥ ਵੀ ਮਾਰਿਆ ਗਿਆ ਕਈ ਅਫਸਰਾਂ ਦੀਆਂ ਸ਼ਹਾਦਤਾਂ ਹੋ ਗਈਆਂ ਕੁਝ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਉਜੜ ਗਏ ਇੰਨੀ ਵੱਡੀ ਜਿਹੜੀ ਮਾਰ ਵੱਢ ਹੈ ਦੋਵੇਂ ਸਾਈਡਸ ਤੋਂ ਮੈਂ ਇੱਕ ਆਫਿਸਰ ਹਾਂ ਚਲੋ ਮੈਂ ਨਿਊਟਰਲ ਹੋ ਕੇ ਜੇ ਗੱਲ ਕਰੀਏ ਕਿ ਮਾਰ ਵੱਢ ਤੇ ਮਾਰ ਵੱਢ ਹੈ ਨਾ ਵਾਇਲੈਂਸ ਤੇ ਵਾਇਲੈਂਸ ਆਣਾ ਕਿ ਆਪਾਂ ਚਾਹੇ ਜਿਹੜੇ ਸਰਕਾਰ ਦੇ ਐਂਗਲ ਤੋਂ ਦੇਖੀਏ ਤੇ ਚਾਹੇ ਇੱਕ ਆਵਾਮ ਦੇ ਐਂਗਲ ਤੋਂ ਦੇਖੀਏ ਤੇ ਦੋਵੇਂ ਐਂਗਲਸ ਤੋਂ ਜਿਹੜਾ ਆ ਉਹ ਨੁਕਸਾਨ ਤੇ ਸਿਰਫ਼ ਪੰਜਾਬ ਦਾ ਆ ਉਹ ਨੁਕਸਾਨ ਸਿਰਫ਼ ਤੇ ਸਿਰਫ਼ ਜਿਹੜੀ
ਭਾਈਚਾਰਕ ਸਾਂਝ ਆ, ਸਮਾਜਿਕਤਾ ਦਾ ਆ, ਸਾਡੇ ਸਮਾਜਿਕਤਾ ਜਿਹੜੀ ਆ ਉਹਦੇ ਉਹਦੇ ਚ ਨਿਗਾਰ ਆ, ਉਹਦੇ ਤੋਂ ਬਾਅਦ ਉਹਦੇ ਚ ਨਿਗਾਰ ਆ। ਤੁਸੀਂ ਵੇਖੋ ਕਿ ਜਦੋਂ ਤੱਕ ਹਰੀ ਕ੍ਰਾਂਤੀ ਪੰਜਾਬ ਚੋਂ ਨਹੀਂ ਆ, ਉਹਦੇ ਤੋਂ ਪਹਿਲਾਂ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਮਿਲ ਕੇ ਤਿਉਹਾਰਾਂ ਦੇ ਵਿੱਚ ਦਿਨਾਂ ਦੇ ਵਿੱਚ, ਤੁਸੀਂ ਈਵਨ ਇਹ ਵੀ ਸੁਣਿਆ ਹੋਊਗਾ ਬਾਬੇ ਦਾਦੇ ਕੋ ਕਿ ਜਿਹੜੇ ਸਾਡੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਹਿੰਦੂ ਫੈਮਿਲੀ ਸੀ ਉਹਨਾਂ ਦੇ ਪਰਿਵਾਰ ਪੱਗਾਂ ਬੰਨਦੇ ਸੀ। ਸਾਡੇ ਅੰਮ੍ਰਿਤਸਰ ਦੇ ਅੰਦਰ ਕੋਈ ਬਾਹਮਣ ਪਰਿਵਾਰ ਤੋਂ ਆ ਜਾਂ ਬਾਣੀਆ ਪਰਿਵਾਰ ਤੋਂ ਆ, ਪਰ ਤੁਸੀਂ ਉਹਨਾਂ ਦੇ ਬਾਬੇ ਦਾਦੇ ਦੇਖੋਗੇ ਉਹ ਪੱਗਾਂ ਬੰਨਦੇ ਨੇ। ਤੇ ਜਿਹੜੇ ਸਿੱਖ ਨੇ ਉਹ ਵੀ ਬੜੀ ਖੁੱਲੇ ਦਿਲ ਦੇ ਨਾਲ ਜਿਹੜੇ ਆ ਉਹ ਹਿੰਦੂ ਸਥਲਾਂ ਦੀ ਜਿਹੜੀ ਆ ਉਹਨਾਂ ਦਾ ਸਤਿਕਾਰ ਕਰਦੇ ਨੇ। ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੇ ਵਿੱਚ ਅੱਜ ਵੀ ਉਹ ਸ਼ਵਾਲਾ ਵੀਰ ਭਾਨ ਜੀ ਘਿਓ ਮੰਡੀ ਦੇ ਵਿੱਚ ਅੱਜ ਵੀ ਦਰਜ ਆ। ਤੇ ਦੇਖੋ ਕਿ ਇੱਕ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਤੇ ਉਦੋਂ ਸਿੱਖ ਸਿਰਫ 14% ਨੇ, ਸਿੱਖ ਮਨੋਰਟੀ ਚੋਂ ਨੇ, ਇੱਕ ਮਨੋਰਟੀ ਦਾ ਰਾਜਾ ਰਾਜ ਕਰ ਰਿਹਾ। ਤੇ ਜਿਹੜੇ ਹਿੰਦੂ ਨੇ ਉਹ ਦੂਜੇ ਨੰਬਰ ਤੇ ਘੱਟ ਗਿਣਤੀ ਚੋਂ ਨੇ, ਤੇ ਸਭ ਤੋਂ ਜ਼ਿਆਦਾ ਮੁਸਲਿਮ ਨੇ। 52% ਆਬਾਦੀ ਜਿਹੜੀ ਆ ਉਹ ਮੁਸਲਿਮ ਆਬਾਦੀ ਆ ਤੇ 28% ਆਬਾਦੀ ਜਿਹੜੀ ਆ ਉਹ ਹਿੰਦੂ ਆਬਾਦੀ ਆ। ਤੇ ਸਿੱਖ ਜਿਹੜੇ ਆ ਉਹ ਹਿੰਦੂਆਂ ਨੂੰ ਵੀ ਅੱਧੇ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਤੇ ਤੁਸੀਂ ਵੇਖੋ ਕਿ ਕਿੰਨੀ ਭਾਈਚਾਰਕ ਸਾਂਝ ਹੋਏਗੀ ਸਿੱਖਾਂ ਦੀ, ਕਿ ਸਿੱਖਾਂ ਨੇ ਉਹ ਪੰਜਾਬ ਜਿਹਦੀ ਹੱਦ ਕਾਬਲ, ਕੰਧਾਰ, ਗੁਜਰਾਤ, ਡੇਰਾ ਗਾਜੀ ਖਾਂ, ਤਿੱਬਤ, ਲਦਾਖ, ਜੰਮੂ, ਜਿਹਦੇ ਵਿੱਚ ਕਿੰਨੀ ਡਾਇਵਰਸਿਟੀ ਆ। ਕਾਂਗੜਾ ਦੇ ਮੰਦਿਰ ਦੇ ਜਿਹੜਾ ਛਤਰ ਚੜਾਇਆ ਉਹ ਵੀ ਮਹਾਰਾਜਾ ਰਣਜੀਤ ਸਿੰਘ ਨੇ ਚੜਾਇਆ, ਤੇ ਤੁਸੀਂ ਸੋਨੇ ਦਾ ਤੇ ਸੇਵਾ ਕਰਾਈ। ਤੁਸੀਂ ਵੇਖੋ ਕਿ ਸ਼ਵਾਲਾ ਵੀਰ ਭਾਨ ਜੀ ਬਣਾਉਣਾ, ਜਾਂ ਲਾਹੌਰ ਦੇ ਅੰਦਰ ਜਿਹੜੀ ਮਸਜਿਦਾਂ ਨੇ ਉਹਨਾਂ ਸ਼ਾਹੀ ਮਸਜਿਦਾਂ ਨੂੰ ਜਿਹੜਾ ਮੇਨਟੇਨੈਂਸ ਵੀ ਸਰਕਾਰ ਵੱਲੋਂ ਕਰਾਏ ਜਾਣਾ, ਕਿ ਕਿੱਡੀ ਖੂਬਸੂਰਤ ਜਿਹੜੀ ਬਣਤਰ ਸੀ ਉਸ ਸਮਾਜਿਕਤਾ ਦੀ, ਉਸ ਖਾਲਸਾ ਰਾਜ ਦੀ, ਜਿਹਦੇ ਵਿੱਚ ਹਿੰਦੂ, ਸਿੱਖ, ਈਸਾਈ ਜਾਂ ਜਿਹੜੇ ਆਪਣਾ ਮੁਸਲਿਮ ਨੇ ਸਾਰੇ ਕਿੰਨੇ ਪਿਆਰ ਦੇ ਨਾਲ ਰਹਿ ਰਹੇ ਨੇ। ਤੇ ਅੱਜ ਵੇਖੋ ਕਿ ਅੱਜ ਸਾਰੇ ਇੱਕ ਦੂਜੇ ਦੇ ਦੁਆਲੇ ਹੋਏ ਪਏ ਆ, ਤੇ ਹੁਣ ਕੀ ਕਹੀਏ ਕਿ ਸੋ ਬੜਾ ਸੋਚ ਸਮਝ ਕੇ ਸਾਰੇ ਜਿਹੜਾ ਯੂਥ ਆ ਜਾਂ ਜਿਹੜੇ ਵਿਚਾਰਕ ਨੇ ਜਾਂ ਜਿਹੜੇ ਲੇਖਕ ਨੇ ਜਾਂ ਜਿਹੜੇ ਗਾਇਕ ਨੇ, ਇਹਨਾਂ ਸਾਰਿਆਂ ਨੂੰ ਸੋਚ ਸਮਝ ਕੇ ਉਸ ਪਿਛੋਕੜ ਨੂੰ ਵੇਖ ਲੈਣਾ ਚਾਹੀਦਾ ਵਾ ਕਿ ਅਸੀਂ ਅੱਗੇ ਵੀ ਤੇ ਇਕੱਠੇ ਰਹਿੰਦੇ ਰਹੇ ਹਾਂ, ਹੁਣ ਪਤਾ ਨੀ ਕੀ ਹੋ ਗਿਆ ਕਿ ਹੁਣ ਅਸੀਂ ਇੱਕ ਪਾਸਿਓਂ ਜਿਹੜੇ ਇਸ ਤਰ੍ਹਾਂ ਦੇ ਨਾਰੇ ਬੁਲੰਦ ਕਰਨ ਲੱਗ ਪਏ ਇੱਕ ਦੂਜੇ ਦੇ ਖਿਲਾਫ਼। ਸੋ ਇਸ ਕਰਕੇ ਮਨ ਬੜਾ ਦੁਖੀ ਵੀ ਹੁੰਦਾ ਕਿ ਯਾਰ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜੀ। ਤੋ ਇੱਕ ਹੋਰ ਕਵਿਤਾ ਸੁਣਦੇ ਆ ਤੇ ਉਸ ਤੋਂ ਬਾਅਦ ਅਸੀਂ ਪ੍ਰੋਗਰਾਮ ਦੇ ਅੰਜਾਮ ਤੱਕ ਪਹੁੰਚ ਰਹੇ ਹਾਂ। ਇਹ ਇੱਕ ਤੇਜਿੰਦਰ ਜੀ ਇੱਕ ਨਾ ਜਿਵੇਂ ਅਸਾਂ ਰੱਬ ਨੂੰ ਧਿਆਉਣਾ ਛੱਡ ਕੇ ਅਸਾਂ ਰੱਬ ਨੂੰ ਧਿਆਉਣਾ ਛੱਡ ਕੇ ਤੇ ਇਸ਼ਕ ਦੀ ਮਾਲਾ ਜਪਦੇ ਰਹੇ ਜੀ। ਦੁਨੀਆਂ ਕਾਫਰ ਆਖ ਬੁਲਾਵੇ ਤੇਰਾ ਨਾਮ ਹੋਠਾ ਤੇ ਰੱਟਦੇ ਰਹੇ। ਵਾਹ ਵਾਹ। ਤੂੰ ਨਿਗਾਹ ਮੇਰ ਦੀ ਨਾ ਕੀਤੀ ਤੂੰ ਨਿਗਾਹ ਮੇਰ ਦੀ ਨਾ ਕੀਤੀ ਇੰਤਜ਼ਾਰ ਚ ਧੁੱਪਾ ਸਾੜਦੇ ਰਹੇ ਰਾਂਝਣ ਆਸ਼ਕ ਫਕਰ ਫਕੀਰ ਦੇ ਆਸ਼ਕ ਫਕੀਰ ਦੇ ਤਮਗੇ ਲੋਕ ਸਾਨੂੰ ਮਰਦੇ ਰਹੇ ਜੀ। ਜਿਸ ਗਲੀ ਨਾ ਕੋਈ ਪੈਰ ਧਰੇ ਸੀ ਜਿਸ ਗਲੀ ਨਾ ਕੋਈ ਪੈਰ ਧਰੇ ਸੀ ਅਸੀਂ ਸੀਸ ਤਲੀ ਧਰ ਖੜਦੇ ਰਹੇ ਤੇਰਾ ਡਰ ਅਸਾਂ ਲਈ ਮੱਕਾ ਹੋ ਸੀ ਅਸਾਂ ਉਸ ਦੁਆਲੇ ਹੱਜ ਕਰਦੇ ਰਹੇ। ਰਮਜ ਸਮਝ ਦੇ ਚੱਕਰ ਦੇ ਵਿੱਚ ਰਮਜ ਸਮਝ ਦੇ ਚੱਕਰ ਦੇ ਵਿੱਚ ਉੱਥੇ ਬੈਠ ਨਮਾਜ਼ਾਂ ਪੜ੍ਹਦੇ ਰਹੇ ਤੇਰੇ ਦਦਾਰਾਂ ਦੀ ਦੀਦ ਖਾਤਰ ਪਾ ਘੁੰਗਰੂ ਬੁੱਲੇ ਵਾਂਗ ਨੱਚਦੇ ਰਹੇ ਪਾ ਘੁੰਗਰੂ ਬੁੱਲੇ ਵਾਂਗ ਨੱਚਦੇ ਰਹੇ।
वाह वाह वाह, बिल्कुल तुसी भाषा शब्दों की चोण बिल्कुल उसे काव्य शैली वाल लै गए हो सानू, जिहड़ी के जिस शैली दे विच सूफी कवि लिख रहे सी। ते गल अगे वधाने हैं जी समाज दे बारे, समाज दे विच फैले हुए प्रदूषण दे बारे ते साडे आस पास फैले प्रदूषण बारे, ओदे बारे तुसी कुछ जी उपराले कीते, उन्हां दे बारे थोड़ा जिहा दसो जरा साडे दर्शकों नूं। तजिंदर जी, जिहड़ी अः हुण ते जिहड़ा पंजाब नजर आ रहा बहुत छोटा पंजाब है, ते असीं ऑलरेडी बहुत ज्यादा डिवाइड हो के एक छोटा जा सूबा लैके बैठे हुए हैं, जिहदे विच तुसीं वेखो के दुनिया दीयां सभ्यतावां ने जिहड़ियां वो नदियां दे कंढ़िआं दे उत्ते वसदियां ने, चाहे वो जी मैसोपोटामिया दी है, चाहे पंजाब दी जिहनूं पेंटोपोटामिया वी कहिंदे हैं ग्रीक दे विच, ते जां गंगा यमुना तहजीब है वो भी गंगा यमुना दे नां दे उत्ते है, ते जिहड़ी गंगा यमुना सभ्यता। हुण जी साडा जिहड़ा पाणी है, ते साडे कोल पहलां वड्डे दरिया जिहड़े आ, जिहदे विच तुसीं जदों उहदे दरियावां दे पाणी दे पैरामीटर ते जाओगे ते सिंधु, चनाब ते जेहलम, उह तां पहलां ही पंजाब तों बाहर ने, जिहड़ा अज साडे कोल जी पंजाब है उह पाकिस्तान दे पंजाब चों चल गया। साडे कोल इक अद्धा दरिया वा रावी, कदी उह पाकिस्तान चों चल जांदा कदी इधर आ जांदा, ते इक साडा जी दरिया वा ब्यास ते इक आ सतलुज। हुण उह वी दूषित हो गए, हुण जिहड़ा बुढ़े नाले दा इशू रेज हुंदा, लुधियाणे तों बुढ़ा नाला सतलुज दे विच पैंदा, जी ते ब्यास है, ते ब्यास रिसेंटली या फरवरी दे विच, मैं कल ही पढ़दा पिया ही कि ब्यास नूं जिहड़ा पहली बार जिहड़ा रामसर साइट्स दे विच लिया दरिया नूं, ते उह वी एंडेजर्ड, जिहदे चों एंडेजर्ड स्पीसीज हुंदियां ने उहदे विच इस दरिया नूं लै लिया। जी ते ये जिहड़ा पंजाब दे पाणी थल्ले चल जाए, 2012 दे विच WHO दी एक रिपोर्ट आई कि पंजाब दे अंदर जिहड़ी आ वो पूरे भारत पूरे पूरे उन्होंने ना एक सर्वे दिता सी WHO ने, वर्ल्ड हेल्थ ऑर्गेनाइजेशन ने, कि पूरे वर्ल्ड दे अंदर 20 शहर ने, 20 शहर ने जिन्हां दे विच हवा इहो जी आ कि जिहदे नाल मतलब के बंदे दी लाइफ एक्सपेक्टेंसी जिहड़ी आ उम्र लगभग 10 साल घट जाएगी आ लैना ही। जे मान लो कि साडी नेशनल एवरेज 65 साल है, ते जिहड़ा इन्हां शहरां च रहिंदा उहदी 55 रह जाएगी, ते उहदे विच उहनां 20 शहरां दे विच 14 शहर कल्ले इंडिया दे सी, भारत दे सी 20 शाबाश विचों, ते शाबाश उहनां जी, 14 हाँ जी उन्होंने 14 देशों के दे, उन्होंने 14 शहरों के विचों 4 शहर कल पंजाब के सी, 2.5% एक हिस्सा पूरे दे चार पंजाब, 4 शहर साढ़े। पंजाब के उस जिले में लुधियाना, खन्ना, अमृतसर, जलंधर। तुम देखो कि जरा अमृतसर से इतने ना दे कोई एड्डी वड्डी इंडस्ट्री, जी नहीं लुधियाना के चलो इंडस्ट्रियल टाउन है, तो जिहड़ी इतने इंडस्ट्री सी वो भी पलायन कर गई, तो फिर भी इतों की हवा टॉक्सिक है। तो गुरु नानक देव यूनिवर्सिटी ने केमिस्ट्री डिपार्टमेंट ने रिसर्च दी सी, उन्हें कहा कि जरा अमृतसर का पानी वो भी पीण योग नहीं रह गया। जी तो जो सानू ये गल पता लगी, तो मैं ते मेरे बहुत सारे साथी ही, मैं उन्हां दे नाल सलाह की कि भाई आने वाली जी जनरेशन है ये किवें बचेगी। असी एक फोरम बनाया प्रोग्रेसिव यूथ फोरम, ते मेरे दोस्त ने अंकुर गुप्ता नाल, मेरे राहुल मट्टू, असी सारिया ने मिल के मीटिंग की, ते जी उहदे विच जदों असी सारे इकट्ठे होए असी सोचा कि इहनूं किस तरह, क्योंकि साडे कोल इन्ना फाइनैंशियल पैकेज नहीं हैगा जां साडे कोल कोई एड्डी वड्डी पावर नहीं हैगी, अहीं किस तरह इहनूं, फिर असी
ਕੀ ਕਰਦੇ ਹੁੰਦੇ ਸੀਗੇ ਜਦੋਂ ਇੱਕ ਅਸੀਂ ਜਿਹੜਾ ਮਾਈਕ ਲਿਆ ਸਪੀਕਰ ਜਿਹਾ ਲਿਆ ਤੇ ਉਹਦੇ ਨਾਲ ਮਾਈਕ ਬਲੂਟੂਥ ਮਾਈਕ ਹੁੰਦਾ ਤੇ ਉਹ ਅਸੀਂ ਸਪੀਕਰ ਲੈ ਕੇ ਤੇ ਸਾਈਕਲ ਉੱਤੇ ਰੱਖਣਾ ਤੇ ਪੈਂਫਲੇਟ ਫੜਨੇ ਤੇ ਉਹ ਅਸੀਂ ਗਲੀ ਗਲੀ ਬਾਜ਼ਾਰਾਂ ਬਾਜ਼ਾਰਾਂ ਦੇ ਵਿੱਚ ਜਾਣਾ ਤੇ ਮੈਂ ਇੱਕ ਛੋਟਾ ਪੈਂਫਲੇਟ ਟਾਈਪ ਕੀਤਾ ਜਿਹਦੇ ਵਿੱਚ ਸਾਰੇ ਡਾਟਾ ਡਬਲਯੂ ਐਚ ਓ ਦੇ ਜਾਂ ਜਿਹੜੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਉਹ ਲਿਖ ਕੇ ਤੇ ਉਹ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਦੇਣੇ ਲੋਕਾਂ ਦੇ ਬੂਹੇ ਖੜਕਾ ਕੇ ਫੜਾਉਣੇ ਕਿ ਤੁਸੀਂ ਇਹਨੂੰ ਪੜ੍ਹੋ ਸਮਝੋ ਆਪਣੇ ਬੱਚਿਆਂ ਨੂੰ ਦੱਸੋ ਤੇ ਅਸੀਂ ਇੱਕ ਨਾਰਾ ਦਿੱਤਾ ਸੀ ਕਿ ਜਲ ਹੈ ਤੇ ਕੱਲ ਹੈ ਤੇ ਜੇ ਜਲ ਬਚੇ ਫਿਰ ਜਿਹੜੀਆਂ ਟੂਟੀਆਂ ਚੌਂਦੀਆਂ ਸੀ ਅਸੀਂ ਪਹਿਲਾਂ ਸਾਰਿਆਂ ਦਿਨ ਟਰੈਕ ਮਤਲਬ ਕਿ ਲੱਭਦੇ ਰਹਿਣਾ ਕਿ ਕਿੱਥੇ ਲੀਕੇਜ ਹੁੰਦੀ ਆ ਫਿਰ ਜੇ ਛੋਟੀ ਲੀਕੇਜ ਹੁੰਦੀ ਸੀ ਅਸੀਂ ਆਪਣੇ ਨਾਲ ਇੱਕ ਬੰਦਾ ਰੱਖਿਆ ਹੁੰਦਾ ਸੀ ਉਹ ਠੀਕ ਕਰਦਾ ਸੀ ਨਹੀਂ ਤੇ ਫਿਰ ਅਸੀਂ ਮਿਊਂਸੀਪਲ ਕਾਰਪੋਰੇਸ਼ਨ ਚ ਸ਼ਿਕਾਇਤ ਕਰਦੇ ਸੀ ਜੇ ਕੋਈ ਵੱਡੀ ਲੀਕੇਜ ਹੁੰਦੀ ਸੀ ਵੱਡੀਆਂ ਪੈਪਾਂ ਕਿ ਇਹ ਪਾਣੀ ਜਿਹੜਾ ਵੇਸਟੇਜ ਹੋ ਰਹੀ ਤੇ ਉਹਦਾ ਕਾਫੀ ਅਸਰ ਹੋਇਆ ਤੇ ਬਾਅਦ ਚ ਨੂੰ ਅੰਮ੍ਰਿਤਸਰ ਦੇ ਲੋਕਾਂ ਨੇ ਇਸ ਚੀਜ਼ ਦੇ ਉੱਤੇ ਧਿਆਨ ਵੀ ਦਿੱਤਾ ਬਹੁਤ ਸਾਰੀ ਪਲਾਂਟੇਸ਼ਨ ਵੀ ਅਸੀਂ ਵੱਖਰੇ ਵੱਖਰੇ ਟਾਈਮ ਦੇ ਉੱਤੇ ਕਰਾਉਂਦੇ ਰਹੇ ਤੇ ਹੁਣ ਅੱਜ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਅੱਜ ਮੈਂ ਉਹੀ ਜਿਹੜਾ ਡਾਟਾ ਚੈੱਕ ਕਰਦਾ ਤੇ ਅਸੀਂ ਕਾਫੀ ਸੁਧਾਰ ਦੇ ਵਿੱਚ ਆਏ 2015 ਨਾਲੋਂ ਅੰਮ੍ਰਿਤਸਰ ਦੀ ਜਿਹੜੀ ਆਬੋ ਹਵਾ ਆ ਇੰਨੀ ਇੰਨੀ ਸਾਫ਼ ਤੇ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਪਰ ਜਿਹੜਾ ਪੈਰਾਮੀਟਰ 340-45 ਤੇ ਸੀ ਉਹ ਅੱਜ 150-200 ਤੇ ਆ ਗਿਆ ਮਤਲਬ ਕਿ ਅੱਧਾ ਅੱਧਾ ਹੋ ਗਿਆ ਉਹਦਾ ਮਿਸ਼ਨ ਜਿਹੜਾ ਜਿਹੜੀ ਪੋਇਜ਼ਨਸ ਗੈਸਿਸ ਸੀ ਉਹ ਅੱਧੀਆਂ ਹੋ ਗਿਆ ਅਸੀਂ ਉਹ ਅੱਜ ਵੀ ਕਿਤੇ ਵੀ ਅਸੀਂ ਬਹਿੰਦੇ ਹਾਂ ਜਾਂ ਗੱਲ ਕਰਦੇ ਹਾਂ ਇਸ ਗੱਲ ਦੇ ਉੱਤੇ ਜ਼ਰੂਰ ਗੱਲ ਕਰਦੇ ਹਾਂ ਕਿ ਕੱਲਾ ਅਰਦਾਸ ਦੇ ਵਿੱਚ ਹੀ ਇਹ ਗੱਲ ਕਹਿ ਰਹੀ ਕਿ ਪਵਨ ਗੁਰੂ ਪਾਣੀ ਪਿਤਾ ਯਾਰ ਇਹਨੂੰ ਅਸਲ ਚ ਸਾਂਭੀਏ ਕਿ ਕੱਲਾ ਇਹ ਨਾ ਕਿ ਇਹਨੂੰ ਜਸਟ ਅਰਦਾਸ ਦਾ ਪਾਰਟ ਨਾ ਬਣਾਈਏ ਇਹਨੂੰ ਜੀਵਨ ਦਾ ਪਾਰਟ ਬਣਾ ਲਈਏ ਇਹਨੂੰ ਆਪਣਾ ਹਿੱਸਾ ਬਣਾ ਲਈਏ ਜੇ ਹਵਾ ਆ ਪੌਣ ਆ ਪਾਣੀ ਆ ਤੇ ਤਾਂ ਹੀ ਸਾਡਾ ਜੀਵਨ ਹੈ ਤੇ ਇਸ ਕਰਕੇ ਜਿਹੜਾ ਅਸੀਂ ਇਹਦਾ ਪ੍ਰਚਾਰ ਕਰਦੇ ਰਹੇ ਹਾਂ ਤੇ ਹੁਣ ਵੀ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ ਜਦ ਤੱਕ ਅਸੀਂ ਇਹ ਸ਼ੋਰ ਨੀ ਹੋ ਜਾਂਦੇ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਆ ਉਹ ਇਸ ਸਾਫ਼ ਹਵਾ ਦਾ ਆਨੰਦ ਮਾਣੇਗੀ ਬਹੁਤ ਬਹੁਤ ਵਧੀਆ ਉਪਰਾਲਾ ਜੀ ਤੁਹਾਡਾ ਤੇ ਬਹੁਤ ਵੱਡਾ ਚੈਲੰਜ ਵੀ ਹੈ ਤੇ ਇਹਦੇ ਲਈ ਅਸੀਂ ਵੀ ਅਪੀਲ ਹੀ ਕਰ ਸਕਦੇ ਹਾਂ ਜਿੰਨੇ ਵੱਧ ਤੋਂ ਵੱਧ ਲੋਕ ਤੁਹਾਡੇ ਨਾਲ ਜੁੜ ਸਕਣ ਜਿੰਨਾ ਵੱਡੀ ਮੂਵਮੈਂਟ ਬਣੂਗੀ ਓਨਾ ਜ਼ਿਆਦਾ ਸ਼ਹਿਰ ਦਾ ਤੇ ਸਾਰਿਆਂ ਦਾ ਫਾਇਦਾ ਉੱਥੇ ਰਹਿਣ ਵਾਲਿਆਂ ਦਾ ਵੀ ਤੇ ਉੱਥੇ ਆਉਣ ਵਾਲਿਆਂ ਦਾ ਵੀ ਜਿੰਨਾ ਅਸੀਂ ਆਪਣੇ ਸ਼ਹਿਰਾਂ ਨੂੰ ਸਾਫ਼ ਰੱਖਾਂਗੇ ਆਪਣੀ ਜ਼ਿੰਦਗੀ ਓਨੀ ਹੀ ਆਸਾਨ ਹੋਊਗੀ ਤੇ ਇਹਦੇ ਨਾਲ ਹੀ ਅਸੀਂ ਜਸਕਰਨ ਜੀ ਦੇ ਨਾਲ ਸਾਡਾ ਕੰਟੈਕਟ ਸ਼ਾਇਦ ਟੁੱਟ ਗਿਆ ਹੈ ਅਸੀਂ ਇੱਕ ਅਖੀਰਲੀ ਕਵਿਤਾ ਸੁਣਨੀ ਸੀ ਉਹਨਾਂ ਤੋਂ ਦੇਖਦੇ ਹਾਂ ਕੁਛ ਸੈਕਿੰਡ ਜੇ ਸਾਡੇ ਨਾਲ ਉਹਨਾਂ ਦਾ ਕੰਟੈਕਟ ਹੋ ਪਾਉਂਦਾ ਨਹੀਂ ਤਾਂ ਫਿਰ ਉਹਨਾਂ ਨੂੰ ਕਹਾਂਗੇ ਕਿ ਉਹ ਕਵਿਤਾ ਆਪਣੀ ਫੇਸਬੁੱਕ ਤੇ ਸ਼ੇਅਰ ਕਰ ਦੇਣਗੇ ਅਸੀਂ ਉੱਥੋਂ ਦੀ ਆਪਣੇ ਪੇਜ ਤੇ ਸ਼ੇਅਰ ਕਰ ਸਕਦੇ ਹਾਂ ਕੁਛ ਸੈਕਿੰਡ ਵੇਟ ਕਰ ਲੈਂਦੇ ਹਾਂ ਟੈਕਨੋਲੋਜੀ ਹਮੇਸ਼ਾ ਸਾਡੇ ਨਾਲ ਨਹੀਂ ਹੁੰਦੀ ਤੇ ਖਿਲਾਫ਼ ਵੀ ਨਹੀਂ ਹੁੰਦੀ ਪਰ ਸਾਡਾ ਸਾਥ ਸ਼ਾਇਦ ਟੈਕਨੋਲੋਜੀ ਨੇ ਇੰਨਾ ਹੀ ਦੇਣਾ ਸੀ ਕਿ ਅਸੀਂ ਧੰਨਵਾਦ ਵੀ ਨਹੀਂ ਕਰ ਪਾਏ ਉਹਨਾਂ ਦਾ ਅਖੀਰ 'ਚ ਤੋ ਮੇਰੇ ਖਿਆਲ 'ਚ ਅਸੀਂ ਅੱਜ ਦਾ ਪ੍ਰੋਗਰਾਮ ਇੱਥੇ ਹੀ ਖਤਮ ਕਰਦੇ ਹਾਂ ਜਸਕਰਨ ਜੀ ਨਾਲ ਬਹੁਤ ਵਧੀਆ ਗੱਲਾਂ ਹੋਈਆਂ ਬਹੁਤ ਕਵਿਤਾਵਾਂ ਵੀ ਸੁਣੀਆਂ ਆਪਾਂ ਤੇ ਅਸੀਂ ਅੰਮ੍ਰਿਤਸਰ ਬਾਰੇ ਅੰਮ੍ਰਿਤਸਰ ਦੇ ਵਿਰਾਸਤ ਬਾਰੇ ਅੰਮ੍ਰਿਤਸਰ ਦੇ ਇਮੀਡੀਏਟ ਵਿਰਾਸਤ ਬਾਰੇ ਇਤਿਹਾਸ ਬਾਰੇ ਤੇ ਉੱਥੇ ਜੋ ਜੋ ਕੁਛ ਹੋਇਆ ਉਹਦੇ ਬਾਰੇ ਆਪਣੀ ਸਮਝ ਦੇ ਅਨੁਸਾਰ ਕੁਛ ਗੱਲਾਂ ਕੀਤੀਆਂ ਤੇ ਨਾਲ ਨਾਲ ਉਹਨਾਂ ਤੋਂ ਕਵਿਤਾਵਾਂ ਵੀ ਸੁਣੀਆਂ ਤੋ ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ ਹਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਤੇ ਅਗਲੇ ਪ੍ਰੋਗਰਾਮ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ ਤੇ ਹੋਰ ਕਲਾਕਾਰਾਂ ਨੂੰ ਕਵੀਆਂ ਨੂੰ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ
चलो जी बंद हो गया बेड़ा गर्क हो गया चार बार गोंडा आ गया मेरा कैमरे से हाँ जी लंबा गया है ना काफी दो घंटे पर डेढ़ घंटा आप लगा लो क्योंकि लेट आए थे काफी पर आज मैंने उसे कहा था कि 10-15 कविताएं देखना और कविताएं बहुत पढ़नी है हमने तो कविताओं की संख्या तो बढ़ा ली हमने इतने ही टाइम में अच्छा कितनी कविताएं संदीप की नहीं हो पाई थी अच्छा तो, चलो अमृतसर का भी हमने एक काफी कुछ सीख लिया उसके बारे में कि बढ़िया उठे आज दिया नहीं बनी मुझे वो गाना याद आ रहा था अमृतसर दे पापड़े भी मैं खांदी ना अगर उसको ये वाला हाँ तो अगर उसकी शादी होगी होती तो फिर बोलते कि मैडम को बुला लो अच्छा वो पोयम इसने कौन सी मैडम को भेंट की थी मुझे ना ये पोयम तो चलो वो फिर दोबारा देख लेंगे उसके लिए वो बिल्कुल वो लग रही थी कुछ हद तक ना मेटाफिजिकल थी जॉन डन हाँ डनिस नहीं मार्वलिस टाइप लग रही थी डन भी नहीं जॉन डन को तो गुस्सा ही चढ़ा रहता है कि बस मैं था हॉकी लेके आया हूँ टांगों पे मारूंगा सीधी मार्वल थोड़ा सा वो है ये कहाँ चलेगी खाना पकाने चाओ चाओ अच्छा तो और मैं क्या करूँ हाँ ये कड़छी लेके बैठी होगी अब डाइनिंग टेबल पे कोई तो अब हाँ अगले हफ्ते के लिए हमारे पास लाइन अगले हफ्ते नहीं अभी वेडनेसडे का मैं पोस्ट करने वाली हूँ अभी वी हैव अ सेशन वी हैव अ थिंग फॉर वेडनेसडे नाउ वेडनेसडे किसको लेके आना जितेंद्र श्रीवास्तव अच्छा उनसे बात कर ली है